हाँ जी, की हाल चाल है उपल साहब? हाँ मेहरबानी, आप सुनाओ, तुसी सुनाओ बस ठीक ठाक? बिल्कुल वधिया। हाँ बिल्कुल वधिया जी। एक इथों अपने रविंदर संधू नाँ दा लड़का करूगा, कोई गल नहीं, उन्होंने तुसी फिक्र ना करो, करवा लेना उन्होंने ज्वाइन। असि हाँ सारे नु करांगे, असि देयर इज ओके नो ओके प्रॉब्लम, सर। जिन्हां तुसी लिंक हाँ भेजिया सारे दे विल बी एबल टू ज्वाइन। ओके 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 हम वे लाइव ऑन यूट्यूब एज वेल, ओके सो शुरू कर लो। आई थिंक ऑलराइट, सो यू स्टार्ट भूपिंदर, सो वेलकम एवरीबॉडी। हाँ जी, वेलकम एवरीबॉडी। जी आई अनु रुक्साइनी, आई एम रियली प्लीज टू इनवाइट यू इनटू टुडेज स्पेशल इवेंट, एक्सप्लोरिंग द पोएट्री ऑफ प्रोफेसर मोहन सिंह। एंड आई जस्ट पास ऑन टू चंचल सिंह चौधरी, आवर द प्रेसिडेंट ऑफ द पठार एसोसिएशन, हु विल से अ फ्यू वर्ड्स टू बिगिन। थैंक यू भुपिंदर, सब नू यू नो वेलकम, सब नू साड़ी तरफों पटवार एसोसिएशन तरफों पटवार बैठक विच आज तोड़ा सब दा स्वागत है। और मैंने बड़ी खुशी है कि आज साड़े विच चार मेन पंजाबी यूनिवर्सिटी या साड़े नाल उन्हां दे रिप्रेजेंटेटिव कट्ठे हुए हैं, जेड़ा एक यूनिक मौका है। साडे नाल अज जुड़े हैगे हैं रजिंदर पाल सिंह बरार फ्रॉम पटियाला यूनिवर्सिटी, पंजाबी यूनिवर्सिटी पटियाला तो। फिर साडे कोल हैगे हैं अपने नबीला रहमान जी अपने पंजाब यूनिवर्सिटी लाहौर तो। फिर साडे नाल हैगे हैं डॉक्टर सुखदेव सिंह सिरसा, वो अजे ज्वाइन नहीं किया, वो चंडीगढ़ पंजाब यूनिवर्सिटी तो हैं। ऑफ कोर्स डॉक्टर विनीता अपने साढ़े दिल्ली यूनिवर्सिटी तो हैगे हैं। तो बहुत बहुत स्वागत है साड़ी इस बैठक च। असी इनू बैठक इस करके कहीदा है, पैट पोठोहार एक बैठक साड़ा, एक पोठोहारी एक लफज है जड़ा बड़ा उर्दू च भी यूज होंदा है, ते साढ़े घर जड़ा रिसेप्शन रूम होता सी असी उन्होंने हमेशा बैठक ही कहीदा सी। ते जनाब मैं अज ज्वाइन कर चुका हूँ डॉक्टर सुखदेव सिरसा। हाँ जी मैं डॉक्टर सिरसा साहब सुखदेव ने ज्वाइन किया। सिरसा मैं ज्वाइन कर चुका जी। ओह सॉरी, थोड़ा नाम नहीं आ रहा है उधर। ओके ओके नाम, ओके भुपिंदर, कैन यू मैं कर चेंज द देना। नेम एचपी? हाँ डॉक्टर सिरसा, दैट्स फाइन। ओके ठीक है ठीक है, थोड़ी वेट ही हो रही थी, थोड़ा नाम उधर डिफरेंट सी। ओके जी वेलकम सिरसा साहब, यू नो आई एम रियली ग्रेटफुल टू यू, तुसी बड़ी साड़े ते साड़ी हेल्प कीती है इधर ते इस प्रोग्राम नो ऑर्गेनाइज करन विच, अलोंग विद अपना डॉक्टर ओपल जो न्यूयॉर्क तो हैं। वो साड़ी हमेशा ही कोई भी प्रोग्राम होंदा है पंजाबी दा ते वो जरूर साड़ी हेल्प करते हैं, असी उन्हें बहुत शुक्रगुजार हाँ। ते जिंदा जी साड़े नाल ज्वाइन किया कि नहीं हजे? जिंदा जी कैन यू, आर यू हेयर? लगता जिंदा जी नहीं है साड़े नाल, वो प्रोफेसर मोहन साहब मोहन सिंह जी की लड़की है जिन्होंने सानू उन्होंने बारे कुछ दसना सी, पर अनफॉर्चुनेटली अजे पहला वो आए सी तो शायद उन्होंने वीडियो काम नहीं कर रहा, तो वो जिस तरह ही वो कनेक्ट होएगा असं उन्होंने गल करांगे। असी पहला चलते हाँ असी डॉक्टर उपल वाल, असी उन्होंने रिक्वेस्ट करांगे क्योंकि साड़ा मानना है कि किसी कवि दे बारे अगर कुछ जानना होवे तो ये बड़ा जरूरी है कि उस टाइम विच की हो रहा सी, किस टाइम विच लिखा गया, तो होर इवेंट की हो रही सन। तो मैं डॉक्टर उपल नूं कहांगा, ये वैसे तो एमए एंड पीएचडी इंग्लिश लिटरेचर दे हैगे हैं, लेकिन इन्होंने आप पंजाबी दियां गजलां बहुत लिखी आई हैं, 10-12 इन्हां दियां कविता भी, कवि गजलां दी बुक्स पब्लिश हो चुकियां हैं। तो इन्हां दे शायद इन्हां दे वड्डे भरा डॉक्टर नरेश नूं तुसीं बड़ी अच्छी तरह जानते होवोगे, उन्होंने पंजाबी बहुत, पंजाबी माँ बोली दी, पंजाबी लिटरेचर दी बहुत ही सेवा कीती है, हुण भी कर रहे हैं। इन्हां दी अपनी मैगजीन भी चढ़दी सी जिहदे च जदों डॉक्टर उपल श्रीकांत उपल छोटे जे सन, मेरे 14-15 साल दी, वो मैं क्रैक करनगे, तो इन्हां दी पोइम भी उत्थे छपी सी जिथे गजल छपी सी राधा एंड पोएम। ते मैं डॉक्टर उपल नु कहांगा प्लीज जरा माइक के सामने आओ ते सानू इस दे
ਉਹਨਾਂ ਦੇ ਡਾਕਟਰ ਮੋਹਨ ਸਿੰਘ ਦੇ ਟਾਈਮ ਪੀਰੀਅਡ ਦੀ ਕੀ ਹੋ ਰਿਹਾ ਸੀ, ਹੋਰ ਸਿਚੁਏਸ਼ਨ ਕੀ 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 ਹਾਲਾਤ ਸਨ, ਕਿਸ ਤਰ੍ਹਾਂ ਉਹਨਾਂ ਨੇ ਕਿਹਾ ਔਰ ਕਿਸ ਬਾਰੇ ਕਿਹਾ, ਤਾਂ ਕਿ ਸਾਨੂੰ ਉਹਨਾਂ ਦੇ ਉਸ ਪੀਰੀਅਡ ਦਾ ਸਾਨੂੰ ਜਾਣਕਾਰੀ ਹੋਵੇ। ਡਾਕਟਰ ਉੱਪਲ ਪਲੀਜ਼। ਚੰਚਲ ਜੀ ਧੰਨਵਾਦ। ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਕਾਵਿ ਸਿਰਜਣਾ ਦੇ ਪੀਰੀਅਡ ਨੂੰ ਅਸੀਂ ਪੀਰੀਅਡ ਆਫ ਟ੍ਰਾਂਜੀਸ਼ਨ ਕਹਿ ਸਕਦੇ ਹਾਂ। ਇਹ ਉਹ ਸਮਾਂ ਸੀ ਜਦੋਂ ਵੈਸਟਰਨ ਥਾਟ ਦਾ ਪ੍ਰਭਾਵ, ਵਿਸ਼ੇਸ਼ ਤੌਰ 'ਤੇ ਕਾਰਲ ਮਾਰਕਸ, ਸਿਗਮੰਡ ਫਰਾਇਡ ਅਤੇ ਐਗਜ਼ਿਸਟੈਂਸ਼ੀਅਲਿਸਟ ਨਿਟਸ਼ੇ, ਕਾਮੂ, ਸਾਰਤਰ, ਜੈਸਪਰਸ ਆਦਿ ਦੇ ਵਿਚਾਰਾਂ ਨਾਲ ਇੱਕ ਨਵੀਂ ਚੇਤਨਾ ਪੈਦਾ ਹੋ ਰਹੀ ਸੀ। ਇਹ ਨਈ ਨਵੀਂ ਸੈਂਸੀਬਿਲਿਟੀ ਜਿੰਨੀਆਂ ਐਸਟੈਬਲਿਸ਼ਡ ਟ੍ਰੈਡੀਸ਼ਨਸ, ਬਿਲੀਫਸ ਅਤੇ ਸਟੈਂਡਰਡਸ ਆਫ ਮੋਰੈਲਿਟੀ ਅਤੇ ਸਟੈਂਡਰਡਸ ਆਫ ਸੈਕਸ਼ੁਅਲ ਮੋਰੈਲਿਟੀ ਸੀਗੇ, ਇਹਨਾਂ ਨੂੰ ਇਹਨਾਂ ਤੋਂ ਐਲੀਨੀਏਟ ਹੋ ਰਹੀ ਸੀ ਅਤੇ ਇਹ ਸਾਰੇ ਬੰਧਨਾਂ ਨੂੰ ਨਕਾਰ ਰਹੀ ਸੀ। ਸਾਹਿਤ 'ਤੇ ਵੀ ਇਸਦਾ ਅਸਰ ਸਪਸ਼ਟ ਤੌਰ 'ਤੇ ਦਿਖਾਈ ਦੇ ਰਿਹਾ ਸੀ। ਹੁਣ ਰਚਨਾਵਾਂ ਦਾ ਮਿਜ਼ਾਜ ਅਲੌਕਿਕ ਤੋਂ ਲੌਕਿਕ ਹੁੰਦਾ ਨਜ਼ਰ ਆ ਰਿਹਾ ਸੀ। ਭਾਈ ਵੀਰ ਸਿੰਘ ਦੇ ਦੌਰ ਤੋਂ ਬਾਅਦ ਇੱਕ ਆਮ ਆਦਮੀ ਐਪੀਸੈਂਟਰ ਬਣਿਆ ਰਚਨਾਵਾਂ ਦਾ, ਉਹ ਇਹ ਉਹ ਦੌਰ ਸੀ ਜਿਨ੍ਹਾਂ ਇਹਨਾਂ ਵਿਚਾਰਾਂ ਦੇ ਨਾਲ ਜਿਹੜੀ ਤਬਦੀਲੀ ਆਈ ਅਤੇ ਬਾਕੀ ਰਾਜਨੀਤਿਕ ਜੋ ਹਾਲਾਤ ਬਦਲੇ। ਪ੍ਰੋਫੈਸਰ ਮੋਹਨ ਸਿੰਘ ਉਹਨਾਂ ਦੀਆਂ ਰਚਨਾਵਾਂ ਦੇ ਨਾਲ ਇੱਕ ਨਵੀਂ ਧਾਰਾ ਦੀ ਸ਼ੁਰੂਆਤ ਹੋਈ, ਜਿਸ ਨੂੰ ਸਾਹਿਤ ਦੇ ਵਿੱਚ ਰੋਮਾਂਸਵਾਦੀ ਪ੍ਰਗਤੀਵਾਦੀ ਧਾਰਾ ਦਾ ਨਾਂ ਦਿੱਤਾ ਗਿਆ, ਜਿਹਦੇ ਵਿੱਚ ਬਾਅਦ ਦੇ ਵਿੱਚ ਜਾ ਕੇ ਅੰਮ੍ਰਿਤਾ ਪ੍ਰੀਤਮ, ਰਵਜੋਤ ਕੌਰ ਆਦਿ ਬਹੁਤ ਸਾਰੇ ਨਾਂ ਜੁੜਦੇ ਚਲੇ ਗਏ। ਮੈਂ ਸਮਝਦਾ ਕਿ ਮੁੱਢਲੇ ਦੌਰ ਤੋਂ ਬਾਅਦ ਹੀ ਪ੍ਰੋਫੈਸਰ ਮੋਹਨ ਸਿੰਘ ਦੀਆਂ ਰਚਨਾਵਾਂ 'ਤੇ ਮਾਰਕਸਿਸਟ ਆਈਡੀਓਲੋਜੀ ਦਾ ਪ੍ਰਭਾਵ ਸਪਸ਼ਟ ਤੌਰ 'ਤੇ ਦਿਖਾਈ ਦੇਣ ਲੱਗ ਪਿਆ ਸੀ। ਸਾਵੇ ਪੱਤਰ ਦੇ ਵਿੱਚ ਫਿਜ਼ੀਕਲ ਬਿਊਟੀ ਅਤੇ ਫਿਜ਼ੀਕਲ ਚਾਰਮਸ ਨੂੰ ਸੈਲੀਬ੍ਰੇਟ ਕਰਨ ਵਾਲੇ ਪ੍ਰੋਫੈਸਰ ਮੋਹਨ ਸਿੰਘ ਆਵਾਜ਼ਾਂ 'ਤੇ ਕੱਚ ਸੱਚ ਤੱਕ ਪਹੁੰਚਦੇ ਇੱਕ ਪ੍ਰੋਗਰੈਸਿਵ ਪੋਇਟ ਨਜ਼ਰ ਆਉਂਦੇ ਨੇ। ਅਨਾਰਕਲੀ ਕਵਿਤਾ ਜੇ ਤੁਹਾਨੂੰ ਧਿਆਨ ਹੋਵੇ, ਉਹਦੇ 'ਚ ਉਹ ਲਿਖਦੇ ਨੇ, ਵੇਖਣ ਵਿੱਚ ਮੁਲਾਇਮ ਪਿੰਡਾ ਨਾਰ ਦਾ, ਜੀਕਨ ਹੋਵੇ ਕੂਲਾ ਫੁੱਲ ਅਨਾਰ ਦਾ। ਅਤੇ ਆਵਾਜ਼ਾਂ ਦੀ ਹਥਿਆਰ ਪੋਇਮ ਦੇ ਵਿੱਚ ਆ ਕੇ ਹੁਣ ਜ਼ੁਲਫਾਂ ਦੀ ਛਾਂ ਥੱਲੇ ਪਿਆਰੀ ਨੀਂਦਰ ਆਉਂਦੀ ਨਾ ਕਹਿੰਦੇ ਨੇ। ਬਲਕਿ ਮੈਂ ਸਮਝਦਾ ਇਹ ਜਿਹੜਾ ਸੁਰ ਹੈ ਹੋਰ ਤਿੱਖਾ ਹੋ ਜਾਂਦਾ ਧਰਤੀ ਬੰਸੀ ਲੋਹੇ ਦੀ ਕਵਿਤਾ ਤੱਕ ਪਹੁੰਚਦੇ। ਉਹਦੀਆਂ ਸਤਰਾਂ ਮੈਂ ਕੁਝ ਪੜ੍ਹ ਰਿਹਾ, ਉਹ ਹੈ ਕਿ ਪੂੰਜੀਦਾਰਾਂ ਦੇ ਸਹਾਰੇ ਅੱਜ ਦੀ ਸਰਕਾਰ ਹੈ, ਜੱਟ ਦੀ ਚਮੜੀ ਤੇ ਚਿੱਚੜ ਵਾਂਗ ਸ਼ਾਹੂਕਾਰ ਹੈ। ਇਸੇ ਕਵਿਤਾ ਵਿੱਚ ਅੱਗੇ ਜਾ ਕੇ ਲਿਖਦੇ ਨੇ, ਕਿਰਤੀਆਂ ਦਾ ਖੂਨ ਤੂੰ ਬੇਕਿਰਕ ਹੋ ਕੇ ਚੋਲਿਆ। ਤੇ ਇਹ ਟਕਰਾਅ ਦੇ ਸੁਰ ਵੀ ਸਾਨੂੰ ਨਜ਼ਰ ਆਉਣ ਲੱਗ ਪੈਂਦੇ ਨੇ ਨਵਾਂ ਸ਼ਸਤਰ ਕਵਿਤਾ ਜਾ ਕੇ, ਜਿੱਥੇ ਕਹਿੰਦੇ ਨੇ, ਹਨੇਰੇ ਦੀ ਭੱਠੀ ਦੇ ਅੰਦਰ ਢਲ ਰਹੀ, ਹਨੇਰੇ ਦੀ ਭੱਠੀ ਦੇ ਅੰਦਰ ਢਲ ਰਹੀ ਜ਼ਿੰਦਗੀ ਸ਼ਸਤਰ ਨਵਾਂ ਕੋਈ ਘੜੇਗੀ। ਇਹ ਸ਼ਸਤਰ ਨਵਾਂ ਕੋਈ ਘੜੇਗੀ, ਇਹ ਮੈਂ ਸਮਝਦਾ ਟਕਰਾਅ ਦੇ ਸੁਰ ਨੇ। ਤੇ ਦੂਜੀ ਗੱਲ ਮੈਂ ਵੀ ਕਹਿਣਾ ਚਾਹਾਂਗਾ ਕਿ ਜ਼ਾਤੀ ਤੌਰ 'ਤੇ ਪ੍ਰਗਤੀਵਾਦ ਨੂੰ ਮੈਂ ਮਾਨਵਤਾਵਾਦ, ਹਿਊਮਨਿਜ਼ਮ, ਹਿਊਮਨਿਸਟਿਕ ਅਪਰੋਚ ਹੀ ਕਹਾਂਗਾ। ਇਹ ਮਾਨਵਤਾਵਾਦੀ ਸਾਰੀ ਅਪਰੋਚ ਹੈ, ਇਹੋ ਨਹੀਂ ਰਿਲੀਜਨ 'ਤੇ ਵੀ ਰਿਲੀਜੋਸਟੀ 'ਤੇ ਅਟੈਕ ਜਿਹੜਾ ਹੈਗਾ ਇਹ ਬਦਲੇ ਹੋਏ ਹਾਲਾਤਾਂ ਦੀ ਦੇਣ ਹੈ। ਪਹਿਲਾਂ ਕਦੇ ਰੱਬ ਨੂੰ ਰੱਬ 'ਤੇ ਸਵਾਲ ਨਹੀਂ ਸੀ ਕੀਤਾ ਜਾਂਦਾ, ਹੁਣ ਰਿਲੀਜੋਸਟੀ 'ਤੇ ਪ੍ਰੋਫੈਸਰ ਮੋਹਨ ਸਿੰਘ ਵੀ ਸਿੱਧਾ ਅਟੈਕ ਕਰਦੇ ਨੇ ਕੱਚ ਸੱਚ ਪੋਇਟ ਦੇ ਵਿੱਚ। ਕੁਝ ਐਸਾ ਕੁਫਰ ਤੋਲਿਆ ਈਮਾਨ ਵਾਲਿਆਂ, ਕਿ ਕੁਫਰ ਤੋਂ ਵੀ ਹੌਲਾ ਹੈ ਈਮਾਨ ਹੋ ਗਿਆ। ਫਿਰ ਧਰਤੀ ਬੰਸੀ ਲੋਹੇ ਵਿੱਚ ਕਹਿੰਦੇ ਨੇ, ਧਰਮ ਗ੍ਰੰਥਾਂ ਠਾਕਰਾਂ ਦੇ ਆ ਕਰਤਿਆ ਤੇ ਧਰਤਿਆ, ਮੰਦਰਾਂ ਤੇ ਮਸਜਿਦਾਂ ਨੂੰ ਰੱਜ ਕੇ ਤੂੰ ਵਰਤਿਆ। ਤੇ ਜੇ ਮੈਂ ਜਿਹੜੀ ਗੱਲ ਕੀਤੀ ਸੀ ਕਿ ਸਟੈਂਡਰਡਸ ਆਫ ਸੈਕਸ਼ੁਅਲ ਮੋਰੈਲਿਟੀ ਬਦਲ ਗਏ ਸੀ, ਉਹ ਵੀ ਮੈਂ ਸਬਸਟਾਂਸ਼ੀਏਟ ਕਰਾਂਗਾ ਬੂਹੇ ਦੇ ਵਿੱਚ ਇੱਕ ਸ਼ਾਮ ਕਵਿਤਾ ਦੀਆਂ ਸਤਰਾਂ ਕੋਟ ਕਰਕੇ। ਭਾਵੇਂ ਕੱਚਾ ਪਿਆਰ, ਭਾਵੇਂ ਸੱਚਾ ਪਿਆਰ, ਭਾਵੇਂ ਇਹ ਕੱਚਾ ਪਿਆਰ, ਭਾਵੇਂ ਸੱਚਾ ਪਿਆਰ, ਭਰਨ ਦੇਵੋ ਇੱਕ ਘੁੱਟ, ਲੁੱਟਣ ਦੇਵੋ ਇੱਕ ਲੁੱਟ। ਮੇਰਾ ਖਿਆਲ ਹੈ ਜੋ ਕੁਝ ਮੈਂ ਕਹਿਣਾ ਚਾਹੁੰਦਾ ਸੀ ਉਹ ਗੱਲ ਮੇਰੀ ਤੁਹਾਨੂੰ ਤੱਕ ਸ਼ਾਇਦ ਪਹੁੰਚ ਗਈ। ਥੈਂਕ ਯੂ, ਥੈਂਕ ਯੂ, ਥੈਂਕ ਯੂ। ਬਹੁਤ ਖੂਬਸੂਰਤ, ਥੈਂਕ ਯੂ, ਥੈਂਕ ਯੂ। ਜਿੰਦਾ ਜੀ, ਤੁਸੀਂ ਤੁਸੀਂ ਆਡੀਅੰਸ ਵਿੱਚ ਆਏ ਕਿ ਨਹੀਂ ਹਜੇ? ਜਿੰਦਾ ਜੀ, ਓਕੇ, ਆਈ ਥਿੰਕ ਸ਼ੀ ਇਜ਼ ਨਾਟ ਹੇਅਰ, ਆਈ ਥੋਟ ਸ਼ੀ ਇਜ਼ ਜੁਆਇਨਿੰਗ, ਬਟ ਲੈਟਸ ਗੋ। ਤੁਸੀਂ ਸ਼੍ਰੀਕਾਂਤ ਜੀ, ਤੁਸੀਂ ਦੱਸਿਆ ਪੰਜਾਬੀ ਚੇਤਨਾ ਦੇ ਗੱਲ ਕੀਤੀ ਹੈ। ਮੈਂ ਜੇ ਇਜਾਜ਼ਤ ਹੋਈ, ਇਜਾਜ਼ਤ ਹੋਈ, ਸਿਰਫ ਦੋ ਮਿੰਟ, ਇੱਕ ਮਿੰਟ, ਦੋ ਮਿੰਟ ਹੋਰ ਲੈ ਸਕਦਾ?
ਤੁਸੀਂ ਆਈ ਵਿਲ ਕਾਲ ਯੂ ਅਗੇਨ ਮੈਂ ਤੁਹਾਡਾ ਮੈਂ ਵਿੱਚੋਂ ਸਾਰੀ ਮੈਂ ਤੁਹਾਡੀ ਗੱਲ ਫੜ ਲਈ ਹੈ ਵਿੱਚੋਂ ਮੈਂ ਭੁੱਲ ਜਾਵਾਂ ਮੈਂ ਤੁਹਾਡਾ ਘਰ ਲਿਖਾਰੀ ਨਹੀਂ ਹਾਂ ਅਤੇ ਜਿਹੜੇ ਥੋੜ੍ਹੀ ਯਾਦਾਸ਼ਤ ਵੀ ਇਸ ਤਰ੍ਹਾਂ ਹੀ ਹੈ ਅਤੇ ਮੈਂ ਡਾਕਟਰ ਵਨੀਤਾ ਹੋਰਾਂ ਨੂੰ ਕਹਾਂਗਾ ਸਾਨੂੰ ਪੰਜਾਬੀ ਚੇਤਨਾ ਦੇ ਬਾਰੇ ਦੱਸਣ ਮੇਰਾ ਭਾਵ ਪੰਜਾਬੀ ਚੇਤਨਾ ਦਾ ਕਿ ਪੰਜਾਬੀ ਖਾਲੀ ਲੈਂਗੁਏਜ ਨਹੀਂ ਪੰਜਾਬੀ ਸਾਹਿਤ ਔਰ ਪੰਜਾਬੀ ਕਲਚਰ ਔਰ ਪੰਜਾਬੀ ਸੋਚ ਦਾ ਤੁਸੀਂ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਵਿੱਚ ਉਹਨਾਂ ਦੀ ਜਿਹੜੀ ਲਿਟਰੇਚਰ ਉਹਨਾਂ ਨੇ ਲਿਖਿਆ ਹੈ ਉਹਨਾਂ ਦੇ ਬਾਰੇ ਤੁਸੀਂ ਸਾਨੂੰ ਦੱਸੋ ਕਿ ਕਿਸ ਤਰ੍ਹਾਂ ਉਹ ਪੰਜਾਬ ਚੇਤਨਾ ਨੂੰ ਕਨੈਕਟ ਕਰਦੇ ਆ ਪੰਜਾਬੀ ਮਿੱਟੀ ਨੂੰ ਕਿਸ ਤਰ੍ਹਾਂ ਕਨੈਕਟ ਕਰਦੇ ਆ ਡਾਕਟਰ ਵਨੀਤਾ ਜੀ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਸਰ ਚੌਧਰੀ ਸਰ ਪਹਿਲੇ ਤਾਂ ਮੈਂ ਪੋਠੋਹਾਰੀ ਸੋਸਾਇਟੀ ਦੀ ਬਹੁਤ ਸ਼ੁਕਰ ਗੁਜ਼ਾਰ ਹਾਂ ਜਿਨ੍ਹਾਂ ਨੇ ਅੱਜ 116ਵੇਂ ਪ੍ਰੋਫੈਸਰ ਮੋਹਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਨੂੰ ਯਾ ਇੱਥੇ ਸੱਦਿਆ ਤੇ ਅਸੀਂ ਸਾਰੇ ਰਲ ਇਕੱਠੇ ਹੋਏ ਹਾਂ ਇੱਕ ਵੱਡੇ ਪੰਜਾਬ 'ਚ ਨਹੀਂ ਸਾਰੇ ਵਿਸ਼ਵ 'ਚ ਜਿਹੜੇ ਫੈਲੇ ਹੋਏ ਪੰਜਾਬੀ ਹੈ ਉਹਨਾਂ ਨਾਲ ਤੁਸੀਂ ਸਾਡੀ ਸਾਂਝ ਪੁਆਈ ਹੈ ਅਸੀਂ ਤੁਹਾਡੇ ਬਹੁਤ ਸ਼ੁਕਰ ਗੁਜ਼ਾਰ ਹਾਂ ਤੇ ਹੁਣੇ ਹੀ ਮੇਰੇ ਪਹਿਲੇ ਵੀਰ ਨੇ ਬੜਾ ਸੋਹਣਾ ਸ਼ਸ਼ੀ ਜੀ ਨੇ ਡਾਕਟਰ ਸ਼ਸ਼ੀ ਜੀ ਨੇ ਪ੍ਰੋਫੈਸਰ ਮੋਹਨ ਸਿੰਘ ਬਾਰੇ ਔਰ ਉਹਦੀ ਜਿਹੜੀ ਪ੍ਰੋਗਰੈਸਿਵ ਮੂਵਮੈਂਟ ਸੀ ਉਹਦੇ ਬਾਰੇ ਬਹੁਤ ਖੂਬਸੂਰਤ ਗੱਲਾਂ ਕੀਤੀਆਂ ਔਰ ਮੈਂ ਕੋਸ਼ਿਸ਼ ਕਰਾਂਗੀ ਕਿ ਵੀ ਪ੍ਰੋਫੈਸਰ ਮੋਹਨ ਸਿੰਘ ਜਿਹੜੇ ਕਿ ਉਸ ਵੱਡੇ ਪੰਜਾਬ ਦੇ ਸਾਂਝੇ ਪੰਜਾਬ 'ਚ ਜੰਮੇ ਪਲੇ ਤਾਂ ਉਹਨਾਂ ਦੀਆਂ ਸਿਮਰਤੀਆਂ ਵਿੱਚ ਉਹਨਾਂ ਦੇ ਚੇਤਿਆਂ ਦੇ ਵਿੱਚ ਜਿਹੜਾ ਪੰਜਾਬ ਹੈ ਜਿਹੜੀ ਪੰਜਾਬ ਦੀ ਮਿੱਟੀ ਹੈ ਪੰਜਾਬ ਦਾ ਇਤਿਹਾਸ ਹੈ ਪੰਜਾਬ ਦੀ ਰਹਿਤਲ ਹੈ ਉਹਦੇ ਨਾਲ ਉਹ ਕਿਸ ਤਰ੍ਹਾਂ ਜੁੜਦੇ ਆ ਉਹਨਾਂ ਦੀ ਕਵਿਤਾ ਸਾਵੇ ਪੱਤਰ ਤੋਂ ਲੈ ਕੇ ਤੇ ਨਨਕਾਣ ਤੱਕ ਕਿਵੇਂ ਜੁੜਦੀ ਜਾਂਦੀ ਹੈ ਇਹਦੇ ਬਾਰੇ ਮੈਂ ਥੋੜੀ ਜਿਹੀ ਗੱਲ ਕਰਨਾ ਚਾਹੁੰਦੀ ਸੀਗੀ ਕਿਉਂਕਿ ਪਿੱਛੇ ਜੇ ਵੀ ਸਾਡੇ ਨਾ ਇੱਕ ਹੋਰ ਹੋਇਆ ਪ੍ਰੋਫੈਸਰ ਮੋਹਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਇੱਕ ਪੰਜਾਬ ਦੇ ਵਿੱਚ ਸੁਰਜੀਤ ਪਾਤਰ ਸਾਹਿਬ ਨੇ ਕਿਹਾ ਕਿ ਹੀ ਵਾਜ਼ ਮਾਈ ਬੌਸ ਮੈਂ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ 5 ਸਾਲ ਉਹਨਾਂ ਦੇ ਨਾਲ ਉਹਨਾਂ ਦੇ ਅੰਡਰ ਕੰਮ ਕੀਤਾ ਤਾਂ ਉਹ ਵੀ ਉਹਨਾਂ ਦਾ ਵੀ ਕਹਿਣਾ ਇਹੀ ਸੀਗਾ ਕਿ ਬਈ ਸ਼ਬਦ ਦੀ ਜਿਹੜੀ ਚੋਣ ਹੈ ਨਾ ਕਿਸ ਤਰ੍ਹਾਂ ਉਹ ਚੁਣ ਚੁਣ ਕੇ ਕਵਿਤਾ ਦੇ ਵਿੱਚ ਸ਼ਬਦਾਂ ਨੂੰ ਰੱਖਦੇ ਹੈ ਉਹਦਾ ਕੋਈ ਵੀ ਸਾਡੇ ਕੋਲ ਹਾਲੇ ਤੱਕ ਜੋੜ ਨਹੀਂ ਹੈ ਉਹ ਆਪਣੀ ਤਰ੍ਹਾਂ ਦੀ ਇੱਕ ਆਪ ਹੀ ਮਿਸਾਲ ਸਨ ਤੇ ਜਿਹੜੀ ਤੁਸੀਂ ਕਿਹਾ ਕਿ ਵੀ ਪੰਜਾਬ ਉਹਨਾਂ ਦੇ ਚੇਤਿਆਂ 'ਚ ਕਿਵੇਂ ਜਾਗਦਾ ਇਹ ਗੱਲ ਨਹੀਂ ਕਿ ਪੰਜਾਬ ਨੂੰ ਬਾਕੀ ਕਵੀਆਂ ਨੇ ਨਹੀਂ ਯਾਦ ਕੀਤਾ ਉਹਨਾਂ ਦੇ ਜਿਹੜੇ ਕੰਟੈਂਪਰੇਰੀ ਸਨ ਪ੍ਰੋਫੈਸਰ ਪੂਰਨ ਸਿੰਘ ਧਨੀ ਰਾਮ ਚਾਤਰਕ ਫਿਰੋਜ਼ਦੀਨ ਸ਼ਰਫ ਸ਼ਿਵ ਕੁਮਾਰ ਉਸ ਤੋਂ ਬਾਅਦ ਆਉਂਦੇ ਨੇ ਫਿਰ ਨੰਦ ਲਾਲ ਨੂਰਪੁਰੀ ਆਉਂਦੇ ਸਾਰਿਆਂ ਨੇ ਪੰਜਾਬ ਬਾਰੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਪਰ ਜਿਹੜਾ ਪ੍ਰੋਫੈਸਰ ਮੋਹਨ ਸਿੰਘ ਦਾ ਸਾਵੇ ਪੱਤਰ ਤੋਂ ਲੈ ਕੇ ਤੇ ਅਖੀਰ ਤੱਕ ਪੰਜਾਬ ਫੈਲਦਾ ਕਦੇ ਟੁੱਟਦਾ ਦੇਸ਼ ਵੰਡ ਤੋਂ ਬਾਅਦ ਜਾਂ ਫਿਰ ਉਹ ਦੇਸ਼ ਆਜ਼ਾਦ ਹੋ ਕੇ ਭਾਰਤ ਬਣ ਜਾਂਦਾ ਤੇ ਉਹਨਾਂ ਦੇ ਚੇਤਿਆਂ 'ਚ ਕਿਵੇਂ ਪੋਠੋਹਾਰ ਜਾਗਦਾ ਇਹ ਸਾਰੀਆਂ ਗੱਲਾਂ ਮੈਂ ਕਰਨਾ ਚਾਹੁੰਦੀ ਸੀ ਕਿ ਵੀ ਪ੍ਰੋਫੈਸਰ ਮੋਹਨ ਸਿੰਘ ਕਿਵੇਂ ਕਿਵੇਂ ਉਹ ਹਰ ਐਂਗਲ ਤੋਂ ਪੰਜਾਬ ਨੂੰ ਆਪਣੇ ਚੇਤਿਆਂ 'ਚ ਰੱਖਦੇ ਨੇ ਸਭ ਤੋਂ ਪਹਿਲੀ ਤਾਂ ਗੱਲ ਜਦੋਂ ਕੱਚ ਸੱਚ ਦੀ ਗੱਲ ਹੋ ਰਹੀ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਮੰਨਿਆ ਇਸ਼ਕ ਅਸਾਂ ਨਾ ਬਲੀ ਵਧਰਾ ਆਵਾਜ਼ ਕਲੀਅਰ ਹੈ ਮੰਨਿਆ ਇਸ਼ਕ ਨਾ ਅਸਾਂ ਦਾ ਵਲੀ ਵਧਰਾ ਅਤੇ ਨਾ ਹੀ ਪੈਗੰਬਰ ਕਹਾਣ ਵਾਲਾ ਇੰਨਾ ਥੋੜਾ ਹੀ ਹੋ ਗਿਆ ਇਸ਼ਕ ਸਦਕੇ ਵਾਰਿਸ ਸ਼ਾਹ ਦੇ ਰੰਗ 'ਚ ਗਾਉਣ ਵਾਲਾ ਯਾਨੀ ਕਿ ਵਾਰਸ ਸਾਡਾ ਸਾਂਝੇ ਪੰਜਾਬ ਦਾ ਇਹੋ ਜਿਹਾ ਹੀਰੋ ਸੀ ਇਹੋ ਜਿਹਾ ਨਾਇਕ ਸੀ ਜਿਹੜਾ ਅੱਜ ਵੀ ਹੈ ਤਾਂ ਪ੍ਰੋਫੈਸਰ ਮੋਹਨ ਸਿੰਘ ਜਦੋਂ ਕਵਿਤਾ ਲਿਖਦੇ ਨੇ ਤਾਂ ਉਹ ਆਪਣੇ ਆਪ ਨੂੰ ਵਾਰਸ ਦੇ ਨਾਲ ਮਿਲਾਉਂਦੇ ਨੇ ਇਸੇ ਤਰ੍ਹਾਂ ਭਾਵੇਂ ਅਮਰਤਾ ਨੇ ਵੀ ਸਾਂਝੇ ਸੱਭਿਆਚਾਰ ਦਾ ਸਾਂਝੀ ਰਹਿਤਲ ਦਾ ਵਾਰਸ ਨੂੰ ਨਾਇਕ ਬਣਾ ਕੇ ਤੇ ਕਵਿਤਾ 47 ਦੀ ਵੰਡ ਤੇ ਲਿਖੀ ਸੀ ਅਜਾਖਾਂ ਵਾਰਸ ਸ਼ਾਹ ਨੂੰ ਤਾਂ ਉਦੋਂ ਪ੍ਰੋਫੈਸਰ ਮੋਹਨ ਸਿੰਘ ਨਾਨਕ ਨੂੰ ਯਾਦ ਕਰਦੇ ਨੇ ਤਾਂ ਇਹ ਸਾਰੀਆਂ ਜਿਹੜੀਆਂ ਸਿਮਰਤੀਆਂ ਚੇਤੇ ਨੇ ਯਾਦਾਂ ਨੇ ਪੰਜਾਬ ਦੀ ਧਰਤੀ ਦੀ ਹਰ ਚੀਜ਼ ਉਹਨਾਂ ਦੇ ਰੋਮ ਰੋਮ 'ਚ ਜਿਹੜੀ ਵਸੀ ਹੋਈ ਹੈ ਆਪਾਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਸੀਗੇ ਮੋਹਨ ਸਿੰਘ ਦੀ ਕਵਿਤਾ ਸਾਵੇ ਪੱਤਰ ਦੀ ਜਦੋਂ ਗੱਲ ਕਰਦੇ ਹਾਂ ਤਾਂ ਖੂਹ ਦੀ ਗਾਦੀ ਜਾਂ ਛੱਤੋ ਦੀ ਬੇਰੀ ਜਾਂ ਅੰਬੀ ਦਾ ਬੂਟਾ
अंबिता बूटा तो मैं लगता है कि स्कूल के सिलेबसा च भी लगी हुई थी, तो बच्चों उन्होंने नाटक भी या गीत इस तरह पेश करन दे अंदाज दे विच हर बच्चे नू याद सीगा। तो प्रोफेसर मोहन सिंह दी बहुत सारिया पुस्तक जड़िया यूनिवर्सिटियां च ते कॉलेजों दे विच भी लगी हुई हैं, तां उदे च भी वनीता जी जड़ी उन्हां दी जी जी एक मिनट तुसी अंबी बूटा दी गल कीती है, एक मैं याद उदे च एक पैरा आंदा है जदों ओ जिहड़ा उहदा चन हुंदा ओ परदेसी लाम विच गया हुंदा लड़ाई च हुंदा है दरख्त लगना और अगे अगे जाना ओदा पिछे पिछे आना, ए जेड़े पंजाब दे ढोले सन गबरू सन ओ किवें ते इक जेड़ी मुटियार है ओदी नाजो ओदी नखरे और ओदा ए जेड़िया अदावां है ए सारी साड़ी पंजाबी च घुले मिले सन। ते फिर नाल ही तुसी ए देखो कि अंबी दे बूटे तो इलावा भी जदों सावे पत्तर प्रोफेसर मोहन सिंह लिखदे है तां ओ चना दे दरिया नूं याद करदे हैं। ए मैनूं बड़ी गल चंगी लगी सीगी, ओ कहंदे कि भी जदों मैं मर जावां ते मेरे फुल चना विच पाणे, मैं शायर मेरे फुल सुहावे, कदर इना दी कोई आशक पावे, गंगा बामणी की जाने, मेरे फुल चना विच पाने। यानी उन्हां दा जिहड़ा वड्डे पंजाब दा जिहड़ा कि महाराजा रणजीत सिंह दे टाइम तो दा पंजाब सीगा कित्थों दी कित्थों तक फैलिया होया वह उन्हां दी सिमरतियां च जागदा। ते कहंदे कि मेरे गंगा पामड़ी दे इहदे च ना पाना क्योंकि मेरे जिहड़े फुल जल परवाह करने उहदा चना च पाने क्योंकि वह आशकां दी है। ए है पंजाब दी स्पिरिट, उन्हां दा इक जिहड़ा हीरोइज़म है। इसे तरह ओ अंबी दे बूटे च इहदे विच ते होर बड़ियां सारियां जिन्हां दे विच ओ देश प्यार कविता है ओदे विच ओ हरी सिंह नलवे नूं याद करदे ने, सिख वैरियर्स नूं याद करदे ने। इसे तरह जेकर हीरो ही नहीं हीरोइंस जिन्हों आपां नायका कहने हैं, जे नायका दी गल करिए तां ओ अपना अनारकली नूर जहां दी गल करदे ने अपनी कवितावां दे विच, जे सिपाही दा दिल दी गल करदे ने पंजाबी योधे, पंजाब दे किसान, सिखी दा बूटा, ये सारे दे विच सारा पंजाब किन्ना है, किते वारस है, किते किसान है, किते आशक ने, किते किस्से दे साडे ओ नायक ने। इस तरह उन्हां दी चेतना दे विच ओदी सिमरतियां दे विच उन्हां दे चेतियां दे विच पंजाब कुट कुट के भरिया होया। बनीता जी जस्ट एक मिनट तुसी हुण किसान दे बारे गल कीती है कि इन्हां ने किसान दे बारे इन्हां ने कि क्योंकि किसान इज बड़ा अजकल टॉपिक आ गया पंजाब विच भी तुसी देखो जी ओदे बारे दसो कि उन्होंने की लिखा है किसान बारे भी जदों ओ लिखदे आ ते ओ इवन ओ रब नूं तां रब मनदे ही नहीं, ओ कहंदे जिहड़ा डॉक्टर होण या जिहड़े होर है किसान ए रब ए ने, ओहनां ने किसानां नूं अन्नदाता किया है, तां ओहदी नज़र दे विच जिहड़ा किसान है ओह रब दा दर्जा रखदा, इस करके ओह किसान नूं भी याद करदा, ओहनूं योधा समझदा प्रोफेसर मोहन सिंह। इसे तरह एक मैं होर ओहनां दी पोठोहार बारे भी गल करनी चाहूंगी, जिहड़ी एक नाजो दी मैं गल कीती सी कि भी पंजाब दे जिहड़े नायक है उहनां दी गल ही नहीं करदा, जिहड़ियां कुड़ियां ओह कुड़ियां जिहड़ियां मुटियार है ओह भी चाहे पोठोहार दी कुड़ी है कहिंदी है कि मैनूं ओहो जिहा वर चाहीदा पंजाबण नूं जिहड़ा जिहड़ा ओहदा आशिक है या जिहड़ा ओहनूं परनाउण वाला है ओह पंज दरियावां दा मान रखण वाला होणा चाहीदा। वैरी गुड। जिवें कि ओह कहिंदी है मैं पंजाब दी कुड़ी पंज दरियावां दी परी, ओहदी रोमांस दी भी गल आई सी ना कि भी प्रोफेसर मोहन सिंह रोमांटिक प्रोग्रेसिव पोएट सन, तो रोमांस नो डाउट जिहड़ा रोमांस है उन्हां दे अंदर कुट कुट के भरिया होया, उन्हां दी हर तुसी देखो कि कविता तुहाडे अंदर एक रोमांस पैदा कर रही है, तां इहदे च वी ਇਹਦੇ ਚ ਵੀ ਉਹ ਕਹਿੰਦੇ ਮੈਂ ਪੰਜਾਬ ਦੀ ਕੁੜੀ ਪੰਜ ਦਰਿਆਵਾਂ ਦੀ ਪਰੀ,
ਮੇਰੀਆਂ ਗੋਲ ਬਾਹੀਂ ਲੱਸੀ ਰਿੜਕ ਰਿੜਕ ਬਣੀਆਂ। ਹੁਣ ਤੁਸੀਂ ਦੇਖੋ ਜਿਹੜਾ ਲੱਸੀ ਦਾ ਮੈਟਾਫਰ ਹੈ ਉਹ ਤੁਹਾਨੂੰ ਸਾਰੇ ਇੱਕ ਪੰਜਾਬ ਦੇ ਪੇਂਡੂ ਕਲਚਰ ਦਾ ਤੁਹਾਡੀਆਂ ਅੱਖਾਂ ਅੱਗੇ ਤੁਹਾਡੀਆਂ ਸਿਮਰਤੀਆਂ ਅੱਗੇ ਚੇਤਿਆਂ ਅੱਗੇ ਸਾਕਾਰ ਕਰ ਦਿੰਦਾ। ਮੇਰਾ ਪਤਲਾ ਪਤਲਾ ਲੱਕ ਪੀਂਗ ਝੂਟ ਝੂਟ ਬਣਿਆ, ਮੇਰਾ ਗੋਰਾ ਗੋਰਾ ਰੰਗ ਮੱਖਣ ਪੇੜੇ ਖਾ ਖਾ ਬਣਿਆ, ਮੇਰੀਆਂ ਸਾਫ ਸਾਫ ਅੱਖਾਂ ਖੁੱਲੀਆਂ ਪੌਣਾ ਭੱਖ ਭੱਖ ਬਣੀਆਂ। ਮੈਂ ਪੰਜਾਬ ਦੀ ਕੁੜੀ, ਪੰਜ ਦਰਿਆਵਾਂ ਦੀ ਪਰੀ। ਪੰਜ ਦਰਿਆਵਾਂ ਦੀ ਕਿਉਂ ਪਰੀ ਹੈ? ਕਿਉਂਕਿ ਉਹ ਚਾਹੁੰਦੀ ਹੈ ਕਿ ਮੈਨੂੰ ਪਰਣਾਉਣ ਵਾਲਾ ਉਹ ਲਾੜਾ ਹੋਣਾ ਚਾਹੀਦਾ ਜਿਹੜਾ ਪੰਜ ਦਰਿਆਵਾਂ ਨੂੰ ਪਿਆਰ ਕਰਦਾ ਹੋਵੇ, ਇਹਦਾ ਆਸ਼ਿਕ ਚਾਹੀਦਾ। ਵਨੀਤਾ ਜੀ, ਇਸੇ ਤਰ੍ਹਾਂ ਜੀ, ਮੈਂ ਸਮਝਦਾ ਕਿ ਕਿੱਸਾ ਕਾਵਿ ਜਿਹੜਾ ਹੈਗਾ ਪੰਜਾਬੀ ਸੁਭਾਅ ਦਾ ਇੱਕ ਹਿੱਸਾ ਹੈ। ਜਦੋਂ ਅਸੀਂ ਉਹਨਾਂ ਦੀਆਂ ਕਵਿਤਾਵਾਂ ਛੱਤੋ ਦੀ ਬੇਰੀ ਅੰਬੀ ਦਾ ਬੂਟਾ ਪੜ੍ਹਦੇ ਹਾਂ ਤੇ ਸ਼ਾਇਦ ਉਹ ਵੀ ਪੰਜਾਬੀ ਸੁਭਾਅ ਦੇ ਹਿੱਸੇ ਨੂੰ ਹੀ ਅਪਣਾ ਕੇ ਅੱਗੇ ਤੋਰਿਆ ਹੋਇਆ ਮੈਨੂੰ ਨਜ਼ਰ ਆ ਰਿਹਾ। ਬਿਲਕੁਲ ਉਹੀ ਹੈ, ਇਹੀ ਤਾਂ ਮੈਂ ਕਹਿ ਰਹੀ ਹਾਂ ਪੋਠੋ ਹਾਰ ਚ, ਕਿਉਂਕਿ ਪਹਿਲੇ ਤੇ ਉਹਨਾਂ ਦੀ ਜਿਹੜੀ ਬੋਲੀ ਹੈ ਨਾ, ਉਹਨਾਂ ਦੀ ਜਿਹੜੀ ਕਵਿਤਾ ਹੈ ਉਹਦੇ ਵਿੱਚ ਜਿਹੜੇ ਸ਼ਬਦ ਹੈ, ਲਫ਼ਜ਼ ਹੈ, ਉਹ ਕੁੱਟ ਕੁੱਟ ਕੇ ਭਰੇ ਹੋਏ ਨੇ ਪੋਠੋ ਹਾਰੀ ਦੇ। ਜਿਸ ਤਰ੍ਹਾਂ ਮੈਂ ਤੁਹਾਨੂੰ ਉਹਦੇ ਬਾਰੇ ਇੱਕ ਕਵਿਤਾ ਉਹਦੀ ਵੀ ਥੋੜੀ ਜਿਹੀ ਯਾਦ ਕਰਾਉਣੀ ਆ। ਮੈਨੂੰ ਬੋਲਣੀ ਨਹੀਂ ਆਉਂਦੀ ਪੋਠੋਹਾਰੀ, ਪਰ ਮੈਨੂੰ ਚੰਗੀ ਬੜੀ ਲੱਗਦੀ ਆ, ਤਾਂ ਮੈਂ ਥੋੜੀ ਜਿਹੀ ਕਾਪੀ ਕਰਨ ਦੀ ਕੋਸ਼ਿਸ਼ ਕਰਾਂਗੀ। ਤੁਹਾਡਾ ਲਿੰਕ, ਵਿਨੀਤਾ ਜੀ, ਤੁਹਾਡਾ ਲਿੰਕ ਅੰਮ੍ਰਿਤਸਰ ਨਾਲ ਹੈਗਾ? ਹਾਂਜੀ ਹਾਂਜੀ, ਸਾਡੇ ਜੰਪਾਲ ਅੰਮ੍ਰਿਤਸਰ ਦੀ ਹੈ। ਥੈਂਕ ਯੂ। ਹਾਂਜੀ ਹਾਂਜੀ, ਤਾਂ ਇਹ ਕਦੇ ਢੋਕ ਸਾੜੀ ਦਰ ਅੱਛ ਢੋਲਾ, ਉਧਰੇ ਕਸ ਜਿੱਥੇ ਗੱਲਾਂ ਨੀ ਕੀਤੀਆਂ, ਉਧਰੀ ਰੱਖ ਜਿੱਥੇ ਪਾਈਆਂ ਨੀ ਪ੍ਰੀਤੀਆਂ, ਨਾਲੇ ਉਧਰ ਗਈ ਮੈਂ ਵੱਖ ਢੋਲਾ, ਕਦੇ ਢੋਕ ਸਾੜੀ ਦਰ ਅੱਛ ਢੋਲਾ, ਸਾਵੀ ਦਰੇਕਾਂ ਨਾਲ ਪੈਣ ਧਰ ਕੇ ਨੂੰ ਵੇ, ਪੈਣ ਧਰ ਕੇ ਨੂੰ ਆਪੇ ਢਹਿਣ ਧਰ ਕੇ ਨੂੰ ਵੇ, ਢਹਿਢੇ ਜਾਣ ਕਿ ਅਸਾਂ ਨੇ ਵਸ ਢੋਲਾ, ਕਦੇ ਢੋਕ ਸਾੜੀ। ਮੈਂ ਠੀਕ ਬੋਲਿਆ? ਬਹੁਤ ਗਲਤੀਆਂ ਕੀਤੀਆਂ? ਨਹੀਂ ਨਹੀਂ, ਵੈਰੀ ਗੁੱਡ, ਤੁਸੀਂ ਹੱਸ ਰਹੇ ਹੋ। ਨਹੀਂ ਨਹੀਂ ਨਹੀਂ, ਵੈਰੀ ਗੁੱਡ, ਤੁਹਾਨੂੰ ਪਹਿਲੇ ਕਿਹਾ ਕਿ ਮੈਨੂੰ ਬੋਲਣੀ ਨਹੀਂ ਆਉਂਦੀ, ਮੇਰਾ ਜੀ ਕਰ ਰਿਹਾ ਕਿ ਵਨੀਤਾ ਜੀ, ਆਈ ਥਿੰਕ ਮੈਂ ਬਿਫੋਰ ਆਈ ਫਰਗੇਟ, ਮੈਂ ਆਈ ਅਪੋਲੋਜਾਈਜ਼, ਤੁਸੀਂ ਪਲੀਜ਼ ਸਟੇ ਵਿਦ ਲਾਈਨ। ਮੈਂ ਤੁਸੀਂ ਰੱਬ ਦੀ ਗੱਲ ਕੀਤੀ ਹੈ, ਮੈਂ ਨਾ ਡਾਕਟਰ ਨਬੀਲਾ ਰਹਿਮਾਨ ਨੂੰ ਕਹਾਂਗਾ ਪਲੀਜ਼ ਉਹ ਆਉਣ। ਡਾਕਟਰ ਨਬੀਲਾ ਰਹਿਮਾਨ ਨੇ PhD ਕੀਤੀ ਹੈ ਆਪਣੇ ਸੂਫੀਜ਼ਮ ਤੇ ਰਿਲੀਜਨ ਤੇ, ਇਹਨਾਂ ਦਾ ਕਾਫੀ ਰਿਸਰਚ ਹੈ। ਮੈਂ ਨਬੀਲਾ ਜੀ, ਪਲੀਜ਼ ਤੁਸੀਂ ਆਇਆ ਜੇ, ਸਾਨੂੰ ਦੱਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇੱਕ ਜਿਹੜੀ ਉਹਨਾਂ ਦੀ ਪੋਇਮ ਹੈ ਰੱਬ ਕਰਕੇ, ਉਹ ਤੁਸੀਂ ਕਿਸ ਤਰ੍ਹਾਂ ਉਹਨੂੰ, ਤੁਹਾਡਾ ਕੀ ਪਰਸੈਪਸ਼ਨ, ਤੁਸੀਂ ਕੀ ਕੰਕਲੂਡ ਉਸ ਰੱਬ ਤੋਂ ਕਰਦੇ ਹੋ, ਤਾਂ ਕਿ ਸਾਨੂੰ ਅਸੀਂ ਅੱਗੇ ਗੱਲ ਤੋਰੀਏ? ਇੱਕ ਮਤਲਬ ਮੈਂ ਲੜੀ ਲੈ ਰਿਹਾ ਜੋ ਡਾਕਟਰ ਆਪਣਾ ਉੱਪਲ ਸਾਹਿਬ ਨੇ ਦੱਸੀ ਹੈ, ਇੱਕ ਤਾਂ ਉਹਨਾਂ ਨੇ ਇਹ ਚੇਤਨਾ ਦੀ ਗੱਲ ਕੀਤੀ ਸੀ, ਤੇ ਹੁਣ ਇਹਨਾਂ ਨੇ ਆਪਣੇ ਅਭਿਨੀਤਾ ਹੋਰਾਂ ਨੇ ਸਾਨੂੰ ਦੱਸਿਆ ਹੈ ਰੱਬ ਦੀ ਗੱਲ, ਤੇ ਮੈਂ ਤੁਹਾਡੇ ਵਿਊ ਜਾਣਨਾ ਚਾਹੁੰਦਾ ਪਲੀਜ਼, ਕੀਪਿੰਗ ਇਨ ਕੰਟੈਕਟ ਕਿ ਉਹ ਰੱਬ ਦੀ ਜਿਹੜੀ ਪੋਇਮ ਹੈ, ਪਲੀਜ਼ ਤੁਸੀਂ ਆਇਆ ਜੀ ਜਰਾ ਅੱਗੇ। ਜੀ, ਬਹੁਤ ਸ਼ੁਕਰੀਆ ਚੰਚਲ ਜੀ, ਮੇਰੀ ਆਵਾਜ਼ ਆ ਰਹੀ ਹੈ? ਬਹੁਤ ਸੋਹਣੀ ਆ ਰਹੀ ਤੇ, ਤੂੰ ਬੜੇ ਸੋਹਣੇ ਲੱਗ ਰਹੇ ਨਾਲੇ, ਤੁਸੀਂ ਬੜੀ ਆਵਾਜ਼। ਬਹੁਤ ਸ਼ੁਕਰੀਆ ਜੀ, ਪਹਿਲੇ ਤੇ ਪੋਠੋਹਾਰ ਐਸੋਸੀਏਸ਼ਨ ਵਾਲਿਆਂ ਦਾ ਦੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਇਸ ਕਾਬਿਲ ਸਮਝਿਆ ਔਰ ਮੌਕਾ ਦਿੱਤਾ, ਔਰ ਇੰਨੇ ਬੜੇ ਬੜੇ ਵਿਦਵਾਨਾਂ ਦੇ ਨਾਲ ਗੱਲ ਸਾਂਝੀ ਕਰਨ ਦਾ ਮੌਕਾ ਦਿੱਤਾ, ਤੇ ਬੜੀ ਸੋਹਣੀ ਗੱਲਬਾਤ ਜਿਹੜੀ ਹੈ ਪ੍ਰੋਫੈਸਰ ਸ਼੍ਰੀਕਾਂਤ ਉੱਪਲ ਜੀ ਨੇ ਔਰ ਡਾਕਟਰ ਵਨੀਤਾ ਜੀ ਨੇ, ਇਹਨਾਂ ਦੇ ਤੇ ਅਸੀਂ ਵੈਸੇ ਕਾਇਲ ਵੀ ਹਾਂ ਤੇ ਘਾਇਲ ਵੀ, ਤੇ ਬੜੀ ਸੋਹਣੀ ਗੱਲਬਾਤ ਕੀਤੀ। ਤੇ ਤੁਸੀਂ ਜਿਹੜੀ ਰੱਬ ਵਾਲੀ ਜਿਹੜੀ ਗੱਲ ਮਤਲਬ ਹੈ ਕਿ ਦੇਖੋ, ਪ੍ਰੋਫੈਸਰ ਮੋਹਨ ਸਿੰਘ ਜਿਹੜੇ ਨੇ ਉਹ ਮੈਂ ਸਮਝਦੀ ਹਾਂ ਕਿ ਨੌ ਕਲਾਸੀਕਲ ਦੌਰ ਦੇ ਅਹਿਮ ਤਰੀਨ ਸ਼ਾਇਰ ਨੇ। ਨੌ ਕਲਾਸੀਕਲ ਜਿਹੜਾ ਦੌਰ ਹੈ, ਮਸਲਨ ਜਿਹੜਾ ਸਾਡਾ ਸੂਫੀ ਵਰਸਾ ਹੈ, ਉਹ ਜਿਹੜਾ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਅਸੀਂ ਖਵਾਜਾ ਗੁਲਾਮ ਫਰੀਦ ਤਿੱਕਰ, ਮੀਆਂ ਮੁਹੰਮਦ ਬਾਸ਼ਾਹ ਖਵਾਜਾ ਗੁਲਾਮ ਫਰੀਦ ਤਿੱਕਰ ਜਿੱਥੇ ਅਸੀਂ ਉਹਨੂੰ ਖਤਮ ਕਰਦੇ ਹਾਂ, ਉਹਦਾ ਤੋਂ ਬਾਅਦ ਜਿਹੜਾ ਪੀਰੀਅਡ ਹੈ ਨੌ ਕਲਾਸੀਕਲ ਪੀਰੀਅਡ, ਉਹਦੇ ਵਿੱਚ ਉਹਨਾਂ ਨੇ ਰੀਤ ਨੂੰ ਜਿੱਦਤ ਜਿਹੜੀ ਦਿੱਤੀ ਹੈ, ਕਿਉਂਕਿ ਉਹ ਅਸੀਂ ਇਸਤਲਾਹਾਂ ਇਹ ਵਾਲੀਆਂ ਵਰਤਦੇ ਹਾਂ, ਤੇ ਅਗਰ ਕੋਈ ਨਾ ਸਮਝ ਮਤਲਬ ਕਿਸੇ ਨੂੰ ਲੱਗੇ ਤੇ ਉਹ ਮੈਨੂੰ ਦੱਸ ਦੇ, ਮੈਨੂੰ ਅੰਗਰੇਜ਼ੀ ਚ ਦੱਸ ਦਿਆਂਗੀ ਕਿ ਉਹ ਕਿ ਜਿਹੜੀ ਨਵੇਂਪਨ ਵੱਲ ਉਹਨਾਂ ਨੇ ਜਿੰਨੀ ਸਾਡੀ ਜਿਹੜੀ ਪੁਰਾਣੀ ਇੱਕ ਇਬਹਾਮ ਦੀ ਇੱਕ ਲੁਕੀ ਹੋਈ ਜਿਹੜੀ ਇੱਕ ਰੀਤ ਸੀ ਸਾਡੀ ਪੂਰੀ ਸੂਫੀ ਸ਼ਾਇਰੀ ਦੀ,
ਉਹਦੇ ਵਿੱਚ ਉਹਨਾਂ ਨੇ ਜਿਹੜੀ ਸ਼ੁਰੂ ਦੇ ਵਿੱਚ ਗੱਲ ਕੀਤੀ ਨਾ ਚੇਤਨਾ ਦੀ ਔਰ ਜਾਗ੍ਰਿਤੀ ਦੀ, ਔਰ ਡਾਕਟਰ ਸਾਹਿਬ ਡਾਕਟਰ ਵਨੀਤਾ ਜੀ ਨੇ ਵੀ ਉਹ ਗੱਲ ਮਤਲਬ ਉਸ ਗੱਲ ਨੂੰ ਅੱਗੇ ਵਧਾਇਆ ਮੁਖਤਲਿਫ ਉਹਨਾਂ ਦੀਆਂ ਨਜ਼ਮਾਂ ਦੇ ਹਵਾਲੇ ਨਾਲ, ਉਹ ਸੋਚ ਨੂੰ ਬਹੁਤ ਡਾਇਰੈਕਟ ਕੀਤਾ ਔਰ ਉਹਦੇ ਵਿੱਚ ਜਿਹੜਾ ਇੱਕ ਪ੍ਰਗਤੀਸ਼ੀਲ ਜਿਹੜਾ ਇੱਕ ਤਰੱਕੀ ਪਸੰਦ ਜਾਂ ਜਿਹਨੂੰ ਕਰੋ ਪ੍ਰੋਗਰੈਸਿਵ ਜਿਹੜੀ ਇੱਕ ਸੋਚ ਹੈ, ਉਹ ਉਹਨਾਂ ਦਾ ਬਿਆਨੀਆ ਇੰਨਾ ਡਾਇਰੈਕਟ ਹੈ। ਸੋ ਉਹ ਮਤਲਬ ਉਹਨੂੰ ਤੁਸੀਂ ਅਗਰ ਇਹ ਕਹੋ ਨਾ ਕਿ ਉਹ ਰੋਮੈਂਟਿਸਿਜ਼ਮ ਔਰ ਜਿਹੜਾ ਰੋਮਾਨਵੀ ਔਰ ਹਕੀਕਤ ਦਾ ਇੱਕੋ ਵੇਲੇ ਬਹੁਤ ਬਿਹਤਰੀਨ ਅੰਦਾਜ਼ ਨਾਲ ਬਿਆਨ ਕਰਨ ਵਾਲਾ ਸ਼ਾਇਰ ਹੈ ਅਤੇ ਗਲਤ ਨਹੀਂ ਹੋਏਗਾ, ਕਿਉਂਕਿ ਰੋਮਾਨਵੀਅਤ ਜਿਹੜੀ ਹੈ ਰੋਮਾਨ ਬੰਦੇ ਨੂੰ ਅੰਦਰੋਂ ਬਹੁਤ ਜ਼ਿਆਦਾ ਜਿਹੜਾ ਉਹ ਮਜ਼ਬੂਤ ਕਰਦਾ ਹੈ, ਅੰਦਰੋਂ ਤਾਕਤ ਦਿੰਦਾ। ਸੋ ਔਰ ਜਿਹੜੀ ਇਹ ਪੂਰੀ ਪੱਟੀ ਹੈ ਮਤਲਬ ਜਿਹੜੀ ਪੋਠਾਰ ਦੀ ਪੂਰੀ, ਕਿਉਂਕਿ ਜਿਹੜੇ ਵੀ ਦਰਿਆਵਾਂ ਦੀ ਵਸੋਂ ਦੇ ਨਾਲ ਜਿੰਨੀ ਵਸਣ ਵਾਲੀ ਲੋਕਾਈ ਹੁੰਦੀ ਹੈ ਉਹ ਉਸੇ ਤਰ੍ਹਾਂ ਹੀ ਜ਼ਰਖੇਜ਼ ਹੁੰਦੀ ਹੈ ਜਿਵੇਂ ਦਰਿਆ ਜ਼ਰਖੇਜ਼ ਹੁੰਦੇ ਨੇ ਪਾਣੀਆਂ ਦੇ ਨਾਲ ਰਹਿਣ ਵਾਲੀ ਧਰਤੀ। ਸੋ ਉਹ ਜ਼ਿਹਨੀ ਜ਼ਰਖੇਜ਼ੀ ਜਿਹੜੀ ਹੈ ਸਾਨੂੰ ਮੋਹਨ ਸਿੰਘ ਹੁਰਾਂ ਦੇ ਸ਼ਾਇਰੀ ਦੇ ਵਿੱਚ ਵੀ ਨਜ਼ਰ ਆਉਂਦੀ ਹੈ, ਉਹਨਾਂ ਦੀ ਸੋਚਧਾਰਾ ਦੇ ਵਿੱਚ ਨਜ਼ਰ ਆਉਂਦੀ ਹੈ ਕਿ ਉਹ ਅਹਿਸਾਸ, ਮੁਸ਼ਾਹਿਦੇ, ਜਾਗ੍ਰਿਤੀ ਅਤੇ ਜੁਰਅਤ, ਇਹ ਚਾਰ ਚੀਜ਼ਾਂ ਬਹੁਤ ਜ਼ਿਆਦਾ ਨੇ ਉਹਨਾਂ ਦੇ ਹਾਂ। ਸੋ ਰੱਬ ਦੇ ਵਿੱਚ ਵੀ ਤੁਸੀਂ ਦੇਖੋ ਕਿ ਇਹ ਉਹਨਾਂ ਦੀ ਜਵਾਂ ਉਮਰੀ ਦੀ ਨਜ਼ਮ ਹੈ, ਇਹ ਉਹਨਾਂ ਦੇ ਜਿਹੜੀਆਂ ਪਹਿਲਾਂ ਉਹਨਾਂ ਦਾ ਜਿਹੜਾ ਚਾਰ ਹੰਝੂ ਜਿਹੜਾ ਉਹਨਾਂ ਦਾ ਮਜਮੂਆ ਹੈ ਉਹਦੇ ਵਿੱਚ ਉਹਨਾਂ ਚਾਰਾਂ ਨਜ਼ਮਾਂ ਦੇ ਵਿੱਚੋਂ ਇੱਕ ਨਜ਼ਮ ਹੈ ਰੱਬ ਹੈ ਜਿਹੜੀ। ਤੇ ਅਗਰ ਤੁਸੀਂ ਮੈਨੂੰ ਇਜਾਜ਼ਤ ਦਿਓ ਤੇ ਮੈਂ ਉਹਦੇ ਵਿੱਚੋਂ ਕੁਝ ਪੜ੍ਹ ਦੇਵਾਂ ਜਾਂ ਪੜ੍ਹ ਚੁੱਕੇ ਨੇ ਤਾਂ ਰੈਲੇਵੈਂਸ ਜ਼ਿਆਦਾ ਵਧੇਗੀ ਕਿਉਂਕਿ ਸਾਰਿਆਂ ਨੇ ਪੜ੍ਹੀ ਨਹੀਂ ਹੋਈ। ਠੀਕ ਹੈ, ਅੱਛਾ ਮੈਂ ਉਹਨਾਂ ਦੀ ਨਜ਼ਮ ਸ਼ੁਰੂ ਹੁੰਦੀ ਹੈ ਕਿ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਤੰਦਾ, ਖੋਲਣ ਲੱਗਿਆ ਪੇਚ ਇਸ ਤੇ ਕਾਫਰ ਹੋ ਜਾਏ ਬੰਦਾ, ਕਾਫਰ ਹੋਣੋਂ ਡਰ ਕੇ ਜੀਵੀ, ਖੋਜੋ ਮੂਲ ਨਾ ਖੁੰਜੀ, ਲਾਈ ਲੱਗ ਮੋਮਨ ਦੇ ਕੋਲੋਂ ਖੋਜੀ ਕਾਫਰ ਚੰਗਾ। ਇਹ ਇੰਤਹਾਈ ਅਹਿਮ ਲਾਈਨਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਅੱਗੋਂ ਪੂਰਾ ਇੱਕ ਮੁਕਾਲਮਾ ਕੀਤਾ ਹੈ ਰੱਬ ਦੇ ਨਾਲ, ਔਰ ਇਹ ਜਿਹੜਾ ਮੁਕਾਲਮਾ ਹੈ ਇਹ ਵੀ ਇੰਤਹਾਈ ਅਹਿਮ ਹੈ ਕਿ ਰੱਬ ਦੇ ਨਾਲ ਇਹ ਉਹ ਸੋਚ ਹੈ ਜਿਹੜੀ ਬੁੱਲੇ ਸ਼ਾਹ ਤੋਂ ਬਾਅਦ ਸਾਨੂੰ ਮੋਹਨ ਸਿੰਘ ਦੇ ਵਿੱਚ ਨਜ਼ਰ ਆਉਂਦੀ ਹੈ। ਇੰਨੀ ਡਾਇਰੈਕਟ, ਚੋਰੀ ਕਰ ਤੇ ਭੰਨ ਕਰ ਰੱਬ ਦਾ ਉਸ ਠੱਗਾਂ ਦੇ ਠੱਗ ਨੂੰ ਠੱਗ, ਬੁੱਲੇ ਸ਼ਾਹ ਦਾ ਉਹ ਅੰਦਾਜ਼, ਉਹ ਜੁਰਅਤ, ਜਾਂ ਸੱਚ ਆਖਾਂ ਤੇ ਝੂਠਾ ਅੱਖਾਂ ਤੇ ਕੁਝ ਬਚਦਾ ਹੈ, ਸੱਚ ਆਖਾਂ ਪਾਂਬੜ ਮੱਚਦਾ ਹੈ, ਉਹ ਜਿਹੜਾ ਅੰਦਾਜ਼ ਹੈ ਉਹ ਫਿਰ ਇਹਨਾਂ ਦੇ ਹਾਂ ਮੋਹਨ ਸਿੰਘ ਦੇ ਹਾਂ ਸਾਨੂੰ ਨਜ਼ਰ ਆਉਂਦਾ ਹੈ। ਤੇਰੀ ਖੋਜ ਵਿੱਚ ਅਕਲ ਦੇ ਖੰਭ ਚੜ ਗਏ, ਤੇਰੀ ਭਾਲ ਵਿੱਚ ਥੋਥਾ ਖਿਆਲ ਹੋਇਆ, ਲੱਖਾਂ ਉਂਗਲਾਂ ਗੁੰਝਲਾਂ ਖੋਲ ਥੱਕੀਆਂ, ਤੇਰੀ ਜ਼ੁਲਫ ਦਾ ਨਾ ਸਿੱਧਾ ਵਾਲ ਹੋਇਆ, ਕਿੰਗੀ ਬੱਜ ਗਈ ਸੰਘਾਂ ਦੀ ਰੋ ਰੋ ਕੇ, ਸੋਰੀ ਕਿੰਗੀ ਬੱਜ ਗਈ ਸਣਖਾਂ ਦੀ ਰੋ ਰੋ ਕੇ, ਪਿੱਟ ਪਿੱਟ ਕੇ ਚੂਰ ਘੜਿਆਲ ਹੋਇਆ, ਚੀਕ ਚੀਕ ਕੇ ਕਲਮ ਦੀ ਜੀਭ ਪਾਟੀ, ਅਜੇ ਹੱਲ ਨਾ ਤੇਰਾ ਸਵਾਲ ਹੋਇਆ। ਤੇਰੀ ਸਿੱਖ ਕੋਈ ਸਜਰੀ ਸਿੱਖ ਤਾਂ ਨਹੀਂ, ਇਹ ਚਰੋਕਣੀ ਗਲੇ ਦਾ ਹਾਰ ਹੋਈ, ਇਹ ਅਡੋਕਣੀ ਜਦੋਂ ਦਾ ਬੁੱਤ ਬਣਿਆ, ਨਾਲੇ ਦਿਲ ਦੀ ਮਿੱਟੀ ਤਿਆਰ ਹੋਈ। ਤੇਰੇ ਹਿਜਰ ਵਿੱਚ ਕਿਸੇ ਨੇ ਕੰਨ ਪਾੜੇ ਅਤੇ ਕਿਸੇ ਨੇ ਜਟਾਂ ਵਧਾਈਆਂ ਨੇ, ਬੂਹੇ ਮਾਰ ਕੇ ਕਿਸੇ ਨੇ ਚਿੱਲੇ ਕੱਟੇ, ਕਿਸੇ ਰੜੇ ਤੇ ਰਾਤਾਂ ਲੰਘਾਈਆਂ ਨੇ, ਕੋਈ ਲਮਕਿਆ ਖੂਹ ਦੇ ਵਿੱਚ ਪੁੱਠਾ ਅਤੇ ਕਿਸੇ ਨੇ ਧੂਣੀਆਂ ਤਾਈਆਂ ਨੇ, ਤੇਰੇ ਆਸ਼ਕਾਂ ਨੇ ਲੱਖਾਂ ਯਤਨ ਕੀਤੇ ਪਰ ਤੂੰ ਮੂੰਹ ਤੋਂ ਜ਼ੁਲਫਾਂ ਨਾ ਚਾਈਆਂ ਨੇ, ਤੇਰੀ ਸਿੱਖ ਦੇ ਕਈ ਤਿਹਾਏ ਮਰ ਗਏ, ਅਜੇ ਤੀਕ ਨਾ ਵਸਲ ਦਾ ਜੁਰਾ ਲੱਭਾ, ਲੱਖਾਂ ਸੱਸੀਆਂ ਮਰ ਗਈਆਂ ਥੱਲਾਂ ਅੰਦਰ, ਤੇਰੀ ਡਾਚੀ ਦਾ ਅਜੇ ਨਾ ਖੁਰਾ ਲੱਭਾ, ਕਿਸੇ ਫੋਲ ਕੁਰਾਨ ਦਾ ਪਾਠ ਕੀਤਾ, ਕਿਸੇ ਦਿਲ ਦਾ ਪੱਤਰਾ ਖੋਲਿਆ ਵੇ, ਕਿਸੇ ਨੈਨਾ ਦੇ ਸਾਗਰ ਹੁੰਗਾਲ ਮਾਰੇ, ਕਿਸੇ ਹਿੱਕ ਦਾ ਖੁੰਝਾ ਫਰੋਲਿਆ ਵੇ, ਕਿਸੇ ਗੱਲਾਂ ਦੇ ਦੀਵੇ ਦੀ ਲੋਅ ਥੱਲੇ ਤੈਨੂੰ ਜ਼ੁਲਫਾਂ ਦੀ ਰਾਤ ਵਿੱਚ ਟੋਲਿਆ ਵੇ, ਰੋ ਰੋ ਕੇ ਦੁਨੀਆ ਨੇ ਰਾਹ ਪਾਏ ਪਰ ਤੂੰ ਹੱਸ ਕੇ ਅਜੇ ਨਾ ਬੋਲਿਆ ਵੇ, ਤੇ ਦੀਦੇ ਕੁਲੰਜ ਮਾਰੇ ਤੇਰੇ ਆਸ਼ਕਾਂ ਨੇ, ਅਜੇ ਅਥਰੂ ਤੈਨੂੰ ਨਾ ਪੋਹੇ ਕੋਈ, ਤੇਰੀ ਸਹੁੰ ਰੋਣ ਦਾ ਕੁਝ ਮਜ਼ਾ ਹੀ ਨਹੀਂ, ਪੂੰਜਣ ਵਾਲਾ ਜੇ ਕੋਲ ਨਾ ਹੋਵੇ ਕੋਈ, ਤੇਰੀ ਮੰਗ ਦੀ ਸੜਕ ਤੇ ਪਿਆ ਜਿਹੜਾ ਉਸਨੂੰ ਹੀਲਿਆਂ ਨਾਲ ਪਰਤਾਇਆ ਤੈਂ, ਹਿਰਸਾਂ ਦੌਲਤਾਂ ਹੁਸਨਾਂ ਹਕੂਮਤਾਂ ਦਾ ਉਸਦੇ ਰਾਹ ਵਿੱਚ ਚੋਗਾ ਖਿੰਡਾਇਆ ਤੈਂ, ਕਿਸੇ ਕੈਸ ਨੂੰ ਲੱਗਾ ਜੇ ਇਸ਼ਕ ਤੇਰਾ ਉਸਨੂੰ ਲੈਲਾ ਦਾ ਲੇਲਾ ਬਣਾਇਆ ਤੈਂ, ਕਿਸੇ ਰਾਂਝੇ ਨੂੰ ਚੜੇ ਚਾਹ ਤੇਰਾ ਉਸਨੂੰ ਹੀਰ ਦੀ ਸੇਜੇ ਸਵਾਇਆ ਤੈਂ, ਸਾਡੇ ਹੰਝੂਆਂ ਕੀਤਾ ਨਾ ਰਾਮ ਤੈਨੂੰ, ਸਾਡੀ ਆਹ ਨੀ ਕੀਤਾ ਨਾ ਛੇਕ ਤੈਨੂੰ, ਅਸੀਂ ਸੜ ਗਏ ਵਿਛੋੜੇ ਦੀ ਅੱਗ ਅੰਦਰ, ਲਾਗੇ ਵਸਦਿਆਂ ਆਇਆ ਨਾ ਸੇਕ ਤੈਨੂੰ, ਕਿਸੇ ਛੰਨਾ ਬਣਾਇਆ ਜੇ ਖੋਪੜੀ ਦਾ ਤੂੰ ਬੁੱਲੀਆਂ ਨਾਲ ਛੁਹਾਇਆ ਨਾ, ਕਿਸੇ ਦਿਲ ਦਾ ਰੰਗਲਾ ਪਲੰਗ ਡਾਇਆ ਤੇਰੇ ਨਾਜ਼ ਨੂੰ ਨੀਂਦਰਾਂ ਆਈਆਂ ਨਾ, ਕਿਸੇ ਜੁੱਤੀਆਂ ਸੀਤੀਆਂ ਚੰਮਦੀਆਂ
तेरी बेपरवाही ने पाइया ना, रगड़ रगड़ के मथे चटाक पै गए, अजे रहमता तेरिया छाइया ना, मार सुटिया तेरिया रोसिया ने, फूक सुटिया बेपरवाही तेरी, लैके जान तू अजे ना कुंड चाया, खबरे होर की है मूह विखाई तेरी, जे तू मूह तू जुल्फा हटा देवे, बिट बिट तक दा कुल संसार रह जाए, रह जाए पाई दे हाथ विच सड़क फड़िया, बांग मुल्लां दे दे संग विचकार रह जाए, पंडित होरां दे दा रह जाए संदूर कुलिया, जाम सूफी दा होया तैयार रह जाए, कलम टह पे हथों फिलासफर दी, मुनकर तक दा तेरी नुहार रह जाए, एक कड़ी ज खुला दीदार दे दे, साड़ा नित दा रेड़का चुक जावे, तेरी जुल्फ दा सांझा प्यार होवे, झगड़ा मंदर मसीत दा मुक जावे। ये नज़म थोड़ी लंबी है पर इदे बारे तुसी नबीले सानू दसो की देखदे हो इदे। जी जी ये पूरा सड़ा सॉरी मैं नज़म थोड़ी लंबी है लेकिन इस पूरी नज़म दे विच जड़ा सफर सड़ा नाथ जोगिया तो साधा संतां तो भगत भक्षुआं तो वह शुरू हुंदा है जड़ी साड़ी सकाफत साड़ी मिट्टी और साड़ी सोच तारा दी जड़ी एक मतलब है नाल साड़े मज़बां दे रलत हुंदी हुंदी जड़ी वीवी सदी के एंड तिकर पहुंचती है उस सारी का तत् जड़ा वै उन्होंने अपनी इस नज़म दे विच जो उन्होंने समझौस किया और मैं क्या कि मकालमा शुरू किया उन्होंने जुरत दे नाल किया और क्योंकि असी इनू जड़ा जड़ी समकाली सियासत है समकाली मजहबी सियासत है समकाली जड़ी सियासी मतलब मामलात होंगे ने उन्होंने तुसी परोखा नहीं कर सकते लेकिन एक जड़ा तखलीकार हुंदा है जड़ा एक विजडम वाला तखलीकार हुंदा है सूझ सूझ सियाणा फड़ा हुंदा है वह एक नवी सीध भी देंदा है समाज नूं नवी सोच तारा भी देंदा है सो उन्होंने एक ये भी याद रखना चाहिए कि जिस तरह वनीता जी ने गल की पहले कि ये दौर सी तनी राम चात्रक दा मोहन सिंह दा अमृता प्रीतम और फिरोजदीन शर्फ इस पीरियड दे विच पीर फजल गुजराती भी ने और नाल नाल सानू पैरेलल ये भी देखना चाहिए सिर्फ पंजाब पंजाबी दे ही नहीं पंजाब दे विच दूजियां जुबानां दे शायर भी इसे पीरियड दे विच सानू इकबाल दा शिकवा और जवाबे शिकवा भी नजर आता है सो शिकवा वाली जिहड़ी इकबाल दी नज़म है ओदे विच भी यही बयानियां सानू ए खुदा शिकवा है अरबाबे वफा भी सुन ले हुगरे हम से थोड़ा सा गिला भी सुन ले अच्छा ये हुण जदों सोच एक समाज दे विच पल रही हुंदी है ना फिर उन्हों तखलीकार अपने अपने अंदाज नाल बयान करता है वह पीरियड है जो मोहन सिंह का पीरियड है सो लेकिन के इकबाल की उम्र और उन्हों की उम्र फर्क है पर जो मोहन सिंह ने खुदा जिमें अमल दे नाल सिर्फ ख्याल ना नहीं जोड़िया अमल दे नाल जोड़िया जिमें पहले किसान की गल हुई कि वह किसान नूं करन वाले नूं ही रब समझते हैं सो उन्होंने ये जड़ा सिर्फ एक मतलब हर इंसान नूं वो जड़ा असी पहले बयानिया सी कि हर हर दे विच रब है मसलन पूरी सूफी शायरी दे विच असी देखने हां उदे विच ये सोच है कि हर हर दे विच रब है वो ताकत है पर तुसी ये कह रहे हो प्रैक्टिकल किस तरह है रब नूं वो मनदे हैं हाँ रब नूं मनदे ने मन रब नूं मनदे ने पर उस तक उन्हां नूं इस तरह मनदे ने कि वो ताकत है तुहाडी जिहड़ा रोमांटिसिज्म है ना उन्हों उन्होंने इसे तरह ही ताकत बनाया रोमांटिसिज्म उन्हों दी ताकत है ठीक है उस रब नूं भी उन्होंने एक रोमांटिसिज्म दे रूप दे विच सानूं ये दस्या कि इहदे तों काम करन तों बगैर उहदी तुसीं कुदरत नूं नहीं देख सकते वेरी गुड अच्छा हुण एक मिनट नबीला जी जरा असीं एक आस्पेक्ट होर सुनना चाहते हैं अपना सुखदेव सिंह सिरसा जोरां कोल सुखदेव जी तुसीं सानूं दसो अपने प्रोफेसर मोहन सिंह दी रोमांटिक पोएट्री एंड प्रोग्रेसिव पोएट्री दे बारे सानू कुछ दसो ताकि असी उदे तीन चार आस्पेक्ट लैके फिर अगे गल वधाईए नबीला जी तुसी प्लीज स्टे साडे नाल अपना जे थोड़े नाल चौधरी साहब मेरी आवाज अब सुनाई आवाज बड़ी फर्स्ट क्लास आ रही है जी इस तो पहला कि मैं अपनी गल शुरू करा हां जी मैं अपनी सलाम भेज रहा तुहानू भी और खास तौर ते उपल साहब नूं और मैडम नवीला जी नूं नवीला रहमान जी नूं इस करके कि मैं ते नवीला अक्सर असीं तुरदे फिरदे बाहर बूंद मिलदे हां कदे कदे इन्हां दी रहमत हो जांदी है लाहौर भी
फेरी वज जाती है। तो अज का तुहाडा प्रोग्राम पोठोहार सभा का जो प्रोग्राम है, मैं ये समझदा कि यह सच अमृतसर ते लाहौर की बेल ही है। सो जो गल असी मोहन सिंह की करते हाँ, तो एक संकट साड़ी तनकीद का या आलोचना का भी रहा है। असी पोएट्री नू सरल अर्थां वांगू पढ़न दे आदी हो गए हाँ, जां असी कविता नू किसी व्यक्ति की जिंदगी नाल जोड़ लैंदे हाँ, जां असी उहदी जिहड़ी कविता है उहदी नज़म हैगी आ उहदे चों असी उहदे सरल अर्थ लभण की कोशिश करते हैं। और यही कारण आ कि असी मोहन सिंह नू कदे रोमांटिक कह लैंदे हाँ, कदे प्रगतिवादी कह लैंदे हाँ। मैनूं इह लगदा कि मोहन सिंह बड़ा दिलदार किस्म की शख्सियत सी। मोहन सिंह नू जिहड़े मिले ने उह जाणदे ने, उह बड़ा दिलदार बंदा सी। मोहन सिंह खुद ही सारी उम्र के फैसला नहीं कर सकिया कि वह रोमांस का शायर आ कि प्रगति का शायर आ। और मैं इंज लगता हूँ कि जो मोहन सिंह के अंदरला एक रसक चित पोएट सी, वह एक बागी भी आ, पर बागी हुंदा भी मोहन सिंह सारी उम्र मोहन सिंह अंदरला जो कवि सी वह एक आशिक मिजाज जो कवि सी उहदी ताबिया च भी रहा। सो इश्क ते इनकलाब दोनों ही मोहन सिंह की कविता की मूल प्रेरणा बनते हैं। मोहन सिंह जो कविता लिखनी शुरू करता है 1921 वह कविता लिखते हैं, गुरु के बाग का मोर्चा लगे आया, उस मोहन सिंह की पहली नज़म जी है यानी गुरमुख सिंह मुसाफरों की हाजरी चित मिहाल दे एक कवि दरबार चो अपनी नज़म पढ़ते हैं, गुरु साडा ते गुरु का बाग साडा। असल जो मोहन सिंह लिखना शुरू करते हैं, यह जो दौर से यह अंतरराष्ट्रीय पद्धर से बस्तीवादी सामराज के खिलाफ जिहड़ियां कौमी लहरां सी उन्हां दे उठण दा दौर सी। दुनिया का बहुत वड्डा हिस्सा जिहड़ा बस्तीवाद तो आजाद हो रहा सी। और इस दौर च एक पासे हिंदुस्तान दी विच साडी अपनी कौमी आजादी की लहर चल रही है, दूजे पासे दुनिया का बहुत वड्डा खिता आजाद हो रहा बस्तीवाद दी सामराज तो, तीसरा असीं देखते हाँ कि रूस की क्रांति हो चुकी है, दुनिया विच समाजवादी क्रांतियां दा संकल्प भी सामने आ रहा सी। सो इस दौर च मोहन सिंह जो लिखना शुरू करता है, तो मोहन सिंह का जो काव्य पात्र एक ऐसा मनुख आ जिहड़ा जिंदगी नू उहदे सारे रंगां च मानना चाहुंदा। जदों मोहन सिंह कहिंदा की चंगे ते की फड़े, इहनूं सत्ते रंग पसंद, जां जदों मोहन सिंह इह कह रिहा कि इन्ना थोड़ा हो गया इश्क सदका वारिस शाह दे रंग विच गाउण वाला, असीं वारिस शाह दे रंग नू नरोल रोमांस दा रंग समझ के रह गए। जो कि वारस अपने दौर बारे अपने दौर के पंजाब बारे ये भी कह रहा कि एक मुल्क खराब पंजाब अंदर वारस भी उस वेले दे पंजाब नूं जिहड़ियां पईआं विढ़ां सी उहदा उत्तर देने की कोशिश कर रहा सीगा, ते मोहन सिंह भी अपने दौर के सवालों नूं नजिठण की कोशिश करता सी। गल सिर्फ इन्नी कि समझण वाली आ कि मोहन सिंह का जिहड़ा समां सी उहदे च दुनिया च एक नवीं चेतना आ रही सी, क्योंकि बस्तीवाद के खिलाफ लोग स्वतंत्र हो रहे सी, सामराज के खिलाफ एक नवी चेतना आ रही थी, साम्राज्य बस्तीवाद के मुकाबले एक नवी व्यवस्था भी सामने आ रही थी समाजवादी देशों की समाजवादी निजाम की। सो इस करके जो मोहन सिंह का काव्य पात्र आ, चाहे वह प्रेमी पात्र हो, चाहे वह रब तो मुनकर होने वाला काफर किस्म का पात्र हो, जो व्यक्ति यह कहे कि देह हवा का जीवन सानू सदा खोज में रहीए, जो मोहन सिंह का लाई लग मोमन के नालों खोजी काफर चंगा, जो मोहन सिंह का खोजी आ वह काफिल भी आ। तो मैं लगता कि मोहन सिंह बेसिकली वागी शायर आ। वागी वह कि मोहन सिंह अपने वेले के उस समाज तो जोड़ा वर्जनावान वाला समाज आ, जोड़ा रुकावटा वाला समाज आ, जोड़ा सनातनी किस्म का समाज आ। एक पासे साडा सनातनी घुटन वाला समाज से, दूजे पासे पंजाबी नवी सिक्ख्या के नाल रूबरू होके पंजाब जोड़ा सी अंग्रेजों के नाल जो पंजाब का वास्ता पैंदा आ उदू पंजाब नवी चेतना भी आती है। जो मोहन सिंह यह शिकवा कर रहा ना कि मैं शायर मेरे फुल सुहावे गंगा बामनी की जाने मेरे फुल चना बिच पाने, जो मोहन सिंह गंगा नूं बामनी कह रहा है, असल मोहन सिंह जी सनातनी परंपरा आ जी सा सुच की परंपरा आ जी बंदे बन्न के रखना चाहती है। मोहन सिंह का काव्य पात्र तो बार बार इस किस्म दल करता है कि जो मोहन सिंह कहता कि असा तो ला प्यार खंभ उड़ना सानू की इस धरत अंबर बलना, जो मोहन सिंह कहता कि जी लोचे उड़ना गगन गगन चन्न तारिया दे बल लगन लगन जद तरबा उठिया लर्ज लर्ज अनी अकले अजना बर्ज बर्ज, जो मोहन सिंह कह रहा
ਕਿ ਲੋਕਾਂ ਵਾਂਗ ਦਾ ਦੇਵੀ ਸਾਨੂੰ ਵਿੱਚ ਪਿਆਲੇ ਪਾ ਕੇ ਜੀਵਨ ਦੇਵੀ ਅੱਜ ਸਾਨੂੰ ਪੁਲਸ ਰਾਹੀ ਲਾ ਕੇ ਕਿਸੇ ਵਡੇਰੇ ਤਲਖ ਨਸ਼ੇ ਨੂੰ ਕਿਸੇ ਵਡੇਰੇ ਤਲਖ ਨਸ਼ੇ ਨੂੰ ਅੰਗੇ ਬੰਦ ਬੰਦ ਮੇਰਾ ਰੂਹ ਸਾਡੀ ਦੀ ਨਿਸ਼ਾ ਨਾ ਹੋਣੀ ਐਵੇਂ ਚੱਕ ਚਕਾ ਕੇ ਉਹ ਮਨੁੱਖ ਇੱਕ ਨਵਾਂ ਮਨੁੱਖ ਮੋਹਨ ਸਿੰਘ ਦੇ ਸਾਹਮਣੇ ਪੈਦਾ ਹੋ ਰਿਹਾ ਸੰਸਾਰ ਪੱਧਰ ਤੇ ਵੀ ਤੇ ਰਾਸ਼ਟਰੀ ਪੱਧਰ ਤੇ ਵੀ ਜਿਹੜਾ ਜ਼ਿੰਦਗੀ ਨੂੰ ਉਹਦੀ ਭਰਪੂਰਤਾ ਚ ਮੰਨਣੀ ਚਾਹੁੰਦਾ ਪੂਰੀ ਪ੍ਰਾਕਿਰਤਿਕ ਖੁੱਲ ਦੇ ਵਿੱਚ ਮੰਨਣਾ ਚਾਹੁੰਦਾ ਉਹ ਜਿਹੜਾ ਵਰਗਣਾਵਾਂ ਦਾ ਜੀਵਨ ਸੀ ਉਹ ਜਿਹੜਾ ਪਾਬੰਦੀਆਂ ਦਾ ਜੀਵਨ ਸੀ ਜਿਹੜਾ ਤਰਸੇਵੇਂ ਤੇ ਰੋਸਿਆਂ ਦਾ ਜੀਵਨ ਸੀ ਮੋਹਨ ਸਿੰਘ ਦਾ ਸਮਾਂ ਉਸ ਜੀਵਨ ਨੂੰ ਨਕਾਰਨ ਦਾ ਸਮਾਂ ਆ ਔਰ ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਮੋਹਨ ਸਿੰਘ ਨੇ ਇੱਕ ਖੂਬਸੂਰਤ ਗੱਲ ਇਹ ਕੀਤੀ ਆ ਕੱਲਾ ਮੋਹਨ ਸਿੰਘ ਨੇ ਸੀ ਕਰ ਰਿਹਾ ਉਸ ਵੇਲੇ ਦੀ ਸਮੁੱਚੀ ਪ੍ਰੋਗਰੈਸ ਪ੍ਰਕਿਰਤੀ ਦੀ ਖੂਬਸੂਰਤੀ ਇਸ ਗੱਲ ਵਿੱਚ ਸੀ ਚਾਹੇ ਉਹ ਫੈਜ਼ ਫੈਜ਼ ਦੀ ਸ਼ਾਇਰੀ ਦੇਖ ਲਓ ਅਲੀ ਸਰਦਾਰ ਜਾਫਰੀ ਦੀ ਸ਼ਾਇਰੀ ਦੇਖ ਲਓ ਤੁਸੀਂ ਕੈਫੀ ਆਜ਼ਮੀ ਦੀ ਸ਼ਾਇਰੀ ਦੇਖ ਲਓ ਕਾਜੀ ਨਜ਼ਰ ਇਸਲਾਮ ਦੀ ਸ਼ਾਇਰੀ ਦੇਖ ਲਓ ਇਸ ਸ਼ਾਇਰੀ ਦਾ ਮੁਹਾਵਰਾ ਰੋਮਾਂਸ ਦਾ ਆ ਮੁਹੱਬਤ ਦਾ ਆ ਪਰ ਇਸ ਸ਼ਾਇਰੀ ਦਾ ਜਿਹੜਾ ਸਾਰ ਹੈ ਉਹ ਬੜਾ ਬਾਗੀ ਤੇ ਕ੍ਰਾਂਤੀਕਾਰੀ ਕਿਸਮ ਦਾ ਸਾਰ ਤੁਸੀਂ ਪਾਬਲੋ ਨੇਰੂਦਾ ਤੱਕ ਪਹੁੰਚ ਲਓ ਪਾਬਲੋ ਨੇਰੂਦਾ ਵੀ ਇੱਕ ਪਾਸੇ ਬਹੁਤ ਇਨਕਲਾਬੀ ਸ਼ਾਇਰੀ ਲਿਖਦਾ ਦੂਜੇ ਪਾਸੇ ਪਾਬਲੋ ਨੇਰੂਦਾ ਹਾਈਟਸ ਆਫ ਮਿਚੂ ਪਿਚੂ ਵਰਗੀਆਂ ਨਜ਼ਮਾਂ ਵੀ ਲਿਖਦਾ ਪਿਆਰ ਨਜ਼ਮਾਂ ਵੀ ਲਿਖਦਾ ਸੋ ਮੋਹਨ ਸਿੰਘ ਦੀ ਜਿਹੜੀ ਪਿਆਰ ਕਰਤਾ ਆ ਮੋਹਨ ਸਿੰਘ ਦਾ ਪਾਤਰ ਜਿਹੜੀ ਪਿਆਰ ਦੇ ਮਾਮਲੇ ਚ ਖੁੱਲ ਮੰਗਦਾ ਆ ਉਹ ਕੇਵਲ ਪਿਆਰ ਦੇ ਮਾਮਲੇ ਦੀ ਖੁੱਲ ਨਹੀਂ ਉਹ ਇੱਕ ਨਵੇਂ ਨਿਜ਼ਾਮ ਦੀ ਖੁੱਲ ਮੰਗਦਾ ਆ ਉਹ ਸਾਡੀ ਬੰਦੇ ਦੀ ਜਿਹੜੀ ਆਜ਼ਾਦ ਹੋਣ ਦੀ ਤਾਂਘ ਸੀ ਸਾਡੇ ਮਨੁੱਖ ਦੀ ਜਿਹੜੇ ਆਪਣੇ ਪ੍ਰਕਿਰਤਕ ਖੁਸ਼ੀਆਂ ਉੱਤੇ ਸਧਰਾਂ ਸਮੇਤ ਜੀਣ ਦੀ ਤਾਂਘ ਸੀ ਮੋਹਨ ਸਿੰਘ ਦੀ ਉਹ ਸਾਰੀ ਦੀ ਸਾਰੀ ਕਵਿਤਾ ਜਿਹਨੂੰ ਅਸੀਂ ਪਿਆਰ ਦੀ ਕਵਿਤਾ ਕਹਿੰਦੇ ਹਾਂ ਹੋਇਆ ਕੀ ਕਿ ਅਸੀਂ ਮੋਹਨ ਸਿੰਘ ਦੀਆਂ ਕੁੱਝ ਨਜ਼ਮਾਂ ਨੂੰ ਉਹਦੇ ਜੀਵਨ ਨਾਲ ਜੋੜ ਲਿਆ ਅਸੀਂ ਇਹ ਮੰਨ ਲਿਆ ਕਿ ਬਸੰਤ ਦੀ ਮੌਤ ਹੋ ਗਈ ਤੇ ਮੋਹਨ ਸਿੰਘ ਨੇ ਲਿਖਣਾ ਸ਼ੁਰੂ ਕਰਤਾ ਬਹੁਤ ਲੋਕਾਂ ਦੀਆਂ ਪਤੰਗਾਂ ਮਰ ਜਾਂਦੀਆਂ ਕਿਉਂ ਸ਼ਾਇਰ ਬਣ ਜਾਂਦੇ ਨੇ ਇਹ ਇੱਕ ਘਟਨਾ ਸੀ ਇਸ ਘਟਨਾ ਨੇ ਵੀ ਮੋਹਨ ਸਿੰਘ ਨੂੰ ਪ੍ਰਭਾਵਿਤ ਕੀਤਾ ਪਰ ਦੂਜੇ ਪਾਸੇ ਅਸੀਂ ਇਹ ਵੀ ਦੇਖਦੇ ਹਾਂ ਕਿ ਮੋਹਨ ਸਿੰਘ ਦੇ ਚੇਤਨ ਦੇ ਉੱਤੇ ਇੰਨਾ ਅਸਰ ਆ ਔਰਤ ਦਾ ਕਿ ਮੋਹਨ ਸਿੰਘ ਆਪਣੇ ਯੁੱਗ ਦੇ ਮਸਲਿਆਂ ਨੂੰ ਮੁਖਾਤਬ ਹੀ ਮੁਹੱਬਤ ਦੇ ਮੈਟਾਫਰ ਰਾਹੀਂ ਤਾਂ ਔਰਤ ਦੇ ਮੈਟਾਫਰ ਰਾਹੀਂ ਕਰਦਾ ਮੋਹਨ ਸਿੰਘ ਰੱਬ ਦੀ ਗੱਲ ਕਰਦਾ ਤਾਂ ਔਰਤ ਦੇ ਮੈਟਾਫਰ ਵਿੱਚ ਮੋਹਨ ਸਿੰਘ ਤਾਜ ਮਹਿਲ ਤੇ ਕਵਿਤਾ ਲਿਖਦਾ ਸਾਰੀ ਤਾਜ ਮਹਿਲ ਕਵਿਤਾ ਨੂੰ ਪੜ੍ਹ ਕੇ ਲਿਖੋ ਉਹਦੇ ਚ ਜਿਹੜਾ ਜਿਸਮਾਨੀ ਖੂਬਸੂਰਤੀ ਔਰਤ ਦੀ ਉਹਦਾ ਬਿਆਨ ਕਰੀ ਜਾ ਰਿਹਾ ਮੋਹਨ ਸਿੰਘ ਰੋਮਾਂਟਿਕ ਐਸਪੈਕਟ ਹੈਗਾ ਤੇ ਇੱਕ ਪ੍ਰੋਗਰੈਸਿਵ ਐਸਪੈਕਟ ਹੈਗਾ ਜਿੱਥੇ ਉਹ ਕਹਿੰਦਾ ਹੈ ਕਿ ਬਈ ਕਿਤਨੀ ਐਟਰੋਸਿਟੀਜ਼ ਤੁਸੀਂ ਕਮਿਟ ਕੀਤੀਆਂ ਬੇਰੁਜ਼ਗਾਰਾਂ ਨੂੰ ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਮਾਵਾਂ ਬੱਚਿਆਂ ਨੂੰ ਦੁੱਧ ਨਹੀਂ ਪਿਲਾ ਸਕਦੀਆਂ ਤੁਸੀਂ ਉਹ ਤੁਸੀਂ ਹੰਟਰ ਵਾਲੇ ਬੰਦੇ ਰੱਖੇ ਉਹਨਾਂ ਨੂੰ ਕਰਨ ਦੇ ਤੇ ਤੁਸੀਂ ਇਸ ਪੋਇਮ ਨੂੰ ਕਿਸ ਜ਼ਰੀਏ ਨਾਲ ਦੇਖਦੇ ਹੋ ਜੇ ਮੈਂ ਤੇ ਲੇ ਮੈਂ ਨਾ ਮੈਂ ਇਸ ਤਰ੍ਹਾਂ ਦੇਖਦਾ ਤੁਸੀਂ ਦੇਖੋ ਜਦੋਂ ਇਹ ਨਜ਼ਮ ਸ਼ੁਰੂ ਹੁੰਦੀ ਆ ਜੀ ਤਾਂ ਮੋਹਨ ਸਿੰਘ ਤਾਜ ਮਹਿਲ ਦੇ ਚਮਰਦੇ ਦੀ ਪੇਸ਼ਕਾਰੀ ਕਰ ਰਿਹਾ ਉਹ ਕਹਿ ਰਿਹਾ ਕਿ ਇਹਦੇ ਗੁੰਬਦ ਇਸ ਤਰ੍ਹਾਂ ਨੇ ਜਿਵੇਂ ਕਿਸੇ ਔਰਤ ਦਾ ਖੂਬਸੂਰਤ ਬਖਸ਼ ਹੋਵੇ ਇਹਦੇ ਜਿਹੜੇ ਚੁਗਿਰਦੇ ਵਿੱਚ ਜਿਹੜੀ ਬੇਲਾਂ ਦੀ ਦਰਖਤਾਂ ਦੀ ਇੱਕ ਦੂਜੇ ਤੇ ਛਾਂ ਪੈ ਰਹੀ ਹੈ ਇੰਨਾ ਜਿਵੇਂ ਪ੍ਰੇਮੀ ਅਲਿੰਗਣ ਵਿੱਚ ਹੋਣ ਮਤਲਬ ਮੋਹਨ ਸਿੰਘ ਇੱਥੋਂ ਤੱਕ ਇਕੱਲੇ ਤਾਜ ਮਹਿਲ ਦੀ ਗੱਲ ਵੀ ਨਾ ਕਰੀਏ ਆਪਾਂ ਮੋਹਨ ਸਿੰਘ ਜਦੋਂ ਬਸਤੀਵਾਦੀ ਸਾਮਰਾਜ ਨੂੰ ਡਿਫਾਈਨ ਕਰਦਾ ਆ ਤਾਂ ਵੀ ਉਹਨੂੰ ਇੱਕ ਚੰਚਲ ਪ੍ਰੇਮਿਕਾ ਦੇ ਰੂਪ ਪੇਸ਼ ਕਰਦਾ ਹੈ ਇੱਥੋਂ ਤੱਕ ਕਿ ਮੋਹਨ ਸਿੰਘ ਜਦੋਂ ਜੰਗ ਦੇ ਚਿੱਤਰ ਪੇਸ਼ ਕਰਦਾ ਆ ਮੋਹਨ ਸਿੰਘ ਦੀ ਇੱਕ ਨਜ਼ਮ ਆ ਸਿਪਾਹੀ ਦਾ ਦਿਲ ਉਸ ਨਜ਼ਮ ਵਿੱਚ ਮੋਹਨ ਸਿੰਘ ਜਦੋਂ ਜੰਗ ਦੇ ਚਿੱਤਰ ਪੇਸ਼ ਕਰ ਰਿਹਾ ਤਾਂ ਉਹ ਕਹਿੰਦਾ ਕਿ ਜਿਹੜੇ ਤੀਰ ਛੁੱਟ ਰਹੇ ਹੋਣਗੇ ਉਹ ਤੇਰੀ ਟੇਢੀ ਨਜ਼ਰ ਹੋਏਗੀ ਤੇਰੀ ਜਿਹੜੀ ਮਸਤਾਨੀ ਜਦੋਂ ਹਾਥੀ ਝੂਲਦੇ ਆਉਣਗੇ ਲੱਗੇਗਾ ਤੇਰੀ ਮਸਤਾਨੀ ਚਾਲ ਆ ਤੇਰੇ ਜਦੋਂ ਉਸ ਜੰਗ ਦੇ ਮੈਦਾਨ ਦੇ ਵਿੱਚ ਜਿਹੜੀਆਂ ਤੋਪਾਂ ਗੋਲੇ ਚੱਲਣਗੇ ਧੂੜ ਉੱਡੇਗੀ ਇੰਜ ਲੱਗੂਗਾ ਕਿ ਜਿਵੇਂ ਤੂੰ ਕੇਸ ਖੋਲ ਦਿੱਤੇ ਨੇ ਹੋਰ ਬਹੁਤ ਸਾਰੀਆਂ ਨਜ਼ਮਾਂ ਨੇ ਮੋਹਨ ਸਿੰਘ ਜਦੋਂ ਤੁਸੀਂ ਦੇਖੋ ਕਿ ਮੋਹਨ ਸਿੰਘ ਆਪਣੇ ਯੁੱਗ ਦੇ ਹਰ ਸਿਆਸੀ ਮਸਲੇ ਨੂੰ ਹਰ ਸਮਾਜਿਕ ਮਸਲੇ ਨੂੰ ਹਰ ਆਰਥਿਕ ਮਸਲੇ ਨੂੰ ਮੋਹਨ ਸਿੰਘ ਜਾਂ ਔਰਤ ਦੇ ਮੈਟਾਫਰ ਰਾਹੀਂ ਪੇਸ਼ ਕਰਦਾ ਆ ਜਾਂ ਮੋਹਨ ਸਿੰਘ ਮੁਖਾਤਬ ਹੀ ਔਰਤ ਨੂੰ ਹੋਣ ਲੱਗ ਜਾਂਦਾ ਮਸਲਨ ਜਦੋਂ ਸਾਰਾ ਪੰਜਾਬ ਅੰਗਰੇਜ਼ਾਂ ਦੀ ਈਨ ਮੰਨੀ ਬੈਠਾ ਤੇ ਮੋਹਨ ਸਿੰਘ ਪੰਜਾਬੀਆਂ ਨੂੰ ਸਮਝਾਉਣ ਲਈ ਨਜ਼ਮ ਕਿਹੜੀ ਲਿਖ ਰਿਹਾ ਸਾਹਿਬ ਕੌਰ ਦੀ ਬਾਰ ਲਿਖ ਰਿਹਾ ਮੋਹਨ ਸਿੰਘ ਪੰਜਾਬੀਆਂ ਨੂੰ ਇਹ ਕਹਿ ਰਿਹਾ ਕਿ ਦੁਨੀਆਂ ਭਰ ਦੇ ਮੁਲਕ ਤਾਂ ਬਸਤੀਵਾਦੀ ਸਾਮਰਾਜ ਦੇ ਖਿਲਾਫ਼ ਉੱਠ ਖੜੇ ਨੇ ਤੇ ਤੁਸੀਂ ਪੰਜਾਬੀ ਹੋ ਅੰਗਰੇਜ਼ਾਂ ਦੀ ਈਨ ਮੰਨ ਲਈ ਤਾਂ ਉਸ ਵੇਲੇ ਉਹ ਨਜ਼ਮ ਲਿਖ ਰਿਹਾ ਰਾਣੀ ਸਾਹਿਬ ਕੌਰ ਦੀ ਤੇ ਕਹਿ ਕੀ ਰਿਹਾ ਰਾਣੀ ਸਾਹਿਬ ਕੌਰ ਇਹ ਕਰੀ ਆ ਕਿ ਮੈਂ ਨਾਗਣ ਡੰਗਾ ਜਿਸ ਨੂੰ ਨਹੀਂ ਮੰਗਦਾ ਪਾਣੀ ਜਦ ਚੁੱਕ ਚੁੱਕ ਬੂਰੀਆਂ ਮੈਨੂੰ ਚੜੀ ਜਵਾਨੀ
ਮੋਹਨ ਸਿੰਘ ਸਾਰੀ ਦੀ ਸਾਰੀ ਨਜ਼ਮ ਚ ਕਹਿ ਰਿਹਾ ਕਿ ਸਾਡੀਆਂ ਤਾਂ ਔਰਤਾਂ ਮਰਹੱਟਿਆਂ ਨੂੰ ਡੱਕ ਦਿੰਦੀਆਂ ਰਹੀਆਂ, ਸਾਡੀਆਂ ਔਰਤਾਂ ਤਾਂ ਵਿਦੇਸ਼ੀ ਜਰਵਾਣਿਆਂ ਨਾਲ ਭਿੜਦੀਆਂ ਰਹੀਆਂ, ਪੰਜਾਬੀ ਕੋਲ ਤੁਸੀਂ ਕਿਹੜੀ ਪਰੰਪਰਾ ਨੂੰ ਅਪਣਾ ਲਿਆ। ਸੋ ਮੋਹਨ ਸਿੰਘ ਦੀ ਕਵਿਤਾ ਦੇ ਵਿੱਚ ਜਿਹੜੀ ਔਰਤ ਆ ਉਹ ਕੇਵਲ ਔਰਤ ਨਹੀਂ, ਮੋਹਨ ਸਿੰਘ ਆਪਣੀ ਨਜ਼ਮ ਦੇ ਵਿੱਚ ਔਰਤ ਦੇ ਮੈਟਾਫਰ ਨੂੰ ਆਪਣੇ ਦੌਰ ਦੇ ਮਸਲਿਆਂ ਲਈ ਵਰਤ ਲਿਆ। ਮਸਲਨ ਮੋਹਨ ਸਿੰਘ ਬੜਾ ਸਚੇਤ ਕਿਸਮ ਦਾ ਪੋਇਟ ਆ, ਕਾਂਗਰਸ ਲਹਿਰ ਨਾਲ ਜੁੜਿਆ ਰਿਹਾ, ਪ੍ਰਗਤੀਵਾਦੀ ਮੂਵਮੈਂਟ ਨਾਲ ਜੁੜਿਆ ਰਿਹਾ। ਮੋਹਨ ਸਿੰਘ ਦੇ ਸਾਹਮਣੇ ਇੱਕ ਸਵਾਲ ਸੀ ਕਿ ਦੁਨੀਆਂ ਦੀ ਮੁਕਤੀ, ਦੁਨੀਆਂ ਦੀ ਨਜ਼ਾਤ ਕਿਵੇਂ ਹੋਏਗੀ, ਤਾਂ ਮੋਹਨ ਸਿੰਘ ਉੱਤਰ ਕੀ ਦੇ ਰਿਹਾ, ਮੋਹਨ ਸਿੰਘ ਨਜ਼ਮ ਲਿਖ ਰਿਹਾ ਕੁੜੀ ਪੋਠੋ ਹਾਰਦੀ, ਦੇਖਣ ਨੂੰ ਰਵਾਨੀ ਰੰਗ ਦੀ ਨਜ਼ਮ ਲੱਗਦੀ ਆ ਕਿ ਮੋਹਨ ਸਿੰਘ ਉਸੇ ਕਿਸਮ ਦੀ ਗੱਲ ਕਰ ਰਿਹਾ ਜਿਵੇਂ ਵਰਡਸਵਰਥ ਡੈਫੋਡਿਲ ਦੀ ਗੱਲ ਕਰ ਰਿਹਾ ਜਾਂ ਜਿਹੜੀ ਸੋਲਟਰੀ ਰੀਪਰ ਦੀ ਗੱਲ ਹੋ ਰਹੀ ਆ, ਪਰ ਮੋਹਨ ਸਿੰਘ ਕੀ ਕਹਿ ਰਿਹਾ ਕਿ ਜਿਹੜੀ ਇਹ ਕੁੜੀ ਆ ਇੱਕ ਸ਼ਹਿਰੀ ਬਾਬੂ ਨਦੀ ਦੇ ਕਿਨਾਰੇ ਖੜਾ ਆ, ਡਰਦਾ ਆ ਵਿੱਚ ਕੁਦਰਤ ਤੋਂ, ਇੱਕ ਕੁੜੀ ਆਉਂਦੀ ਆ ਘਾਹ ਦੀ ਪੰਡ ਸਿਰ ਤੇ ਹੱਥ ਫੜਦੀ ਆ ਬਾਹਰ ਤਾਰ ਲਾ ਜਾਂਦੀ ਆ, ਉਹ ਕਦੇ ਹੁਣ ਵੀ ਯਾਦ ਆਉਂਦੀ ਆ। ਇਸ ਨਜ਼ਮ ਰਾਹੀਂ ਮੋਹਨ ਸਿੰਘ ਕਹਿਣਾ ਕੀ ਚਾਹੁੰਦਾ ਕਿ ਦੁਨੀਆਂ ਦੀ ਮੁਕਤੀ ਵਰਕਿੰਗ ਕਲਾਸ ਕਰੇਗੀ, ਉਹ ਵਰਕਿੰਗ ਕਲਾਸ ਜਿਹਦਾ ਚਿਹਰਾ ਕੰਮ ਨੇ ਇੰਨਾ ਧੁੰਦਲਾ ਕਰ ਦਿੱਤਾ ਕਿ ਸਾਨੂੰ ਨਜ਼ਰ ਨਹੀਂ ਆਉਂਦਾ। ਸਾਡੀ ਸਮਾਜਿਕ ਵਿਵਸਥਾ ਵਿੱਚ ਵਰਕਿੰਗ ਕਲਾਸ ਉਤਪਾਦਨ ਕਰਨ ਵਾਲੀ ਜਮਾਤ ਕਿਤੇ ਨਜ਼ਰ ਹੀ ਨਹੀਂ ਆਉਂਦੀ, ਨਜ਼ਰ ਤਾਂ ਉਹ ਆਉਂਦੇ ਨੇ ਜਿਹੜੇ ਕਿਸੇ ਉਤਪਾਦਨ ਨੂੰ ਸਾਂਭਣ ਵਾਲੇ ਨੇ, ਵੇਚਣ ਵਾਲੇ ਨੇ, ਵੱਟਣ ਵਾਲੇ ਨੇ। ਸੋ ਸੱਤਾਧਾਰੀ ਤਾਂ ਨਜ਼ਰ ਆਉਂਦੇ ਨੇ, ਮਜ਼ਦੂਰ ਤਾਂ ਨਜ਼ਰ ਹੀ ਨਹੀਂ ਆਉਂਦਾ। ਪਰ ਮੋਹਨ ਸਿੰਘ ਕੀ ਕਹਿ ਰਿਹਾ ਕਿ ਦੁਨੀਆਂ ਦਾ ਬੇੜਾ ਪਾਰ ਉਹ ਕੁੜੀ ਕਰੇਗੀ ਜਿਹੜੀ ਘਾਹ ਖੋਦ ਕੇ ਲਿਆਈ ਆ, ਜਿਹਦੇ ਸਿਰ ਤੇ ਘਾਹ ਦੀ ਪੰਡ ਆ, ਤੇ ਜਿਹੜੀ ਦੁਨੀਆਂ ਨੂੰ ਇੰਨੀ ਦੁਆ ਦਿੰਦੀ ਆ ਕਿ ਉਹ ਮੈਨੂੰ ਇਹ ਕਹਿ ਕੇ ਚਲੇਗੀ ਕਿ ਵੀਰਾ ਜੀ ਨਾ ਰਹੇ। ਮੋਹਨ ਸਿੰਘ ਸਿਰਸਾ ਸਾਹਿਬ ਅਗਰ ਅਸੀਂ ਕਰੇਗਾ ਇਸੇ ਤਰ੍ਹਾਂ, ਮੋਹਨ ਸਿੰਘ ਦੇ ਹੋਰ ਨਜ਼ਮ ਬਾਰੇ ਮੈਨੂੰ ਜੇ ਚਰਚਾ ਕਰ ਲੈਣ ਦਿਓ ਤਾਂ ਬਹੁਤ ਸਾਰੀ ਗੱਲ ਸਾਫ਼ ਹੋ ਜਾਏਗੀ। ਇਹ ਗੱਲ ਮੈਂ ਤੁਸੀਂ ਇਹ ਕਹਿਣਾ ਕੁੜੀ ਦੇ ਬਾਰੇ, ਬਾਕੀ ਕੰਮ ਕਰਨ ਵਾਲੇ ਅਸੀਂ ਅਗਰ ਉਹਨਾਂ ਦੀ ਇੱਕ ਕਿਤਾਬ ਇੱਕ ਪੋਇਮ ਦੇਖੀਏ ਜਾਗ ਜਾਗ ਉਹ ਜਵਾਨ, ਉਹ ਰੈਸਟ ਆਫ ਦ ਜਿੰਨੇ ਵੀ ਜਵਾਨ ਉੱਥੇ ਹੈਗੇ ਹੈ ਉਹਨਾਂ ਨੂੰ ਕਹਿ ਰਿਹਾ ਹੈ ਤੇਰੇ ਨਾਲ ਦੇ ਜੋ ਹਾਣੀ ਰੂਸੀ ਜਪਾਨੀ ਤੇ ਰਾਣੀ, ਉਹ ਉਸਨੂੰ ਉਸ ਪੋਇਮ ਨੂੰ ਤੁਸੀਂ ਕਿਸ ਖਾਨੇ ਚ ਪਾਉਂਦੇ ਹੋ? ਮੈਨੂੰ ਮਾਫ਼ ਕਰਿਓ, ਮੈਂ ਮੋਹਨ ਸਿੰਘ ਦੀ ਉਸ ਸਾਰੀ ਪੋਇਟਰੀ ਦਾ ਬਹੁਤਾ ਨੋਟਸ ਨਹੀਂ ਲੈ ਰਿਹਾ ਜਿਹੜੀ ਪੋਇਟਰੀ ਮੋਹਨ ਸਿੰਘ ਨੇ ਜਾਂ ਲਹਿਰਾਂ ਦੇ ਪ੍ਰਭਾਵ ਥੱਲੇ ਲਿਖੀ ਜਾਂ ਕਮਿਊਨਿਸਟ ਪਾਰਟੀਆਂ ਦੀਆਂ ਕਾਨਫਰੰਸਾਂ ਵਿੱਚ ਪੜ੍ਹਨ ਲਈ ਲਿਖੀ, ਚਾਹੇ ਉਹ ਹਾਲਗਾ ਦਾ ਗੀਤ ਹੋਵੇ, ਚਾਹੇ ਉਹ ਮੋਹਨ ਸਿੰਘ ਦੇ ਇਸ ਕਿਸਮ ਦੇ ਗੀਤ ਹੋਣ ਜਿਹੜੇ ਮੋਹਨ ਸਿੰਘ ਨੇ ਗੀਤਕ ਮਜਬੂਰੀ ਚ ਲਿਖੇ ਨੇ। ਡਾਕਟਰ ਸੁਖਦੇਵ ਛੱਡ ਦੇਵੇ ਜਿਹੜੀ ਨਿਰੀ ਪ੍ਰਚਾਰ ਆ ਦੋ ਟੋਟਾ ਦੇ ਟੋਟਕੀ, ਇਸ ਕਵਿਤਾ ਨੂੰ ਜੇ ਆਪਾਂ ਪਾਸੇ ਰਹਿਣ ਦੇਈਏ ਤਾਂ ਮੈਂ ਸਮਝਦਾ ਕਿ ਮੋਹਨ ਸਿੰਘ ਦੀ ਚਲੋ ਠੀਕ ਹੈ ਮੋਹਨ ਸਿੰਘ ਦੀ ਤਾਕਤ ਇਸ ਗੱਲ ਵਿੱਚ ਆ, ਮੋਹਨ ਸਿੰਘ ਦੀ ਸਾਰੀ ਤਾਕਤ ਇਸ ਗੱਲ ਵਿੱਚ ਆ ਕਿ ਮੋਹਨ ਸਿੰਘ ਆਪਣੇ ਯੁੱਗ ਦੇ ਗੰਭੀਰ ਤੋਂ ਗੰਭੀਰ ਸਿਧਾਂਤਕ ਮਸਲੇ ਨੂੰ, ਗੰਭੀਰ ਤੋਂ ਗੰਭੀਰ ਰਾਜਸੀ ਤੇ ਆਰਥਿਕ ਮਸਲੇ ਨੂੰ ਪੇਸ਼ ਕਰਦਾ ਹੈਗਾ ਔਰਤ ਦੀ ਮੈਟਾਫਰ ਰਾਹੀਂ ਜਾਂ ਖੂਬਸੂਰਤ ਚਿੰਨਕਾਰੀ ਰਾਹੀਂ ਪੇਸ਼ ਕਰਦਾ। ਮਸਲਨ ਮੋਹਨ ਸਿੰਘ ਦੇ ਇੱਕ ਗੀਤ ਨੂੰ ਲੈ ਕੇ ਅਸੀਂ ਇਸ ਕਿਸਮ ਦੀਆਂ ਧਾਰਨਾ ਵੀ ਫੈਲਾਈਆਂ ਕਿ ਅੱਜ ਕੋਈ ਆਇਆ ਸਾਡੇ ਵਿਹੜੇ ਇਹ ਗੀਤ ਅੰਮ੍ਰਿਤਾ ਦੇ ਆਉਣ ਤੇ ਲਿਖਿਆ ਮੋਹਨ ਸਿੰਘ ਨੇ, ਮੋਹਨ ਸਿੰਘ ਦੇ ਅੰਮ੍ਰਿਤਾ ਦੇ ਰਵਾਸ ਨਾਲ ਬੜੇ ਕਿੱਸੇ ਜੋੜਦੇ ਸੀ, ਜਾਂ ਕੁੱਝ ਲੋਕ ਇਹ ਕਹਿੰਦੇ ਕਿ ਅੰਮ੍ਰਿਤਾ ਦੀ ਖਾਤਾ ਆ। ਅਸਲ ਤੇ ਗੀਤ ਪੜ੍ਹ ਕੇ ਦੇਖੋ ਮੋਹਨ ਸਿੰਘ ਕਹਿ ਕੀ ਰਿਹਾ। ਮੋਹਨ ਸਿੰਘ ਉਹ ਗੀਤ ਲਿਖ ਰਿਹਾ 47 ਦੇ ਆਸ ਪਾਸ, 47 ਤੋਂ ਬਾਅਦ ਲਿਖ ਰਿਹਾ ਮੋਹਨ ਸਿੰਘ ਗੀਤ 1947 ਤੋਂ ਬਾਅਦ। ਲੱਗਦਾ ਇੰਝ ਕਿ ਜਿਵੇਂ ਮੋਹਨ ਸਿੰਘ ਕਿਸੇ ਪ੍ਰੇਮੀ ਦੀ ਆਉਣ ਦੀ ਗੱਲ ਕਰ ਰਿਹਾ, ਅਸਲ ਚ ਮੋਹਨ ਸਿੰਘ ਪ੍ਰੇਮੀ ਦੀ ਗੱਲ ਨਹੀਂ ਕਰ ਰਿਹਾ, ਮੋਹਨ ਸਿੰਘ ਏਸ਼ੀਆ ਵਿੱਚ ਆ ਰਹੀ ਨਵੀਂ ਚੇਤਨਾ ਦੀ ਗੱਲ ਕਰ ਰਿਹਾ, ਜਿਹਨੂੰ ਮੋਹਨ ਸਿੰਘ ਕਹਿ ਰਿਹਾ ਪੁੱਛੋ ਨਾ ਇਹ ਕੌਣ ਕਿੱਥੋਂ ਆਇਆ, ਤੱਕੋ ਨੀ ਇਹਦਾ ਰੂਪ ਭਲਾ ਸਭ ਝੇੜੇ। ਉਹ ਮੋਹਨ ਸਿੰਘ ਦਾ ਗੀਤ ਨਾ ਅੰਮ੍ਰਿਤਾ ਬਾਰੇ ਆ, ਨਾ ਅੰਮ੍ਰਿਤਾ ਜਾਂ ਕਿਸੇ ਹੋਰ ਪ੍ਰੇਮੀ ਦੇ ਖਤ ਬਾਰੇ ਆ, ਉਹ ਮੋਹਨ ਸਿੰਘ ਦਾ ਗੀਤ ਉਸ ਨਵੀਂ ਚੇਤਨਾ ਬਾਰੇ ਆ ਜਿਹੜੀ ਯੂਰਪ ਦੇ ਨਾਲ ਨਾਲ ਏਸ਼ੀਆ ਵਿੱਚ ਵੀ ਆਉਣੀ ਸ਼ੁਰੂ ਹੋ ਜਾਂਦੀ ਆ, ਜਿਹਨੂੰ ਮੋਹਨ ਸਿੰਘ ਕਹਿ ਰਿਹਾ ਸਾਡੇ ਵਿਹੜੇ ਵੀ ਇਹ ਜਿਹੜਾ ਨਵਾਂ ਪ੍ਰਾਹੁਣਾ ਹੈ, ਇਹ ਪ੍ਰਾਹੁਣਾ ਦੇਖਣ ਨੂੰ ਇੰਝ ਲੱਗਦਾ ਆ ਕਿ ਇਹ ਪ੍ਰਾਹੁਣਾ ਕੋਈ ਔਰਤ ਆ, ਕਿਉਂਕਿ ਜਦੋਂ ਮੋਹਨ ਸਿੰਘ ਕਹਿੰਦਾ ਕਿ ਚੁੰਮੋ ਨੀ ਅੱਜ ਹੱਥ ਕੰਬੇ ਦੀਆਂ ਕਲੀਆਂ, ਧੋਵੋ ਨੀ ਅੱਜ ਪੈਰ ਮੱਖਣ ਦੇ ਪੇੜੇ, ਪੁੱਛੋ ਨਾ ਇਹ ਕੌਣ ਕਿੱਥੋਂ ਆਇਆ, ਤੱਕੋ ਨੀ ਇਹਦਾ ਰੂਪ ਭਲਾ ਸਭ ਕਿਹੜੇ। ਸੋ ਮੋਹਨ ਸਿੰਘ ਦੀ ਕਵਿਤਾ ਦਾ ਜਿਹੜਾ ਸਾਨੂੰ ਅਸੈਂਸ ਸਮਝ ਲੈਣਾ ਚਾਹੀਦਾ ਆ ਕਿ ਮੋਹਨ ਸਿੰਘ ਗੱਲ ਭਾਵੇਂ ਇਸ਼ਕ ਦੇ ਮੈਟਾਫਰ ਵਿੱਚ ਕਰੇ, ਰੋਮਾਨੀ ਮੈਟਾਫਰ ਦੇ ਵਿੱਚ ਕਰੇ, ਜਾਂ ਮੋਹਨ ਸਿੰਘ ਕੇਂਦਰ ਚ ਔਰਤ ਨੂੰ ਰੱਖ ਕੇ ਗੱਲ ਕਰੇ, ਮੋਹਨ ਸਿੰਘ ਆਪਣੇ ਯੁੱਗ ਦੇ ਮਸਲਿਆਂ ਨੂੰ ਇਸੇ ਤਰ੍ਹਾਂ ਨਜਿੱਠ ਰਿਹਾ, ਕਿਉਂਕਿ ਮੋਹਨ ਸਿੰਘ ਤੋਂ ਪਹਿਲਾਂ ਤੁਸੀਂ ਕਾਫੀ ਕੰਮ ਕੀਤਾ ਹੈ, ਇੱਕ ਆਸਪੈਕਟ ਜਿਹੜਾ ਹੈਗਾ ਬਹੁਤ ਵੱਡਾ ਆਸਪੈਕਟ ਹੈਗਾ ਉਹ ਨਨਕਾਇਨ ਤੇ ਹੈਗਾ, ਮੈਂ ਚਾਹਾਂਗਾ ਪਲੀਜ਼ ਸਾਨੂੰ ਤੁਸੀਂ ਨਨਕਾਇਨ ਦੇ ਬਾਰੇ ਕੁਝ ਦੱਸੋ ਬਰਾੜ ਸਾਹਿਬ।
चौधरी साहब, सब तो पहला तो तुहाडा धन्नवाद, पोठोहारी एसोसीएशन का धन्नवाद। वह धन्नवाद इस करके भी कि तुसी मोहन सिंह जी नूं याद कीता, सानू करवाया। सब तो वड्डा इस करके भी धन्नवाद कि एक लंबे लॉकडाउन तो बाद कुछ वह चेहरे भी देखने नूं मिले कि जिहड़े चेहरे पहलां नालों कुछ बदले हुए ने। ये बदले की गल मैं इस करके की है कि मोहन सिंह का भी जिहड़ा काव विकास आ निरंतर बदलता रहा है। वह कहिंदा मैं पल पल रंग वटावां, ते अज मैं अज कुछ दोस्तों नूं देख रहा सी कि उन्होंने भी कुछ रंग वटाया होया है। रंग वटाया होया उत्थे शायद विचारधारा की गल होवे, इत्थे वालां की गल नहीं गी, इत्थे वैसे लाइट मूड दे विच गल सी। ਤੁਸੀਂ ਕਿਹਾ ਕਿ ਨਨਕਾਇਣ ਬਾਰੇ ਗੱਲ ਕਰੀਏ, ਤੇ ਨਨਕਾਇਣ ਬਾਰੇ ਗੱਲ ਕਰਨ ਤੋਂ ਪਹਿਲਾਂ ਥੋੜਾ ਜਿਹਾ ਮੈਂ ਇੱਕ ਗੱਲ ਕਰਨੀ ਚਾਹੁੰਦਾ ਸੀਗਾ ਕਿ ਮੋਹਨ ਸਿੰਘ ਜੀ ਨੂੰ ਭਾਵਾਂ ਅੱਜ ਪੋਠੋਹਾਰੀ ਐਸੋਸੀਏਸ਼ਨ ਯਾਦ ਕਰ ਰਹੀ ਆ, ਭਾਵਾਂ ਉਹ ਪੋਠੋਹਾਰ ਦੇ ਖਿੱਤੇ ਵਿੱਚ ਜੰਮਿਆ ਪਲਿਆ ਸੀ, ਪਰ ਉਹ ਸਾਰੇ ਪੰਜਾਬ ਦਾ ਸ਼ਾਇਰ ਸੀ ਕਿ ਉਹ ਪੋਠੋਹਾਰ ਵਿੱਚ ਵੀ ਰਿਹਾ, ਮਾਝੇ ਦੇ ਵਿੱਚ, ਉਹ ਲਾਹੌਰ ਦੇ ਵਿੱਚ ਵੀ ਰਿਹਾ, ਅੰਮ੍ਰਿਤਸਰ 'ਚ ਵੀ ਰਿਹਾ, ਜਲੰਧਰ ਵੀ ਰਹੇ, ਲੁਧਿਆਣੇ ਵੀ ਰਹੇ, ਤੇ ਜਿੱਥੇ ਹੁਣ ਇਸ ਵੇਲੇ ਮੈਂ ਰਹਿ ਰਿਹਾ ਪਟਿਆਲੇ ਵੀ ਰਹੇ, ਤੇ ਬਾਅਦ ਦੇ ਵਿੱਚ ਉਹ ਲੁਧਿਆਣੇ ਲੰਮਾ ਸਮਾਂ ਰਹੇ, ਤੇ ਇੱਕ ਤਰ੍ਹਾਂ ਨਾਲ ਕਿਹਾ ਜਾ ਸਕਦਾ ਕਿ ਉਹ ਸ਼ਾਇਦ ਉਸ ਪੀੜ੍ਹੀ ਦੇ ਹੀ ਕਵੀ ਸੀਗੇ ਕਿ ਜਿਹੜੇ ਸਾਨੂੰ ਪਾਕਿਸਤਾਨ ਦੀ ਧਰਤੀ ਨਾਲ, ਜਿਹਨੂੰ ਹੁਣ ਅਸੀਂ ਪਾਕਿਸਤਾਨ ਕਹਿੰਦੇ ਹਾਂ ਜਾਂ ਜਿਹਨੂੰ ਅਸੀਂ ਲਹਿੰਦਾ ਪੰਜਾਬ ਕਹਿੰਦੇ ਹਾਂ, ਉਹਦੇ ਨਾਲ ਜੋੜਦੇ ਆ। ਉਸ ਮਹਿਫਲ ਦੇ ਵਿੱਚ ਅੱਜ ਨਬੀਲਾ ਜੀ ਦਾ ਹਾਜ਼ਰ ਹੋਣਾ ਵੀ ਇਸ ਗੱਲ ਦਾ ਪ੍ਰਮਾਣ ਸੀ। ਮੈਂ ਦੇਖ ਰਿਹਾ ਸੀਗਾ ਕਿ ਕੁਝ ਦੋਸਤ ਪਾਕਿਸਤਾਨ ਤੋਂ ਹੋਰ ਵੀ ਜੁੜੇ ਹੋਏ ਨੇ ਕਿ ਉਸ ਧਰਤੀ ਦੇ ਨਾਲ ਜੁੜੇ ਹੋਏ ਉਹ ਸ਼ਾਇਰ ਕਿ ਜਿਹੜਾ ਦੇ ਨਾਲ ਦੋਹੇ ਪੰਜਾਬਾਂ ਦੇ ਜਿਹੜੇ ਪਾਠਕ, ਸਰੋਤੇ, ਦਰਸ਼ਕ ਜੁੜ ਸਕਦੇ ਆ। ਕਿਉਂਕਿ ਉਸ ਤੋਂ ਬਾਅਦ ਇਹ ਨਹੀਂ ਕਿ ਸ਼ਾਇਰ ਇੱਧਰ ਵੀ ਹੋਏ, ਸ਼ਾਇਰ ਉੱਧਰ ਵੀ ਹੋਏ, ਪਰ ਉਸ ਤਰ੍ਹਾਂ ਦੀ ਜਿਹੜੀ ਮੁਹੱਬਤ ਆ, ਜਿਹੜੀ ਅੰਮ੍ਰਿਤਾ ਪ੍ਰੀਤਮ ਮੋਹਨ ਸਿੰਘ ਪੀੜ੍ਹੀ ਨੂੰ ਮਿਲੀ, ਉਹ ਇੱਕ ਵੱਖਰੇ ਕਿਸਮ ਦਾ ਇੱਕ ਇਤਿਹਾਸਕ ਮਕਾਮ ਵਾਲੀ ਉਹ ਹੈ। ਦੂਸਰੀ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੀ ਉਹ ਇਹ ਕਰਨੀ ਚਾਹੁੰਦਾ ਸੀਗਾ ਕਿ ਬਹੁਤ ਵਾਰੀ ਅਸੀਂ ਕੁਝ ਚੀਜ਼ਾਂ 'ਚ ਆਪੇ ਹੀ ਵਿਰੋਧ ਥਾਪ ਲੈਂਦੇ ਹਾਂ, ਜਿਹੜੇ ਕਿਵੇਂ ਵਿਰੋਧ ਨਹੀਂ ਹੁੰਦੇ, ਕਦੇ ਇਸ਼ਕ ਹਕੀਕੀ ਤੇ ਇਸ਼ਕ ਮਜਾਜੀ ਵਿੱਚ ਥਾਪ ਲੈਂਦੇ ਹਾਂ, ਕਦੇ ਲੌਕਿਕ ਤੇ ਅਲੌਕਿਕ ਵਿੱਚ ਥਾਪ ਲੈਂਦੇ ਹਾਂ, ਤੇ ਇਸੇ ਤਰ੍ਹਾਂ ਹੀ ਕਦੇ ਕਦੇ ਅਸੀਂ ਕ੍ਰਾਂਤੀ ਦੇ ਵਿੱਚ ਤੇ ਮੁਹੱਬਤ ਦੇ ਵਿੱਚ ਵਿਰੋਧ ਥਾਪ ਲੈਂਦੇ ਹਾਂ, ਜਦੋਂ ਕਿ ਮੁਹੱਬਤ ਕਰਦੇ ਹਾਂ ਬੰਦਾ ਕ੍ਰਾਂਤੀਕਾਰੀ ਵੀ ਹੋ ਸਕਦਾ ਹੈ ਤੇ ਕ੍ਰਾਂਤੀਕਾਰੀ ਬੰਦੇ ਨੂੰ ਮੁਹੱਬਤ ਵੀ ਹੋ ਸਕਦੀ ਹੈ। ਮੋਹਨ ਸਿੰਘ ਦੇ ਸਮੇਂ ਦੇ ਆਲੋਚਕ ਵੀ ਤੇ ਖੁਦ ਮੋਹਨ ਸਿੰਘ ਵੀ ਸ਼ਾਇਦ ਕਿਤੇ ਇਸ ਦਵੰਧ ਦੇ ਸ਼ਿਕਾਰ ਸੀ ਕਿ ਜਾਂ ਕ੍ਰਾਂਤੀ ਹੋਊਗੀ ਤੇ ਜਾਂ ਮੁਹੱਬਤ ਹੋਊਗੀ। ਉਹ ਚਾਹੇ ਉਹ ਇਹ ਆ ਕੇ ਵੀ ਮਿੱਤਰਾਂ ਦਾ ਗਮ ਬਣ ਗਿਆ, ਚਾਹੇ ਅਸੀਂ ਇਸ ਸ਼ੇਅਰ ਨੂੰ ਲੈ ਲਈਏ, ਚਾਹੇ ਅਸੀਂ ਇਸ ਕਿਸਮ ਦੀਆਂ ਗੱਲਾਂ ਨੂੰ ਲੈ ਲਈਏ ਕਿ ਮੇਰਾ ਹੁਣ ਜਿਹੜਾ ਮਾਣ ਆ ਉਹ ਸਮਾਜਿਕ ਗੱਲਾਂ ਵੱਲ ਵਧੇਰੇ ਆ, ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਜਿਹੜਾ ਵਿਰੋਧ ਆ ਉਹ ਕਿਸੇ ਯੁੱਗ ਦੇ ਵਿੱਚ ਠੀਕ ਹੋਊਗਾ। ਮੇਰਾ ਖਿਆਲ ਹੈ ਕਿ ਇਹਨਾਂ ਵਿੱਚ ਕੋਈ ਵਿਰੋਧ ਨਹੀਂ ਹੁੰਦਾ ਗਾ, ਜਿਵੇਂ ਸਿਰਸਾ ਜੀ ਨੇ ਵੀ ਪਾਬਲੋ ਨਰੂਦੋ ਦੇ ਹਵਾਲੇ ਨਾਲ ਗੱਲ ਕੀਤੀ। ਦੂਸਰੀ ਜਿਹੜੀ ਗੱਲ ਹੈਗੀ ਆ ਕਿ ਹਰੇਕ ਜਿਹੜਾ ਸ਼ਾਇਰ ਆ ਜਿੱਥੋਂ ਪੈਦਾ ਹੋਇਆ ਹੁੰਦਾ ਉੱਥੋਂ ਦਾ ਉਹਦੇ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ, ਅਤੇ ਜਦੋਂ ਅਸੀਂ ਮੋਹਨ ਸਿੰਘ ਦੀ ਕਵਿਤਾ ਨੂੰ ਪੜ੍ਹਦੇ ਹਾਂ ਤਾਂ ਬਹੁਤ ਸਾਰੀਆਂ ਕਵਿਤਾਵਾਂ ਹੈਗੀਆਂ ਜਿਹੜੀਆਂ ਉਹਨਾਂ ਦੀਆਂ ਕਹਿ ਲਓ ਕਿ ਕੇਂਦਰੀ ਪੰਜਾਬੀ ਦੇ ਨੇੜੇ ਆ, ਪਰ ਜਦੋਂ ਅਸੀਂ ਉਹਨਾਂ ਦੀਆਂ ਉਹ ਕਵਿਤਾਵਾਂ ਦੇਖਦੇ ਹਾਂ, ਖਾਸ ਕਰਕੇ ਜਦੋਂ ਉਹ ਗੀਤਾਂ ਵੱਲ ਪਰਤਦੇ ਆ ਤੇ ਉਦੋਂ ਹੀ ਉਹ ਪੋਠੋਹਾਰੀ ਰੰਗ ਵਿੱਚ ਵਧੇਰੇ ਰੰਗੇ ਜਾਂਦੇ ਆ। ਤੇ ਜਦੋਂ ਮੈਂ ਨਨਕਾਇਣ ਪੜ੍ਹਦਾ ਪਿਆ ਤੇ ਮੈਨੂੰ ਇਹ ਲੱਗਦਾ ਕਿ ਨਨਕਾਇਣ ਵਿੱਚ ਬਹੁਤ ਸਾਰੇ ਜਿਹੜੀ ਸ਼ਬਦਾਵਲੀ ਅਜਿਹੀ ਆ ਕਿ ਜਿਹੜੀ ਪੋਠੋਹਾਰ ਦੇ ਖਿੱਤੇ ਨਾਲ ਸੰਬੰਧ ਰੱਖਦੀ ਆ, ਕਿਉਂਕਿ ਵੱਡਕਾਰੀ ਰਚਨਾ ਦੇ ਵਿੱਚ ਅਕਸਰ ਹੀ ਆਪਣੇ ਜਿਹੜੇ ਇਲਾਕੇ ਦੀ ਸ਼ਬਦਾਵਲੀ ਆ ਉਹ ਵਧੇਰੇ ਆ ਜਾਂਦੀ ਆ ਜਾਂ ਆ ਜਾਣੀ ਚਾਹੀਦੀ ਵੀ ਹੈਗੀ ਆ। ਜਦੋਂ ਅਸੀਂ ਨਨਕਾਇਣ ਦੀ ਗੱਲ ਕਰਦੇ ਹਾਂ ਤਾਂ ਮੈਂ ਨਨਕਾਇਣ ਬਾਰੇ ਗੱਲ ਕਰਨ ਤੋਂ ਵੀ ਪਹਿਲਾਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮਹਾਂਕਾਵ ਨੇ, ਜਿਹੜੇ ਮਹਾਂਕਾਵ ਆ, ਚਾਹੇ ਉਹ ਸਾਡਾ ਰਮਾਇਣ ਹੋਵੇ ਤੇ ਚਾਹੇ ਮਹਾਂਭਾਰਤ ਹੋਵੇ, ਅਸੀਂ ਭਾਰਤ ਦੇ ਵਿੱਚ ਦੋ ਇਹਨਾਂ ਨੂੰ ਵੱਡੇ ਮਹਾਂਕਾਵ ਪੁਰਾਣੇ ਮੰਨਦੇ ਹਾਂ ਸੰਸਕ੍ਰਿਤ ਦੇ, ਤੇ ਇਸੇ ਤਰ੍ਹਾਂ ਹੀ ਅਸੀਂ ਜਦੋਂ ਮਹਾਂਕਾਵ ਪੱਛਮ ਦੀ ਗੱਲ ਕਰਦੇ ਹਾਂ ਤੇ ਉਦੋਂ ਹੋਮਰ ਦੀ ਓਡੀਸੀ ਦੀ ਗੱਲ ਕਰਦੇ ਹੈਗੇ ਹਾਂ ਜਾਂ ਇਲੀਅਡ ਦੀ ਗੱਲ ਕਰਦੇ ਹੈਗੇ। ਉਸ ਤੋਂ ਬਾਅਦ ਵੀ ਭਾਵਾਂ ਦਾਂਤੇ ਵਰਗਿਆਂ ਦੇ ਤੇ ਮਿਲਟਨ ਵਰਗੇ ਦੇ ਸੰਗ੍ਰਹਿਾਂ ਦੀ ਵੀ ਗੱਲ ਕਰਦੇ ਹਾਂ, ਉੱਪਲ ਸਾਹਿਬ ਇਹਨਾਂ ਬਾਰੇ ਜ਼ਿਆਦਾ ਜਾਣਦੇ ਨੇ। ਪਰ ਜਿੱਥੋਂ ਤੱਕ ਗੱਲ ਹੈਗੀ ਆ ਕਿ ਨਨਕਾਇਣ ਦਾ ਜਿਹੜੀ ਧੁਨੀ ਉਚਾਰਨ ਹੀ ਸਾਨੂੰ ਇਸ ਗੱਲ ਵੱਲ ਸੰਕੇਤ ਕਰਦਾ ਕਿ ਇਹ ਰਮਾਇਣ ਵਾਂਗ ਹੀ ਨਨਕਾਇਣ ਆ, ਤੇ ਦੂਸਰਾ ਇਹ ਕਿ ਇਹ ਜਦੋਂ ਅਸੀਂ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹਾਂ, ਤੁਹਾਡੇ ਨਾਲ ਤਾਂ ਇਹ ਗੱਲ ਕਰਨ ਵਾਲੀ ਨਹੀਂ, ਪਰ ਆਮ ਅਸੀਂ ਪੜ੍ਹਾਉਂਦੇ ਹਾਂ ਕਿ ਉਹਦੇ ਵਿੱਚ ਸਰਗਾਂ 'ਚ ਵੰਡੀ ਹੁੰਦੀ ਆ, ਛੰਦ ਦੇ ਵਿੱਚ ਹੁੰਦੀ ਆ, ਉਹਦੇ ਵਿੱਚ ਨਾਇਕ ਦੇ ਗੁਣ ਹੁੰਦੇ ਆ,
ਤਾਂ ਜਦੋਂ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਕੀ ਨਾਇਕ ਦੇ ਗੁਣ ਸੀ ਤੇ ਜਦੋਂ ਇਹ ਲਿਖੀ ਗਈ ਉਦੋਂ ਇਹ ਕਿਸ ਪ੍ਰਸੰਗ ਵਿੱਚ ਸਮਝੀ ਗਈ ਤੇ ਅੱਜ ਅਸੀਂ ਕਿਸ ਪ੍ਰਸੰਗ ਵਿੱਚ ਸਮਝਣੀ। ਜਿਸ ਸਮੇਂ ਨਨਕਾਇਣ ਲਿਖੀ ਗਈ ਉਸ ਸਮੇਂ ਜਿੱਡੇ ਵੱਡੇ ਮੋਹਨ ਸਿੰਘ ਜੀ ਸ਼ਾਇਰ ਸੀ ਤੇ ਜਿੱਡੀ ਵੱਡੀ ਇਹ ਰਚਨਾ ਹੈ, ਉਸ ਸਮੇਂ ਇਹਦਾ ਉਹ ਮੁੱਲ ਨਹੀਂ ਪਿਆ, ਇਹਦਾ ਉਹ ਮੁੱਲ ਨਹੀਂ ਪਿਆ ਜੋ ਇਹਦਾ ਮੁੱਲ ਪੈਣਾ ਚਾਹੀਦਾ ਸੀ। ਤੋ ਅਸੀਂ ਸਾਰੇ ਜਾਣਦੇ ਹੈਗੇ ਹਾਂ ਕਿ ਨਾਨਕ ਪਾਤਸ਼ਾਹ ਦਾ ਸ਼ਤਾਬਦੀ ਮਨਾਈ ਜਾ ਰਹੀ ਸੀਗੀ, 500 ਸ਼ਤਾਬਦੀ 500ਵਾਂ ਸਾਲ ਮਨਾਇਆ ਜਾ ਰਿਹਾ ਸੀਗਾ, ਤਾਂ ਉਦੋਂ 1469 ਦੇ ਵਿੱਚ ਇਹ ਸਮਾਂ ਸੀਗਾ। ਤੇ ਉਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ, ਜਿਸ ਯੂਨੀਵਰਸਿਟੀ ਨੂੰ ਮੈਂ ਹੁਣ ਅੱਜ ਕੱਲ੍ਹ ਬਿਲੋਂਗ ਕਰਦਾ, ਉੱਥੇ ਫੈਸਲਾ ਕੀਤਾ ਗਿਆ ਕਿ ਇੱਕ ਰਚਨਾ ਲਿਖਾਈ ਜਾਵੇ, ਤਾਂ ਮੋਹਨ ਸਿੰਘ ਜੀ ਨੇ ਰਚਨਾ ਲਿਖਤੀ ਤੇ ਇਹ 72-73 ਦੇ ਵਿੱਚ ਸਾਡੇ ਸਾਹਮਣੇ ਆ ਗਈ। ਹੁਣ ਸਾਡੇ ਸਾਹਮਣੇ ਮਸਲਾ ਇਹ ਹੈ ਕਿ ਉਸ ਸਮੇਂ ਨੂੰ ਓਨਾ ਪਿਆਰ ਸਤਿਕਾਰ ਓਨਾ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ। ਤਾਂ ਉਹਦੇ ਮੈਂ 2-3 ਕਾਰਨ ਸਮਝਦਾ। ਇਹ ਪਹਿਲਾ ਕਾਰਨ ਤਾਂ ਮੈਂ ਇਹ ਸਮਝਦਾ ਕਿ ਇੱਕ ਗੱਲ ਤੇ ਕਿ ਉਸ ਸਮੇਂ ਜਿਹੜਾ ਪ੍ਰਗਤੀਵਾਦ ਤੇ ਰਮਾਂਸਵਾਦ ਨਾਲੋਂ ਮੋਹ ਟੁੱਟ ਰਿਹਾ ਸੀ, ਤੇ ਵੱਡੀ ਪੱਧਰ ਤੇ ਜਸਵੀਰ ਸਿੰਘ ਆਹਲੂਵਾਲੀਏ ਵਰਗੇ ਜਿਹੜੇ ਸੱਜਣ ਸੀਗੇ ਉਹ ਪ੍ਰਯੋਗਸ਼ੀਲ ਦਾ ਰੌਲਾ ਪਾ ਰਹੇ ਸੀ। ਦੂਸਰੇ ਪਾਸੇ ਸ਼ਿਵ ਕੁਮਾਰ ਇੱਕ ਵੱਡਾ ਸ਼ਾਇਰ ਆ ਜਿਹੜਾ ਉਹ ਲੂਣਾ ਲਿਖ ਕੇ ਪੁਰਾਤਨ ਪਰੰਪਰਾ ਤੋਂ ਚੱਲੀਆਂ ਆ ਰਹੀਆਂ ਕਲਾਸੀਕਲ ਜਿਹੜੀਆਂ ਸਾਡੀਆਂ ਮਿੱਥਾਂ ਨੇ ਉਹਨਾਂ ਦਾ ਭੰਜਨ ਕਰ ਰਿਹਾ ਸੀ। ਤੇ ਉਸ ਸਮੇਂ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੇ ਆਲੇ ਦੁਆਲੇ ਮਿੱਥ ਮੰਡਣ ਆ ਉਹ ਕਰਨ ਵਾਲਾ ਵਿਅਕਤੀ ਜਿਹੜਾ ਉਹਨਾਂ ਪ੍ਰਵਾਨ ਨਹੀਂ ਪੈ ਸਕਦਾ ਸੀ। ਤੇ ਦੂਸਰਾ ਜਿਹੜਾ ਹੈਗਾ ਕਿ ਵੱਡੀ ਪੱਧਰ ਤੇ ਹੀ ਉਸ ਸਮੇਂ ਜਿਹੜੇ ਨਵੇਂ ਸ਼ਾਇਰ ਨੇ, ਚਾਹੇ ਉਹ ਸ਼ਿਵ ਕੁਮਾਰ ਹੋਣ, ਚਾਹੇ ਹਰਭਜਨ ਸਿੰਘ ਹੋਣ, ਚਾਹੇ ਪਾਸ਼ ਹੋਵੇ, ਚਾਹੇ ਪਾਤਰ ਹੋਵੇ, ਇਹਨਾਂ ਦਾ ਇੱਕ ਜਲੌ ਪ੍ਰਗਟ ਹੋ ਰਿਹਾ ਸੀ। ਇੱਥੋਂ ਤੱਕ ਕਿ ਉਹ ਕਿਸੇ ਸੁਰਜੀਤ ਪਾਤਰ ਜੀ ਇੱਕ ਲੇਖ ਦੇ ਵਿੱਚ ਲਿਖਦੇ ਆ ਕਿ ਕਿਸੇ ਸਮੇਂ ਉਹਨਾਂ ਨੇ ਇਹ ਵੀ ਇਤਰਾਜ਼ ਕੀਤਾ ਸੀਗਾ ਕਿ ਹਰਭਜਨ ਸਿੰਘ ਜੀ ਜਿਹੜੇ ਅਧਰੈਣੀ ਦੇ ਵਿੱਚ ਮੈਨੂੰ ਸਮਰਪਿਤ ਕਰਦੇ ਆ, ਅੱਜ ਉਹ ਵੀ ਮੇਰੇ ਤੋਂ ਬੇਮੁੱਖ ਹੋ ਗਏ। ਤਾਂ ਉਹ ਸਮਾਂ ਇਹ ਸੀ ਕਿ ਜਿਸ ਸਮੇਂ ਮੈਂ ਕਿ ਪਾਸ਼ ਨੇ ਇਸ ਕਿਸਮ ਦੀਆਂ ਲਾਈਨਾਂ ਵੀ ਲਿਖਤੀਆਂ ਕਿ ਹੋ ਸਕਦਾ ਸਮੇਂ ਦਾ ਜਿਹੜਾ ਪੀਲੂ ਸ਼ਾਇਰ ਆ ਉਹ ਕਿਰਾਏ ਤੇ ਸ਼ਤਾਬਦੀ ਦੀਆਂ ਨਜ਼ਮਾਂ ਲਿਖਦਾ ਰਵੇ। ਇਹਨਾਂ ਪ੍ਰਸੰਗਾਂ ਦੇ ਵਿੱਚ ਕਿ ਉਸ ਸਮੇਂ ਜੁਝਾਰ ਕਵਿਤਾ ਚੜ ਰਹੀ ਸੀ, ਪ੍ਰਯੋਗਸ਼ੀਲ ਲਹਿਰ ਆਪਦਾ ਅਸਰ ਦਿਖਾ ਚੁੱਕੀ ਸੀ, ਹਰਭਜਨ ਸਿੰਘ ਜੀ ਸਟੇਜ ਤੇ ਆ ਚੁੱਕੇ ਸੀ, ਤੇ ਇਸ ਲਹਿਰ ਨੂੰ ਥੱਕੀ ਹਾਰੀ ਪੁਰਾਣੀ ਲਹਿਰ ਕਿਹਾ ਜਾ ਰਿਹਾ ਸੀਗਾ ਪ੍ਰਗਤੀਵਾਦੀ ਰਮਾਂਸਵਾਦ ਨੂੰ। ਤਾਂ ਉਸ ਸਥਿਤੀ ਵਿੱਚ ਨਨਕਾਇਣ ਦਾ ਉਹ ਮੁੱਲ ਨਹੀਂ ਪਿਆ ਕਿ ਜੋ ਪੈਣਾ ਚਾਹੀਦਾ। ਹਜੇ ਵੀ ਮਤਲਬ ਕਿ ਅਸੀਂ ਭਾਈ ਵੀਰ ਸਿੰਘ ਦੇ ਮਾ ਕੇ ਰਾਣਾ ਸੂਰਜ ਸਿੰਘ ਨੂੰ ਹੀ ਚੱਕੀ ਫਿਰਦੇ ਹਾਂ, ਜਦੋਂ ਕਿ ਮੈਨੂੰ ਲੱਗਦਾ ਹੈ ਕਿ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਤੇ ਹੀ ਲਿਖੇ ਮਹਾਂਕਾਵਿ, ਚਾਹੇ ਉਹ ਮਹਿਬੂਬ ਸਾਹਿਬ ਦਾ ਹੋਵੇ, ਚਾਹੇ ਤੁਲਸੀ ਦਾ ਹੋਵੇ, ਉਹਨਾਂ ਦੇ ਮੁਕਾਬਲੇ ਜਦੋਂ ਅਸੀਂ ਰੱਖਦੇ ਹਾਂ ਤਾਂ ਸੱਚਮੁੱਚ ਹੀ ਇਹ ਰਚਨਾ ਬਹੁਤ ਵੱਡੀ ਸੀ। ਕਿਸ ਕਾਰਨ ਕਰਕੇ ਵੱਡੀ ਸੀ? ਪਹਿਲਾ ਕਾਰਨ ਤਾਂ ਇਹ ਕਰਕੇ ਵੱਡੀ ਸੀ ਕਿ ਜਿਹੜਾ ਰੂਪਕ ਪੱਖੋਂ ਕਿਸੇ ਮਹਾਂਕਾਵਿ ਦੇ ਜਿੰਨੇ ਵੀ ਲੱਛਣ ਹੋਣੇ ਚਾਹੀਦੇ ਆ ਕਿ ਵੱਡਾ ਵਿਸ਼ਾ ਹੋਵੇ, ਨਾਇਕ ਹੋਵੇ, ਵਾਤਾਵਰਨ ਦਾ ਚਿਤਰਨ ਹੋਵੇ, ਉਹਨਾਂ ਸਾਰਿਆਂ ਨੂੰ ਮੋਹਨ ਸਿੰਘ ਨੇ ਬਹੁਤ ਹੀ ਖੂਬਸੂਰਤੀ ਦੇ ਨਾਲ ਨਿਭਾਇਆ ਹੋਇਆ। ਦੂਸਰੀ ਜਿਹੜੀ ਗੱਲ ਹੈਗੀ ਆ ਕਿ ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਇੱਕ ਅਧਿਆਤਮਕ ਸ਼ਖਸੀਅਤ ਸੀਗੇ ਤੇ ਉਹਨਾਂ ਦੇ ਜਿਹੜੇ ਵਿਚਾਰ ਖੁਦ ਦੇ ਮੋਹਨ ਸਿੰਘ ਜੀ ਦੇ ਸੀਗੇ ਉਹ ਪ੍ਰਗਤੀਵਾਦੀ ਵਿਚਾਰ ਸੀ। ਉਹਨਾਂ ਨੇ ਪ੍ਰਗਤੀਵਾਦੀ ਦ੍ਰਿਸ਼ਟੀਕੋਣ ਤੋਂ ਗੁਰੂ ਨਾਨਕ ਪਾਤਸ਼ਾਹ ਨੂੰ ਚਿੱਤਰਦਿਆਂ ਹੋਇਆਂ ਵੀ ਨਾ ਤਾਂ ਉਹਨਾਂ ਦੇ ਆਭਾ ਮੰਡਲ ਨੂੰ ਘੱਟ ਕੀਤਾ, ਨਾ ਹੀ ਉਹਨਾਂ ਦੇ ਸ਼ਰਧਾਲੂਆਂ ਨੂੰ ਕੋਈ ਠੇਸ ਪਹੁੰਚਾਈ, ਸਗੋਂ ਉਹਨਾਂ ਨੂੰ ਇੱਕ ਨਵਾਂ ਪਰਸਪੈਕਟਿਵ ਦਿੱਤਾ, ਨਵਾਂ ਉਹਨਾਂ ਨੂੰ ਇੱਕ ਪ੍ਰਸੰਗ ਦਿੱਤਾ। ਤੇ ਉਸ ਪ੍ਰਸੰਗ ਦੇ ਵਿੱਚ ਜਿਹੜੀ ਖੂਬਸੂਰਤ ਗੱਲ ਸੀ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਅਜਿਹਾ ਹਵਾਲਾ ਦੇਣਾ ਪੈਂਦਾ ਸੀ ਕਿ ਜਿਹੜੇ ਹਵਾਲੇ ਨਾਲ ਸ਼ਾਇਦ ਉਹ ਉਹਨੇ ਸਹਿਮਤ ਨਹੀਂ ਸੀ, ਉੱਥੇ ਉਹ ਕਹਿ ਦਿੰਦੇ ਸੀ ਕਿ ਆਖੇ ਸਾਖੀਕਾਰ, ਕਿ ਸਾਖੀਕਾਰ ਇਹ ਗੱਲ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਇਹ ਗੱਲ ਸਾਖੀਕਾਰ ਕਹਿ ਰਿਹਾ। ਮੈਨੂੰ ਲੱਗਦਾ ਕਿ ਉਹਦੀ ਭਾਸ਼ਾ, ਉਹਦਾ ਛੰਦ ਪ੍ਰਬੰਧ, ਕਿ ਜਿਵੇਂ ਉਹਦਾ ਛੰਦ ਚਾਲ ਚੱਲਦੀ ਆ, ਉਸ ਪੱਖੋਂ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਖੂਬਸੂਰਤ ਚੀਜ਼ ਸਾਡੇ ਸਾਹਮਣੇ ਉਹਨਾਂ ਨੇ ਬਣਾਈ ਸੀਗੀ। ਜ਼ਿਆਦਾਤਰ ਉਹਨਾਂ ਨੇ ਇਹਦੇ ਵਿੱਚ ਜ਼ਿਆਦਾਤਰ ਕਿ ਸਾਰਾ ਹੀ ਦੋਹਰਾ ਛੰਦ ਵਰਤਿਆ ਹੈਗਾ, ਜਿਹੜਾ 24 ਮਾਤਰਾ ਦਾ ਛੰਦ ਹੁੰਦਾ, ਕਿਤੇ ਕਿਤੇ ਇਹਦੇ ਵਿੱਚ ਖੁੱਲ ਲਈ ਆ, ਪਰ ਜਦੋਂ ਆਰੰਭ ਵੀ ਹੁੰਦਾ ਨਾ ਤਾਂ ਉਸ ਸਮੇਂ ਹੀ ਤੁਹਾਨੂੰ ਉਸ ਵੱਡੇ ਜਿਹਨੂੰ ਅਸੀਂ ਯੁੱਗ ਕਵੀ ਕਹਿੰਦੇ ਹਾਂ ਉਹਦਾ ਰੂਪ ਦਿਖਾਈ ਦਿੰਦਾ ਹੈ। ਮੈਂ ਸਿਰਫ 2-3 ਲਾਈਨਾਂ ਉਹਦੇ ਵਿੱਚੋਂ ਸਾਂਝੀਆਂ ਕਰਨੀਆਂ ਚਾਹੁੰਦਾ ਸੀ ਕਿ ਮੋੜਿਆ ਸੂਰਜ ਰੱਥ ਨੇ ਲਹਿੰਦੇ ਵੱਲ ਮਹਾਨ, ਰੰਗਲੀ ਆਥਣ ਉੱਤਰੀ ਤਲਵੰਡੀ ਤੇ ਆਣ, ਅਥਰੇ ਘੋੜੇ ਰੱਥ ਦੇ
ਗੁਲਨਾਰੀ ਤੇ ਸੇਤ ਮਹਿੰਗੀ ਦੀ ਰੰਗੇ ਹੁਰਮਚੀ ਮੁਸ਼ਕੀ ਅਤੇ ਕਮੇਤ ਰੰਗਾਂ ਦੀ ਗੱਲ ਬਨਸਪਤੀ ਦੀ ਗੱਲ ਪੰਛੀਆਂ ਦੀ ਗੱਲ ਇੱਕ ਤਰ੍ਹਾਂ ਦਾ ਇਹ ਕਿ ਸਾਰਾ ਜਿਹੜਾ ਤਲਵੰਡੀ ਦਾ ਚਿਤਰਣ ਆ ਮੈਨੂੰ ਇਹ ਲੱਗਦਾ ਹੈ ਕਿ ਉਹ ਅਸਲ ਦੇ ਵਿੱਚ ਤਾਂ ਪੋਠੋਹਾਰ ਦਾ ਚਿਤਰਣ ਆ ਉਹ ਪੋਠੋਹਾਰ ਦੇ ਭਾਵ ਦ੍ਰਿਸ਼ ਉਹਦੇ ਵਿੱਚ ਚਿੱਤਰੇ ਹੋਏ ਉਹਦਾ ਲੈਂਡਸਕੇਪ ਚਿੱਤਰਿਆ ਹੋਇਆ ਅੱਗੋਂ ਫਿਰ ਇਹ ਕਿ ਜਦੋਂ ਉਹਨਾਂ ਦਾ ਇੱਕ ਦੁਨਿਆਵੀ ਜੀਵਨ ਆ ਕਿ ਜਦੋਂ ਨਾਇਕ ਨੂੰ ਚਿੱਤਰਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਦੁਨਿਆਵੀ ਜੀਵਨ ਆ ਉਹਦੇ ਵਿੱਚ ਚਾਹੇ ਮਾਂ ਪਿਓ ਨਾਲ ਸੰਬੰਧ ਹੋਣ ਚਾਹੇ ਉਹ ਆਪਣੇ ਪਰਿਵਾਰ ਨਾਲ ਸੰਬੰਧ ਹੋਣ ਉਹ ਸਾਰਿਆਂ ਦਾ ਬਹੁਤ ਖੂਬਸੂਰਤ ਬਿਆਨ ਕੀਤਾ ਹੋਇਆ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸਾਡੇ ਆਲੋਚਕਾਂ ਵੱਲੋਂ ਮੋਹਨ ਸਿੰਘ ਨਾਲ ਇਸ ਪੱਖੋਂ ਅਨਿਆਂ ਹੋਇਆ ਉਹਨਾਂ ਦੀ ਬਾਕੀ ਰਚਨਾ ਨੂੰ ਤਾਂ ਅਸੀਂ ਬਹੁਤ ਪਰਵਾਨਿਆ ਖਾਸ ਕਰਕੇ ਜਿਹੜੀ ਉਹਨਾਂ ਦੀ ਰਚਨਾ ਜੈ ਮੀਰ ਸਾਕਾ ਚਾਹੇ ਅਧਵਾਟੇ ਹੋਵੇ ਚਾਹੇ ਬੂਹੇ ਹੋਵੇ ਵਿਦਿਆਰਥੀ ਹੁਣ ਤੱਕ ਗਾਉਂਦੇ ਆ ਸਿਲੇਬਸਾਂ 'ਚ ਲੱਗੀ ਰਹਿੰਦੀ ਆ ਪਰ ਨਨਕਾਇਣ ਨੂੰ ਮੈਨੂੰ ਲੱਗਿਆ ਕਿ ਸਾਨੂੰ ਓਨੀ ਮਹੱਤਤਾ ਨਹੀਂ ਅਸੀਂ ਦੇ ਸਕੇ ਉਹਦਾ ਕਾਰਨ ਮੇਰਾ ਖਿਆਲ ਹੈ ਕਿ ਜਿਸ ਸਮੇਂ ਨਨਕਾਇਣ ਆਈ ਉਸ ਸਮੇਂ ਜਿਹੜਾ ਸਾਡੇ ਇੱਥੇ ਪੰਜਾਬ ਦਾ ਭਾਰਤੀ ਪੰਜਾਬ ਦਾ ਜਿਹੜਾ ਮਾਹੌਲ ਸੀ ਜਿਹੜੀ ਰਾਜਸੀ ਵਿਚਾਰਧਾਰਾ ਸੀ ਤੇ ਜਿਸ ਕਿਸਮ ਦੀ ਉਸ ਸਮੇਂ ਇੱਥੇ ਆਲੋਚਨਾ ਦਾ ਮਾਹੌਲ ਸੀ ਉਸਨੇ ਉਹਨੂੰ ਉਹ ਮਕਾਮ ਨਹੀਂ ਦਿੱਤਾ ਜਿਸ ਮਕਾਮ ਦੇ ਮੋਹਨ ਸਿੰਘ ਜੀ ਕਿਹਾ ਜਾ ਸਕਦਾ ਹੈ ਕਿ ਹੱਕਦਾਰ ਸੀਗੇ ਤੁਸੀਂ ਇਹ ਸਮਾਂ ਦਿੱਤਾ ਕਿ ਅੱਜ ਨਨਕਾਇਣ ਬਾਰੇ ਗੱਲ ਕਰ ਸਕਾਂ ਤਾਂ ਸੱਚਮੁੱਚ ਹੀ ਮੈਨੂੰ ਨਨਕਾਇਣ ਪੜ੍ਹ ਕੇ ਖੁਦ ਨੂੰ ਵੀ ਆਨੰਦ ਆਇਆ ਤੇ ਮੈਨੂੰ ਇਹ ਲੱਗਦਾ ਕਿ ਉਹਦੇ ਵਿੱਚੋਂ ਬਹੁਤ ਕੁਝ ਆ ਕਿ ਜਿਹੜਾ ਸਾਂਝਾ ਕੀਤਾ ਜਾ ਸਕਦਾ ਹੈ ਸੁਣਾਇਆ ਜਾ ਸਕਦਾ ਹੈ ਥੈਂਕ ਯੂ ਬਹੁਤ ਤੁਸੀਂ ਬਹੁਤ ਸਾਨੂੰ ਬਹੁਤ ਜਾਣਕਾਰੀ ਦਿੱਤੀ ਔਰ ਮੈਂ ਪ੍ਰਾਈਵੇਟਲੀ ਵੀ ਤੁਹਾਨੂੰ ਗੱਲ ਕਰਾਂਗਾ ਇਹਦੇ ਬਾਰੇ ਅਸੀਂ ਕੀ ਕਰਨਾ ਚਾਹੁੰਦੇ ਹਾਂ ਮੈਂ ਤੁਹਾਡੀ ਨੋਟ ਕਰ ਲਿਆ ਕਿ ਇਹਨੂੰ ਜੋ ਦਰਜਾ ਦੇਣਾ ਚਾਹੁੰਦੇ ਸੀ ਉਹ ਨਹੀਂ ਮਿਲਿਆ ਅਸੀਂ ਸਾਡੀ ਮੀਟਿੰਗ ਹੈਗੀ ਹੈ ਸਾਡੀ ਐਸੋਸੀਏਸ਼ਨ ਦੀ ਵੈਨਸਡੇ ਨੂੰ ਅਸੀਂ ਉਹਦੀ ਗੱਲ ਕਰਾਂਗੇ ਉਸ ਤੋਂ ਬਾਅਦ ਮੈਂ ਤੁਹਾਨੂੰ ਗੱਲ ਕਰਨਾ ਚਾਹੁੰਦਾ ਮੇਰੇ ਦਿਮਾਗ 'ਚ ਇੱਕ ਪਲੋਟ ਹੈਗਾ ਇਹਦੇ ਬਾਰੇ ਅਤੇ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ ਇਫ ਆਈ ਐਮ ਅਲਾਊ ਅਤੇ ਮੈਂ ਹੁਣ ਨਬੀਲਾ ਔਰ ਨੂੰ ਪਲੀਜ਼ ਕਹਾਂਗਾ ਨਬੀਲਾ ਜੀ ਤੁਸੀਂ ਸਾਡੇ ਨਾਲ ਹੀ ਹੋ ਨਾ ਅਜੇ ਜੀ ਜੀ ਬਿਲਕੁਲ ਨਬੀਲਾ ਜੀ ਅਸੀਂ ਹੁਣ ਇੱਕ ਗੱਲ ਕੀਤੀ ਸੀ ਹੁਣੇ ਕ੍ਰਾਂਤੀਕਾਰੀ ਦੀ ਅਤੇ ਮੈਂ ਦੇਖਿਆ ਕਿ ਬੜੇ ਉਹਨਾਂ ਦੀ ਲੇਖ ਜਿਹੜੇ ਨਜ਼ਰ ਆਉਂਦੇ ਆ ਜਿਹੜੇ ਮੈਨੂੰ ਨਜ਼ਰ ਆਉਂਦੇ ਹੈ ਉਹ ਉਹਨਾਂ ਨੇ ਲੋਕਾਂ ਨੂੰ ਬੜਾ ਉਤਸ਼ਾਹ ਕੀਤਾ ਵੀ ਆਓ ਜਵਾਨੋ ਗੱਲਬਾਤ ਕਰੀਏ ਨੱਚੀਏ ਉਹ ਕਰੀਏ ਪਰ ਮੈਨੂੰ ਇਹ ਨਜ਼ਰ ਨਹੀਂ ਆਉਂਦਾ ਜਿੱਥੇ ਕਿ ਕਲੋਨੀਅਲ ਰਾਜ ਦੇ ਅਗੇਂਸਟ ਉਹਨਾਂ ਨੂੰ ਕੁਛ ਕਿਹਾ ਹੋਵੇ ਜਾਂ ਤੁਹਾਡੀ ਨਜ਼ਰ 'ਚ ਕੋਈ ਐਜ਼ ਏ ਸਕਾਲਰ ਤੁਹਾਨੂੰ ਕੁਛ ਨਜ਼ਰ ਆਉਂਦਾ ਹੈ ਇਸ ਤਰ੍ਹਾਂ ਜੇ ਕਿ ਮਤਲਬ ਅਸੀਂ ਗੱਲ ਕਰ ਰਹੇ ਹਾਂ ਪੋਸਟ ਜਲਿਆਂਵਾਲਾ ਬਾਗ ਦੀ ਤੇ ਲਾਹੌਰ ਵਿੱਚ ਵੀ ਰਹਿੰਦੇ ਸਨ ਤੇ ਤੁਸੀਂ ਤੁਹਾਨੂੰ ਪਤਾ ਹੈ ਭਗਤ ਸਿੰਘ ਨੇ ਕੀ ਕੀਤਾ ਸਾਰਿਆਂ ਨੇ ਅਸੀਂ ਇੱਕੋ ਦੌਰ ਚੱਲ ਰਿਹਾ ਤੇ ਮੇਰੀ ਇੰਨੀ ਐਕਸਟੈਂਸਿਵ ਸਟੱਡੀ ਨਹੀਂ ਹੈ ਅਗਰ ਕੋਈ ਤੁਹਾਡੀ ਨਰਿਜ ਹੈ ਕਿ ਪ੍ਰੋਫੈਸਰ ਸਾਹਿਬ ਨੇ ਕੋਈ ਲਿਖਿਆ ਹੈ ਜਿੱਥੇ ਕਿ ਉਹ ਦੱਸੋ ਪਲੀਜ਼ ਜੀ ਚੰਚਲ ਜੀ ਜਿਵੇਂ ਅਸੀਂ ਮੈਂ ਆਪਣੀ ਪਹਿਲੀ ਗੱਲ ਜਿਹੜੀ ਮੈਂ ਸੂਫੀਜ਼ਮ ਤੋਂ ਸ਼ੁਰੂ ਕੀਤੀ ਸੀ ਦੇਖੋ ਸੂਫੀ ਜਿਹੜਾ ਪ੍ਰੈਕਟੀਕਲ ਸੂਫੀਜ਼ਮ ਜਿਹੜਾ ਵਾ ਨਾ ਉਹ ਸਾਨੂੰ 20ਵੀਂ ਸਦੀ ਦੇ ਵਿੱਚ ਇਹਨਾਂ ਸ਼ਾਇਰਾਂ ਨੇ ਹਾਂ ਜਿਹੜਾ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਬੜਾ ਭਰਵਾਂ ਨਜ਼ਰ ਆਉਂਦਾ ਹੈ ਜਿਹਦੇ ਵਿੱਚ ਡਾਇਲੋਗ ਜਿਹੜਾ ਨਾ ਉਹ ਬਹੁਤ ਬਹੁਤ ਬੜਾ ਮਤਲਬ ਖੁੱਲ ਕੇ ਸਾਹਮਣੇ ਆਇਆ ਅੱਛਾ ਉਹ ਡਾਇਲੋਗ ਉਹ ਅੰਦਾਜ਼ ਜਿਹੜਾ ਪਹਿਲੇ ਸ਼ਬਦਾਵਲੀ ਦੀ ਗੱਲ ਕੀਤੀ ਹੁਣੇ ਹੀ ਪਹਿਲੇ ਸਰਸਾ ਸਾਹਿਬ ਨੇ ਗੱਲ ਕੀਤੀ ਫਿਰ ਆਪਣਾ ਹੁਣੇ ਡਾਕਟਰ ਸਾਹਿਬ ਨੇ ਜੀ ਬਰਾੜ ਸਾਹਿਬ ਨੇ ਗੱਲ ਕੀਤੀ ਦੇਖੋ ਇੱਕ ਤੇ ਇਹ ਹੈ ਕਿ ਜਿੰਨਾ ਭਰਵਾਂ ਜੀਵਨ ਪੂਰਾ ਸਾਨੂੰ ਮੋਹਨ ਸਿੰਘ ਦੀ ਜਿਹੜੀ ਅੰਦਰਮੁਖੀ ਜਿਹੜੀ ਹੈ ਨਾ ਉਹਨਾਂ ਦੀ ਪੂਰੀ ਸ਼ਾਇਰੀ ਦੇ ਦਾ ਜਿਹੜਾ ਇੱਕ ਅੰਦਰਮੁਖੀ ਹੈ ਨਾ ਸ਼ੀਸ਼ਾ ਉਹਦੇ ਵਿੱਚ ਉਹ ਜਿਹੜਾ ਨਜ਼ਰ ਆਉਂਦਾ ਹੈ ਨਾ ਉਹ ਬਹੁਤ ਭਰਵਾਂ ਹੈ ਉਹਦੇ ਵਿੱਚ ਉਹ ਰੋਮੈਂਟਿਕ ਵੀ ਹੈ ਉਹ ਪ੍ਰੈਕਟੀਕਲ ਵੀ ਹੈ ਉਹ ਜਾਗਰਤ ਵੀ ਹੈ ਉਹ ਇੱਕ ਭਰਵਾਂ ਜੀਵਨ ਹੈ ਉਹ ਅਸੀਂ ਆਪਣੀ ਆਪਣੀ ਐਨਕ ਦੇ ਨਾਲ ਨਹੀਂ ਉਹਨੂੰ ਦੇਖ ਸਕਦੇ ਕਿ ਉਹ ਇਹ ਹੈ ਔਰ ਇਹ ਨਹੀਂ ਹੈ ਉਹ ਭਰਵਾਂ ਹੈ ਬਸ ਔਰ ਸਭ ਤੋਂ ਆਮ ਔਰ ਉਹਦੇ ਵਿੱਚ ਹੀ ਜਿਹੜਾ ਪਹਿਲੇ ਗੱਲ ਹੋਈ ਕਿ ਉਹਨਾਂ ਨੇ ਔਰਤ ਦੇ ਰੂਪ ਵਿੱਚ ਸ਼ਾਇਰੀ ਕੀਤੀ ਔਰਤ ਬਣ ਕੇ ਕੀਤੀ ਇਹ ਵੀ ਤਾਂ ਸਾਡੇ ਕਲਾਸਿਕ ਦਾ ਪਾਰਟ ਹੈ ਨਾ ਕਿ ਉਹ ਮਤਲਬ ਜਿੰਨਾ ਸਾਡਾ ਸੂਫੀ ਪੋਇਟਸ ਨੇ ਜਿਹਨੇ ਸ਼ਾਹ ਹੁਸੈਨ ਤੋਂ ਲੈ ਕੇ ਤੇ ਆਪਣਾ ਬੁੱਲੇ ਸ਼ਾਹ ਤੇ ਕਰਕੇ ਉਹਨਾਂ ਨੇ ਜਿਹੜਾ ਔਰਤ ਦੇ ਰੂਪ ਦੇ ਵਿੱਚ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ ਜਾਂ ਰਾਂਝਣ ਰਾਂਝਣ ਕੁੱਤੀ
ਔਰ ਇਹੀ ਜਿਹੜਾ ਅੰਦਾਜ਼ ਹੈ ਫਿਰ ਉਹਨਾਂ ਨੇ ਜਿਹੜਾ ਬੁੱਲੇ ਸ਼ਾਹ ਦੇ ਹਾਂ ਫਿਰ ਇਹ ਕਿ ਜਿਹੜਾ ਇੱਕ ਲੋਕ ਨੂੰ ਜਗਾਉਣਾ, ਲੁਕਾਈ ਨੂੰ ਜਗਾਉਣਾ, ਆਪਣੇ ਆਪ ਤੋਂ ਜਗਾਉਣ ਤੋਂ ਲੁਕਾਈ ਨੂੰ ਜਗਾਉਣ ਤੀਕਰ ਇਹ ਫਿਰ ਨੌ ਕਲਾਸੀਕਲ ਪੀਰੀਅਡ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਨੁਮਾਇੰਦਾ ਸ਼ਾਇਰ ਏ ਮੋਹਨ ਸਿੰਘ ਉਹਨਾਂ ਨੇ ਜਿਵੇਂ ਸਾਨੂੰ ਬੁੱਲੇ ਸ਼ਾਹ ਦੇ ਹਾਂ ਨਜ਼ਰ ਆਉਂਦਾ ਹੈ ਉੱਠ ਜਾ ਗੁਰਾੜੇ ਮਾਰ ਨਹੀਂ ਉਹਨਾਂ ਨੇ ਇਸ ਕਲੋਨੀਅਲ ਪੀਰੀਅਡ ਦੇ ਵਿੱਚ ਜਦੋਂ ਉਹਨਾਂ ਨੇ ਦੋ ਜੰਗਾਂ ਪਹਿਲੀ ਤੇ ਵੱਡੀ ਦੂਸਰੀ ਜੰਗ ਦੇ ਵਿੱਚ ਜਿੰਨੇ ਪੰਜਾਬੀ ਇਸ ਧਰਤੀ ਤੋਂ ਗਏ ਜਿਨ੍ਹਾਂ ਨੇ ਪਰਾਈ ਜੰਗ ਲੜੀ ਔਰ ਜਿਨ੍ਹਾਂ ਨੇ ਆਰਥਿਕ ਤੌਰ ਦੇ ਉੱਤੇ ਇੱਥੇ ਦੇ ਲੁਕਾਈ ਨੂੰ ਜਿਹੜਾ ਮਤਲਬ ਜਿਹੜੀ ਸਾਡੀ ਜ਼ਿੰਮੇਦਾਰੀ ਨੂੰ ਨੁਕਸਾਨ ਪਹੁੰਚਾਇਆ ਔਰ ਆਰਥਿਕ ਤੌਰ ਦੇ ਉੱਤੇ ਕਿੰਨੀ ਕਮਜ਼ੋਰ ਸਾਡੀ ਮਈਸ਼ਤ ਜਿਹੜੀ ਹੈ ਉਹ ਹੋਈ ਤੇ ਉੱਥੇ ਉਹ ਕੀ ਕਹਿੰਦੇ ਨੇ ਉਸ ਕਲੋਨੀਅਲ ਪੀਰੀਅਡ ਨੂੰ ਕਿ ਉਹਨਾਂ ਦੀ ਇੱਕ ਨਜ਼ਮ ਹੈ ਜਿਹੜੀ ਡਾਕਟਰ ਧਨਵੰਤ ਕੌਰ ਨੇ ਜਿਹੜਾ ਉਹਨਾਂ ਦਾ ਰਚਨਾਵਲੀ ਸੰਭਾਲੀ ਹੈ ਸੰਪਾਦਕ ਕੀਤੀ ਹੈ ਉਹਦੇ ਵਿੱਚ ਇੱਕ ਨਜ਼ਮ ਹੈ ਲੋਕਾ ਹੋਸ਼ ਕਰੀ ਉਹ ਇਹ ਨਜ਼ਮ ਕਮਲ ਮੋਹਨ ਸਿੰਘ ਉਹਨਾਂ ਦੇ ਬੇਟੇ ਦੇ ਥਰੂ ਜਿਹੜੀ ਹੈ ਉਹ ਡਾਕਟਰ ਧਨਵੰਤ ਕੌਰ ਜੀ ਤੀਕਰ ਪਹੁੰਚੀ ਤੇ ਇਹ ਨਜ਼ਮ ਮੈਂ ਤੁਹਾਡੇ ਨਾਲ ਪਹਿਲੇ ਸਾਂਝੀ ਕਰਨੀ ਹੈ ਫਿਰ ਮੈਂ ਗੱਲ ਕਰਨੀ ਹਾਂ ਲੋਕਾ ਹੋਸ਼ ਕਰੀ ਹੁਣ ਦਈਂ ਤਗਾਣੀ ਲੋਕਾ ਹੋਸ਼ ਕਰੀ ਦੋ ਜੰਗਾਂ ਨੇ ਹੁੰਜਾ ਦਿੱਤਾ ਸੱਖਣੇ ਹੋਏ ਕਰਾਣੇ ਗੱਭਰੂ ਗੱਭਰੂ ਫੜ ਕੇ ਲੈ ਗਏ ਰਹਿ ਗਏ ਬਾਲ ਐਣੇ ਖੂਹਾਂ ਵਿੱਚੋਂ ਪਾਣੀ ਮੁੱਕਿਆ ਕੋਠੜੀਆਂ ਵਿੱਚ ਦਾਣੇ ਤੜਕੇ ਜੋਗਾ ਤੇਲ ਨਾ ਜੁੜਦਾ ਕਿ ਉਹਦੀਆਂ ਰੱਬ ਹੀ ਜਾਣੇ ਲੋਕਾਂ ਹੋਸ਼ ਕਰੀ ਹੁਣ ਦਈ ਤਗਾਣੇ ਲੋਕਾਂ ਹੋਸ਼ ਕਰੀ ਮੋਚੀਆਂ ਜੋਗੀ ਲੱਭੇ ਨਾ ਤੌੜੀ ਲੋਕ ਫਿਰਨ ਸਭ ਵਾਹਣੇ ਫਾਲਿਆਂ ਜੋਗਾ ਫਾਲਿਆ ਜੋਗਾ ਲੱਭੇ ਨਾ ਲੋਹਾ ਨਗਰ ਲੋਹਾਰਾ ਛਾਣੇ ਕੰਮਾਂ ਬਾਜੋ ਕਿਤੇ ਮੁੱਕੇ ਲੋਹਾਰੇ ਤੇ ਤਰਖਾਣੇ ਮਾਸ ਸੁਕਾਊ ਚੱਲਣ ਮਸ਼ੀਨਾਂ ਕੀਤੇ ਢੋਰ ਮੁਕਾਣੇ ਲੋਕਾਂ ਹੋਸ਼ ਕਰੀ ਹੁਣ ਨਾ ਦਈ ਤਗਾਣੇ ਲੋਕਾਂ ਹੋਸ਼ ਕਰੀ ਫਿਰ ਨਾਲ ਨਾਲ ਭੋਕੜ ਡੰਗਰ ਰਹਿ ਗਏ ਲੇਰੀਆਂ ਸੁੱਕੇ ਹਵਾਣੇ ਲੇਰੀਆਂ ਸੁੱਕੇ ਹਵਾਣੇ ਚਾਨਿਆਂ ਉੱਤੇ ਉੱਲੀ ਬੱਜੀ ਦੁੱਧ ਨਾ ਸ਼ਹਿਰ ਵਿਕਾਣੇ ਹਾਰੀਆਂ ਬਾਜੋ ਖੇਤ ਕਵਾਰੇ ਜੰਮਣ ਨਾ ਪੁੱਤ ਦਾਣੇ ਦਾਨੇ ਲੋਕਾਂ ਹੋਸ਼ ਕਨੀ ਹੁਣ ਨਾ ਦਈ ਤਗਾਣੇ ਵਟੜੀਆਂ ਵਿੱਚ ਹਾਵੇ ਮਰੀਆਂ ਤ੍ਰਿੰਜਣ ਕਿਨਾ ਕੁਕਾਣੇ ਜੰਗ ਤੀਜੀ ਮੁੜ ਛੇੜਨ ਲੱਗੇ ਰਾਕਸ਼ ਆਦਮ ਖਾਣੇ ਸਾਮਰਾਜੀਆਂ ਮਤਾ ਪਕਾਇਆ ਕੀਤੇ ਲੋਕ ਮੁਕਾਣੇ ਲੋਕਾਂ ਦੇ ਪੌ ਬਾਰਾਂ ਹੋਣੇ ਜੋਕਾਂ ਦੇ ਤਿਨਕਾਣੇ ਲੋਕਾਂ ਹੋਸ਼ ਕਰੀ ਹੁਣ ਨਾ ਦਈ ਤਗਾਣੇ ਇਹ ਤੁਸੀਂ ਹੁਣ ਦੇਖੋ ਕਿ ਕਲੋਨੀਅਲ ਪੀਰੀਅਡ ਦੇ ਵਿੱਚ ਜਿਹੜੇ ਦੋ ਜੰਗਾਂ ਪਹਿਲੀ ਔਰ ਦੂਜੀ ਵੱਡੀ ਜੰਗ ਜਿਹਦੇ ਵਿੱਚ ਪੰਜਾਬੀਆਂ ਨੇ ਆਪਣੇ ਪੁੱਤਰ ਪਰਾਈ ਜੰਗ ਦੇ ਵਿੱਚ ਚੌਂਕੇ ਉਸ ਤੋਂ ਬਾਅਦ ਜਿਹੜੀ ਆਰਥਿਕ ਜਿਹੜੀ ਇੱਥੇ ਦੀ ਸਥਿਤੀ ਸੀ ਉਹਦੇ ਵਿੱਚ ਜਿਹੜੀ ਇਹਨਾਂ ਨੇ ਬਦਹਾਲੀ ਦੇਖੀ ਔਰ ਜਿਹੜੇ ਟੈਕਸ ਭੋਗੇ ਉਹਦੇ ਖਿਲਾਫ਼ ਉਹਦੇ ਵਿਰੋਧ ਕਿੰਨਾ ਇੱਕ ਭਰਵੀਂ ਆਵਾਜ਼ ਹੈ ਜਿਹੜੀ ਸਾਨੂੰ ਮੋਹਨ ਸਿੰਘ ਦੀ ਇਸ ਨਜ਼ਮ ਦੇ ਵਿੱਚ ਮਿਲਦੀ ਹੈ ਕਿ ਉੱਠੋ ਜਾਗੋ ਆਪਣੇ ਇਹ ਲੜੋ ਔਰ ਆਪਣੇ ਪੁੱਤਰ ਜਿਹੜੇ ਨੇ ਉਹ ਪਰਾਈ ਜੰਗ ਦੇ ਵਿੱਚ ਨਾ ਝੋਂਕੋ ਹੁਣ ਇਹ ਤੀਸਰੀ ਜੰਗ ਹੋਣ ਨੂੰ ਫਿਰਦੀ ਹੈ ਔਰ ਦੂਜਾ ਇਹ ਕਿ ਆਪਣੀ ਜਿਹੜੀ ਤੁਹਾਡੀ ਇਹ ਜਿਹੜੀ ਜ਼ਰਖੇਜ਼ ਜ਼ਮੀਨ ਸੀ ਇਸ ਜ਼ਮੀਨ ਦੇ ਉੱਤੇ ਸਾਡੇ ਨਾਲ ਜਿਹੜਾ ਉਹਨਾਂ ਨੇ ਤਰਾਅ ਕੀਤਾ ਜਿਹੜੇ ਟੈਕਸ ਅੰਗਰੇਜ਼ਾਂ ਨੇ ਲਗਾਏ ਸਨ ਜਿਹੜੇ ਜਬਰਨ ਮਤਲਬ ਜਬਰ ਜਿਹੜਾ ਵਾ ਇੱਕ ਭਰਤੀ ਦੇ ਵਿਰੋਧ ਔਰ ਇੱਕ ਟੈਕਸ ਦੇ ਵਿਰੋਧ ਜਿਹੜਾ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਜਿਹੜੀਆਂ ਇਹ ਮਤਲਬ ਭਰਤੀਆਂ ਕਰਾਈਆਂ ਗਈਆਂ ਔਰ ਜਿਹੜਾ ਮੁਆਸ਼ੀ ਤੌਰ ਦੇ ਉੱਤੇ ਜਿਹੜਾ ਬਦਹਾਲ ਕੀਤਾ ਗਿਆ ਪੰਜਾਬ ਨੂੰ ਉਹਦੇ ਵਾਸਤੇ ਮੋਹਨ ਸਿੰਘ ਨੇ ਬੜੀ ਭਰਵੀਂ ਜਾਗ੍ਰਿਤੀ ਜਿਹੜੀ ਹੈ ਉਹ ਦਿੱਤੀ ਹੈ ਸੋ ਇਸ ਤਰ੍ਹਾਂ ਸਾਨੂੰ ਮੋਹਨ ਸਿੰਘ ਨੌ ਕਲਾਸੀਕਲ ਪੀਰੀਅਡ ਦੇ ਇੱਕ ਐਸੇ ਸ਼ਾਇਰ ਨਜ਼ਰ ਆਉਂਦੇ ਨੇ ਜਿਹੜੇ ਰੀਤ ਨਵੀਂ ਜੁੜੇ ਨੇ ਜਿਹੜੇ ਨਵੀਂ ਗੱਲ ਵੀ ਕਰਦੇ ਨੇ ਆਪਣੇ ਵੇਲੇ ਦੀ ਗੱਲ ਕਰਦੇ ਨੇ ਔਰ ਸ਼ਬਦਾਵਲੀ ਜਿਹੜੀ ਉਹਨਾਂ ਦੀ ਗੱਲ ਕੀਤੀ ਹੈ ਕੀਤੀ ਬਾਕੀ ਸਾਰੇ ਸਕਾਲਰਸ ਨੇ ਵੀ ਬੜਾ ਜਿਹੜਾ ਤਖਲੀਕਾਰ ਹੁੰਦਾ ਜਿਹੜਾ ਮਸਲਨ ਇਹ ਕਿ ਪੰਜ ਹਿੱਸਾ ਸਭ ਵਿੱਚ ਹੁੰਦੀਆਂ ਨੇ ਪਰ ਛੇਵੀਂ ਹਿੱਸ ਜਿਹੜੀ ਹੈ ਉਹ ਜਿਹੜਾ ਤਖਲੀਕਾਰ ਹੈ ਉਹਦੀ ਛੇਵੀਂ ਹਿੱਸ ਜਿਹੜੀ ਹੈ ਉਹ ਜ਼ਿਆਦਾ ਸਟਰੋਂਗ ਹੁੰਦੀ ਹੈ ਸ਼ਾਇਦ ਉਹਦੇ ਔਰ ਸਾਨੂੰ ਇਹ ਛੇਵੀਂ ਹਿੱਸ ਜਿਹੜੀ ਹੈ ਉਹ ਇੱਕ ਬਾਕੀ ਸਦੀਕੀ ਦੇ ਹਾਂ ਨਜ਼ਰ ਆਉਂਦੀ ਹੈ ਔਰ ਇੱਕ ਸਾਨੂੰ ਮੋਹਨ ਸਿੰਘ ਦੇ ਵਿੱਚ ਨਜ਼ਰ ਆਉਂਦੀ ਹੈ ਇਤਫਾਕ ਨਾਲ ਬਾਕੀ ਸਦੀਕੀ ਵੀ ਪੋਠੋਹਾਰ ਦਾ ਸ਼ਾਇਰ ਹੈ ਔਰ ਮੋਹਨ ਸਿੰਘ ਵੀ ਪੋਠੋਹਾਰ ਦਾ ਸ਼ਾਇਰ ਹੈ ਬਾਕੀ ਸਦੀਕੀ ਤੇ ਸਦਾ ਜ਼ਿਆਦਾਤਰ ਉੱਥੇ ਹੀ ਰਹੇ ਲੇਕਿਨ ਇਹ ਪੂਰੇ ਪੰਜਾਬ ਦੇ ਵਿੱਚ ਜਿਵੇਂ ਪਹਿਲੇ ਗੱਲ ਹੋਈ ਪੂਰੇ ਪੰਜਾਬ ਦੇ ਵਿੱਚ ਮੋਹਨ ਸਿੰਘ ਜੀ ਹੋਰਾਂ ਨੇ ਆਪਣੀ ਜ਼ਿੰਦਗੀ ਗੁਜ਼ਾਰੀ ਲੇਕਿਨ
इस पूरी अपने जीवन दे विच उना दे दी जड़ी जड़ी सोच तारा है उदे विच तमाम रंगण मौजूद है। उदे विच तुसी ये नहीं कह सकते कि मजहब नहीं है, उदे विच ये नहीं कह सकते कि रोमांटिसिज्म नहीं है, उदे विच ये नहीं कह सकते कि उदे विच तरक्की पसंदी नहीं है, उदे विच हर अंसर मौजूद है मेरा ख्याल है। तुसी ओनू सिर्फ ये वेख के ते क्रिटिक दे उत्ते हुंदा है ना कि ओ ओनू किस केड़ी ऐनक ला के देखता है, पर जदों तुसी बिल्कुल ओनू क्लैरिटी दे नाल जदों तुसी ओनू एक बड़े मतलब खुले आहंग दे नाल खुलेपन दे नाल जदों तुसी देखते हो तो उहदे विच जिंदगी दी पूरी एक तारीख मौजूद है। जिन्नी जिंदगी मोहन सिंह जी होरां ने गुजारी है ਉਹ ਸਿਰ ਇੱਕ ਤੇ ਉਹ ਜਿਹੜੀ ਤੁਹਾਡੀ ਸ਼ਾਇਰੀ ਮਤਲਬ ਤੁਹਾਡੇ ਸਾਹਮਣੇ ਹੈ, ਲੇਕਿਨ ਜਦੋਂ ਤੁਸੀਂ ਉਹਨੂੰ ਖੋਲ ਕੇ ਦੇਖਦੇ ਹੋ ਤੇ ਉਹ ਇੱਕ ਬੜਾ ਜੀਵਨ ਜਿਹੜਾ ਉਹ ਆਪਣੀ ਤਾਰੀਖ ਪਿੱਛੇ ਹੋ ਉਹਦੇ ਨਾਲ ਨਾਲ ਸੋਚ ਤੇ ਚੱਲਦੀ ਹੈ ਉਹ ਵੀ ਹੈ, ਔਰ ਜਿਹੜਾ ਸਮਕਾਲ ਹੈ ਸਮਕਾਲ ਦੀ ਇੱਕ ਭਰਵੀਂ ਤਸਵੀਰ ਸਾਨੂੰ ਮੋਹਨ ਸਿੰਘ ਦੇ ਹਾਂ ਨਜ਼ਰ ਆਉਂਦੀ ਹੈ, ਜਿਹੜੀ ਇੱਕ ਇੱਕ ਉਲੇਲ ਪੈਦਾ ਕਰਦੀ ਹੈ ਮਤਲਬ ਇਹ ਕਿ ਜਿਵੇਂ ਦਾ ਮਨੁੱਖ ਨੂੰ ਹੋਣਾ ਚਾਹੀਦਾ, ਜਿਵੇਂ ਦਾ ਜਿਵੇਂ ਦੀ ਪੰਜਾਬ ਦੀ ਧਰਤੀ ਦੇ ਵਿੱਚ ਜੋ ਤੱਤ ਜੋ ਸੱਤ ਉਹਦੇ ਵਿੱਚ ਮੌਜੂਦ ਹੈ, ਤੱਤ ਸੱਤ ਜੋ ਉਹਦੇ ਵਿੱਚ ਉਹ ਉਹ ਮਿੱਟੀ ਦੇ ਨਾਲ ਜੁੜਨਾ ਵੀ ਹੈ, ਉਹ ਜਾਗਰਤ ਹੋ ਕੇ ਜੀਣਾ ਵੀ ਹੈ, ਉਹ ਆਵਾਜ਼ ਚੁੱਕਣਾ ਵੀ ਹੈ, ਔਰ ਉਹ ਨਿਭਾਉਣਾ ਵੀ ਹੈ। ਸੋ ਮੈਨੂੰ ਤੇ ਜਿਹੜਾ ਵੈ ਉਹ ਮੋਹਨ ਸਿੰਘ ਦੇ ਹਾਂ ਇਹ ਸਾਰੇ ਰੰਗ ਹਾਲੇ ਤੀਕਰ ਜਿੰਨਾ ਮੈਂ ਸਮਝ ਸਕਦੀ ਹਾਂ, ਕਿਉਂਕਿ ਬੜਾ ਸ਼ਾਇਰ ਜਿਹੜਾ ਹੁੰਦਾ ਹੈ ਤੁਸੀਂ ਉਹਨੂੰ ਜਿੰਨੀ ਵਾਰੀ ਪੜ੍ਹੋ ਨਵਾਂ ਲੱਗਦਾ ਹੈ। ਨਬੀਲਾ ਜੀ ਥੈਂਕਸ ਵੈਰੀ ਮਚ, ਤੁਸੀਂ ਸਾਡੇ ਨਾਲ ਸਟੇ ਕਰਨਾ, ਅਸੀਂ Q&A ਵੀ ਕਰਨਾ। ਮੈਂ ਡਾਕਟਰ ਸ਼ਸ਼ੀਕਾਂਤ ਉੱਪਲ ਉਹਨਾਂ ਨੂੰ ਕਹਾਂਗਾ। ਉੱਪਲ ਸਾਹਿਬ, ਫੈਜ਼ ਅਹਿਮਦ ਫੈਜ਼ ਉਹ ਉਸੀ ਟਾਈਮ ਦੇ ਕੰਟੈਂਪਰਰੀ ਹੈ, ਆਈ ਥਿੰਕ ਮੇਰੀ ਅਗਰ ਮੈਮਰੀ ਠੀਕ ਹੈ ਤੇ ਉਹ ਕੋਈ 5 ਸਾਲ ਇਹਨਾਂ ਕੋਲੋਂ ਛੋਟੇ ਸੀ, ਪਰ ਲਾਈਫ ਸਪੈਨ ਦੋਨਾਂ ਦਾ ਅਬਾਊਟ 73 ਈਅਰਸ ਦਾ ਹੀ ਹੈਗਾ। ਉਹਨਾਂ ਦੀ ਉਹ ਉਰਦੂ ਦੇ ਮਹਾਂ ਸ਼ਾਇਰ ਹੋਏ ਹੈ, ਤੁਹਾਨੂੰ ਪਤਾ ਹੈ ਤੁਸੀਂ ਉਰਦੂ ਬੋਲਦੇ ਵੀ ਹੋ, ਉਰਦੂ ਲਿਖਦੇ ਵੀ ਹੋ। ਸਾਨੂੰ ਕੁਛ ਨਾਟ ਕੰਪੈਰੀਜ਼ਨ ਕਿ ਉਸ ਟਾਈਮ ਉਹ ਕੀ ਕਰ ਰਹੇ ਸੀ। ਚੰਚਲ ਜੀ, ਹੁਣੀ ਇਹਨਾਂ ਨੇ ਡਾਕਟਰ ਨਬੀਲਾ ਉਹਨਾਂ ਨੇ ਗੱਲ ਕੀਤੀ ਹੈ ਕਿ ਰਵਾਇਤ ਤੋਂ ਟੁੱਟ ਕੇ ਜਦੀਦੀਅਤ ਵੱਲ ਮੋੜ ਆ ਗਿਆ ਸੀ, ਜਦੀਦ ਸ਼ਾਇਰੀ ਹੋ ਰਹੀ ਸੀ। ਤੇ ਇਹ ਇੱਕ ਦੌਰ ਹੀ ਐਸਾ ਸੀ ਜਦੋਂ ਕਿ ਮੈਂ ਇਹੋ ਗੱਲ ਪਹਿਲਾਂ ਇੱਕ ਮਿੰਟ ਜਦੋਂ ਮੈਂ ਕਹਿ ਰਿਹਾ ਸੀ ਮੈਂ ਲੈਣਾ ਇਹੋ ਗੱਲ ਕਹਿਣਾ ਚਾਹੁੰਦਾ ਸੀ ਕਿ ਪ੍ਰੋਗਰੈਸਿਵ ਰਾਈਟਰਸ ਐਸੋਸੀਏਸ਼ਨ ਬਣੀ PWA, ਜਿਹਦੇ ਸਾਰੇ ਪ੍ਰੋਗਰੈਸਿਵ ਰਾਈਟਰਸ ਵੱਖੋ ਵੱਖਰੀਆਂ ਭਾਸ਼ਾਵਾਂ 'ਚ ਲਿਖਣ ਵਾਲੇ ਇਹਦੇ ਮੈਂਬਰਸ ਸਨ, ਜਿਹ 'ਚ ਮੁਲਕ ਰਾਜ ਆਨੰਦ ਅਤੇ ਮੈਨੂੰ ਯਾਦ ਹੈ ਹਿੰਦੀ ਦੇ ਮੁਨਸ਼ੀ ਪ੍ਰੇਮ ਚੰਦ ਇਹਦੇ ਪ੍ਰੈਸੀਡੈਂਟ ਬਣੇ ਸੀ ਪਹਿਲੇ, ਅਤੇ ਜਿਹਦੇ 'ਚ ਅਲੀ ਸਰਦਾਰ ਜਾਫਰੀ, ਸਾਹਰ ਲੁਧਿਆਨਵੀ, ਫੈਜ਼ ਅਹਿਮਦ ਫੈਜ਼, ਮਜਰੂ ਸੁਲਤਾਨਪੁਰੀ, ਇਹ ਸਾਰੇ ਜਿੰਨੇ ਵੱਡੇ ਸ਼ੋਰਾ ਸਨ ਇਹ ਸਾਰੇ ਇਹਦੇ ਮੈਂਬਰਸ ਸੀ PWA ਦੇ, ਪ੍ਰੋਗਰੈਸਿਵ ਰਾਈਟਰਸ ਐਸੋਸੀਏਸ਼ਨ ਦੇ। ਤੇ ਮੈਨੂੰ ਇਹਦਾ ਮੀਟਿੰਗ ਵੀ ਅਟੈਂਡ ਕਰਨ ਦਾ ਸੁਭਾਗ ਮਿਲਿਆ, ਮੇਰੇ ਬ੍ਰਦਰ ਇਹਦੇ ਜਨਰਲ ਸੈਕਟਰੀ ਹੁੰਦੇ ਸੀ, ਦਿੱਲੀ 'ਚ ਹੋਈ ਸੀ ਇੱਕ ਵਾਰੀ। ਤੇ ਇਹ ਦੌਰ ਦੇ ਵਿੱਚ ਸਾਰੇ ਇੱਕੋ ਤਰ੍ਹਾਂ ਦੀ ਸੋਚ ਦੇ ਹੇਠਾਂ, ਪ੍ਰੋਗਰੈਸਿਵ ਸੋਚ ਦੇ ਹੇਠਾਂ ਆਮ ਆਦਮੀ ਦੇ ਮਸਲਿਆਂ ਨੂੰ, ਆਮ ਆਦਮੀ ਦੀਆਂ ਮੁਸੀਬਤਾਂ ਨੂੰ ਉਹ ਸੈਂਟਰ ਦੇ ਐਪੀ ਸੈਂਟਰ ਬਣਾ ਕੇ ਉਹਨਾਂ ਦੇ ਦੁੱਖਾਂ ਦਰਦਾਂ ਦੀ ਗੱਲ ਕਰਦੇ ਸੀ। ਤੇ ਮੈਂ ਬਲਕਿ ਡਾਕਟਰ ਸਿਰਸਾ ਉਹਨਾਂ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਉਹਨਾਂ ਨੇ ਬਹੁਤ ਖੂਬਸੂਰਤ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਬਾਗੀ ਸੀਗੇ, ਤੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਚਾਹੇ ਵੱਖੋ ਵੱਖਰੇ ਰੰਗ ਸੀ ਜਿਵੇਂ ਡਾਕਟਰ ਨਬੀਲਾ ਨੇ ਕਿਹਾ, ਪਰ ਇਹਦੇ 'ਤੇ ਇੱਕ ਹਾਵੀ ਰੰਗ ਜਿਹੜਾ ਸੀਗਾ ਉਹ ਇਹਦੀ ਆਤਮਾ 'ਚ ਵਸਿਆ ਹੋਇਆ ਜਿਹੜਾ ਰੰਗ ਸੀ ਉਹ ਪ੍ਰੋਗਰੈਸਿਵ ਹੀ ਸੀਗਾ। ਤੇ ਜੇ ਅਸੀਂ ਕੰਪੈਰੀਟਿਵ ਸਟੱਡੀ ਕਰੀਏ ਤੇ ਸਾਨੂੰ ਫਿਰ ਉਹੀ ਗੱਲ ਨਜ਼ਰ ਆਏਗੀ ਕਿ ਸਾਰੇ ਇੱਕੋ ਤਰ੍ਹਾਂ ਦੀ ਸੋਚ ਤੇ ਫੈਜ਼ ਵੀ ਲਿਖ ਰਹੇ ਨੇ, ਜਿਵੇਂ ਇਹ ਕਹਿ ਰਹੇ ਨੇ ਹੁਣ ਜ਼ੁਲਫਾਂ ਦੀ ਛਾਂ ਥੱਲੇ ਪਿਆਰੀ ਨੀਂਦਰ ਆਉਂਦੀ ਨਾ, ਉਹ ਵੀ ਉਹੀ ਜ਼ੁਲਫਾਂ ਦੀ ਗੱਲ ਕਰਦੇ ਆ ਕਿ ਜ਼ੁਲਫਾਂ ਦੀ ਗੱਲ ਹਾਲੇ ਕਰਨ ਦਾ ਮੇਰੇ ਪਾਸ ਸਮਾਂ ਨਹੀਂ ਹੈ, ਚਾਹੇ ਤੂੰ ਬਹੁਤ ਖੂਬਸੂਰਤ ਹੈ ਮੈਨੂੰ ਉਸੇ ਤਰ੍ਹਾਂ ਤੇਰੀ ਯਾਦ ਹੈ। ਤੇ ਇਸੇ ਤਰ੍ਹਾਂ ਦੀਆਂ ਸਾਹਰ ਦੀਆਂ ਨਜ਼ਮਾਂ ਨੇ, ਇਸੇ ਤਰ੍ਹਾਂ ਹੀ ਮਜਰੂ ਸੁਲਤਾਨਪੁਰੀ ਦੀਆਂ ਨਜ਼ਮਾਂ ਨੇ, ਜਿੰਨੇ ਪ੍ਰੋਗਰੈਸਿਵ ਪੋਇਟਸ ਨੇ, ਜਿੰਨੇ ਪ੍ਰੋਗਰੈਸਿਵ ਰਾਈਟਰਸ ਨੇ, ਉਹ ਇੱਕੋ ਹੀ ਸਤਹ ਤੇ ਖੜੇ ਨੇ। ਪਰ ਮੋਹਨ ਸਿੰਘ, ਪ੍ਰੋਫੈਸਰ ਮੋਹਨ ਸਿੰਘ ਦੇ ਵਿੱਚ ਮੈਨੂੰ ਇੱਕ ਖਾਸ ਗੱਲ ਜਿਹੜੀ ਨਜ਼ਰ ਆਈ, ਬਰਾੜ ਸਾਹਿਬ ਨੇ ਕਹੀ ਸੀ, ਤੇ ਇਹ ਕਿੱਸਾ ਜਿਹੜਾ ਕਾਵਿ, ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਕਿੱਸਾ ਕਾਵਿ ਦੇ ਵਿੱਚ ਵਾਰਿਸ ਸ਼ਾਹ ਸ਼ਾਇਦ ਜਿਸ ਤਰ੍ਹਾਂ ਮੰਜ਼ਰਕਸ਼ੀ ਦੇ ਰਿਹਾ ਹੈ, ਤੋ ਨਾਨਕਾਇਨ ਦੇ ਵਿੱਚ ਵੀ ਉਹੀ ਮੰਜ਼ਰਕਸ਼ੀ ਜਿਵੇਂ ਬਰਾੜ ਸਾਹਿਬ ਨੇ 4-6 ਸਤਰਾਂ ਕੋਟ ਕੀਤੀਆਂ ਸੀ, ਜਦੋਂ ਤਲਵੰਡੀ ਦੇ ਉੱਪਰ ਸੂਰਜ ਦੀ ਰੋਸ਼ਨੀ ਕਿਵੇਂ ਪੈਂਦੀ ਹੈ,
ਉਹ ਮੰਜ਼ਰ ਕੁਛ ਕਸ਼ੀ ਜਿਹੜੀ ਹੈ ਸਾਨੂੰ ਵਾਰਿਸ ਸ਼ਾਹ ਤੋਂ ਬਾਅਦ ਜਾ ਕੇ ਪ੍ਰੋਫੈਸਰ ਮੋਹਨ ਸਿੰਘ ਦੇ ਵਿੱਚ ਹੀ ਨਜ਼ਰ ਆਉਂਦੀ ਹੈ, ਚਾਹੇ ਉਹ ਕਿੱਸਾ ਕਾਵਿ ਨੂੰ ਵੀ ਨਾਲ ਜੋੜੀ ਰੱਖਿਆ ਉਹਨਾਂ ਨੇ, ਚਾਹੇ ਔਰਤ ਦੀ ਗੱਲ ਕਰਦੇ ਨੇ, ਪਰ ਧੁਰੀ ਦੇ ਵਿੱਚ ਥੱਲੇ ਘੁੰਮਣ ਵਾਲੀ ਸਾਰੀ ਗੱਲ ਧੁਰੀ ਜਿਹੜੀ ਹੈ ਉਹ ਪ੍ਰੋਗਰੈਸਿਵ ਉਹਨਾਂ ਦੀ ਸੋਚ ਹੀ ਹੈ। ਇਹ ਮੇਰਾ ਜ਼ਾਤੀ ਤੌਰ ਤੇ ਮੰਨਣਾ ਹੈ। ਮੈਂ ਆਪਣਾ ਡਾਕਟਰ ਸੁਖਦੇਵ ਸਿਰਸਾ ਨੂੰ ਕਹਾਂਗਾ ਜੇ ਕੁਛ ਐਡ ਕਰਨਾ ਚਾਹੁੰਦੇ ਜੋ ਉਹਨਾਂ ਨੇ ਪਹਿਲਾਂ ਕੁਛ ਕੀਤਾ ਹੈ। ਮੈਂ ਸੋਰੀ, ਮੈਂ ਤੁਹਾਨੂੰ ਮੈਨੂੰ ਕਈ ਵਾਰੀ ਭੁੱਲ ਜਾਂਦਾ ਤੇ ਇਸ ਕਰਕੇ ਮੈਨੂੰ ਲੜੀ ਰੱਖਣੀ ਪੈਂਦੀ ਹੈ। ਜੀ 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 ਹਾਂ, ਪਲੀਜ਼ ਦੱਸੋ। ਦੇਖੋ ਤੁਸੀਂ ਇੱਕ ਬੜਾ ਹੀ ਖੂਬਸੂਰਤ ਸਵਾਲ ਕੀਤਾ ਕਿ ਮੋਹਨ ਸਿੰਘ ਦੀ ਪੋਇਟਰੀ ਚ ਕਲੋਨੀਅਲ ਰਿਸਪੌਂਸ ਕਿਸਮ ਦਾ ਸੀ ਮੋਹਨ ਸਿੰਘ। ਦੇਖੋ ਜਦੋਂ ਅਸੀਂ ਦੇਖਦੇ ਹਾਂ ਮੋਹਨ ਸਿੰਘ ਨੂੰ ਤਾਂ ਮੋਹਨ ਸਿੰਘ ਦੀ ਕੁਝ ਪੋਇਟਰੀ ਐਸੀ ਆ ਜਿਹਦੇ ਚ ਸਿੱਧੇ ਕਬੂਤ ਮਿਲ ਜਾਂਦੇ ਨੇ ਕਲੋਨੀਅਲ ਰਿਸਪੌਂਸ ਬਾਰੇ। ਜਦੋਂ ਕਹਿੰਦੇ ਆ ਕਿ ਉਹ ਦੂਰ ਪਿੱਪਲ ਦੀ ਟਾਹਣੀ ਤੇ ਇੱਕ ਛਿੱਜਿਆ ਪੱਤਾ ਡੋਲੇ ਪਿਆ, ਕੋਈ ਪੰਛੀ ਉੱਡਣਾ ਚਾਹੁੰਦਾ ਹੈ ਪਿਆ ਪੰਖ ਸਵਾਰੇ ਟੋਲੇ ਪਿਆ। ਇੱਕ ਪਾਸੇ ਉਹ ਇਹ ਕਹਿ ਰਹੇ ਨੇ ਕਿ ਸੰਸਾਰ ਪੱਧਰ ਤੇ ਇਸ ਵੇਲੇ ਜਿਹੜਾ ਸਾਮਰਾਜੀ ਬਸਤੀਵਾਦ ਆ ਉਹਦੀਆਂ ਵੀ ਕੁਝ ਮਜਬੂਰੀਆਂ ਨੇ, ਔਰ ਦੂਜੇ ਪਾਸੇ ਇਸ ਸਾਮਰਾਜੀ ਬਸਤੀਵਾਦ ਦੇ ਖਿਲਾਫ਼ ਇੱਕ ਨਵਾਂ ਨਿਜ਼ਾਮ ਵੀ ਪੈਦਾ ਹੋ ਰਿਹਾ ਜਿਹਨੂੰ ਉਹ ਕਹਿ ਰਿਹਾ ਕਿ ਇੱਕ ਪੰਛੀ ਉੱਡਣਾ ਚਾਹੁੰਦਾ ਹੈ। ਔਰ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਕਲੋਨੀਅਲ ਰਿਸਪੌਂਸ ਦੀ ਗੱਲ ਕਰਦੇ ਹਾਂ ਮੋਹਨ ਸਿੰਘ ਤਾਂ ਬਹੁਤ ਸਚੇਤ ਪੋਇਟ ਆ। ਸਾਡੇ ਕੋਲ ਜੇ ਅਸੀਂ ਪਿਛਲੀ ਇੱਕ ਸਦੀ ਵੱਲ ਨੂੰ ਜਾਈਏ ਤਾਂ ਸਾਡੇ ਕੋਲ ਬਾਹਰ ਦੇ ਜਾਂਗਲਿਆਂ ਦੇ ਢੋਲਿਆਂ ਤੋਂ ਲੈ ਕੇ ਲਾਲੂ ਜਿਹੜਾ ਸਾਡਾ ਇੱਕ ਬਿਲਕੁਲ ਸਧਾਰਨ ਕਿਸਮ ਦਾ ਛੰਦਵਾਦ ਕਵਿਤਾ ਲਿਖਣ ਵਾਲਾ ਕਵੀ ਆ, ਪੰਜਾਬ ਇਧਰਲੇ ਪੰਜਾਬ ਦਾ ਡੱਬਲ ਢਾਬ ਦਾ ਉਹ ਕਵੀ ਸੀ ਲਾਲੂ, ਉਹ ਲਿਖ ਰਿਹਾ ਕਿ ਅੰਗਰੇਜ਼ਾਂ ਦੇ ਨਵੇਂ ਬੰਦੋਬਸਤ ਨੇ ਪੰਜਾਬ ਦੀ ਕਿਸਾਨੀ ਨੂੰ ਉਜਾੜ ਕਿਵੇਂ ਦਿੱਤਾ ਆ। ਅਸੀਂ ਬਾਰਾਂ ਮਾਹ ਦੇਖ ਸਕਦੇ ਹਾਂ ਨਮਧਾਰੀਆਂ ਦੇ ਜਿਹਦੇ ਚ ਉਹ ਕਲੋਨੀਅਲ ਰਾਜ ਦਾ ਜਿਹੜਾ ਦਮਨ ਆ ਉਹਦੀ ਲੁੱਟਪੋਟ ਦੇ ਬਾਰੇ ਬੜੀਆਂ ਸਪਸ਼ਟ ਟਿੱਪਣੀਆਂ ਕਰਦੇ ਨੇ। ਸੋ ਮੋਹਨ ਸਿੰਘ ਦੀ ਸਾਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਲਾਜ਼ਮਾਂ ਮੋਹਨ ਸਿੰਘ ਦੀਆਂ ਮਿਲ ਜਾਂਦੀਆਂ। ਜਦੋਂ ਉਹ ਮੋਹਨ ਸਿੰਘ ਕਹਿੰਦਾ ਸੁਣਦੇ ਸਾਂ ਆਜ਼ਾਦੀ ਦਾ ਚਰਚਾ ਬੜਾ, ਇਹ ਨਹੀਂ ਕਿ ਇਕੱਲਾ ਕਲੋਨੀਅਲ ਰਿਸਪੌਂਸ ਦੇ ਰਿਹਾ ਮੋਹਨ ਸਿੰਘ। ਮੋਹਨ ਸਿੰਘ ਸਾਡੇ ਦੇਸ਼ ਨੂੰ ਆਜ਼ਾਦ ਹੋਣ ਤੋਂ ਬਾਅਦ ਕੀ ਹੋ ਰਿਹਾ ਮੋਹਨ ਸਿੰਘ ਉਹਦੇ ਬਾਰੇ ਵੀ ਟਿੱਪਣੀਆਂ ਕਰ ਰਿਹਾ ਕਿ ਸੁਣਦੇ ਸਾਂ ਆਜ਼ਾਦੀ ਦਾ ਚਰਚਾ ਬੜਾ, ਅਜੇ ਤਾਂ ਪਹੁੰਚਿਆ ਪਹਿਲਾ ਪੜਾ, ਅੰਬਰੋਂ ਉੱਤਰੀ ਆਜ਼ਾਦੀ ਦੀ ਪਰੀ, ਟਾਟਿਆਂ ਤੇ ਦਲਮਿਆਂ ਨੇ ਰੋਟ ਟਾਟਿਆਂ ਬਿਰਲਿਆਂ ਤੇ ਦਲਵੀਆਂ ਨੇ ਬੋਚ ਲਈ, ਜਾਂ ਹੋਰ ਬਹੁਤ ਸਾਰੀਆਂ ਮੋਹਨ ਸਿੰਘ ਦੀਆਂ ਨਜ਼ਮਾਂ ਨੇ। ਖਾਸ ਤੌਰ ਤੇ ਜਿਹੜੀ ਅਸੀਂ ਗੱਲ ਕਰਦੇ ਹਾਂ ਜਦੋਂ ਮੋਹਨ ਸਿੰਘ ਇਹ ਕਹਿ ਰਿਹਾ ਕਿ ਮੈਂ ਨਹੀਂ ਰਹਿਣਾ ਤੇਰੇ ਗ੍ਰਾਂ, ਉਹ ਗ੍ਰਾਂ ਕੀ ਨੂੰ ਕਹਿ ਰਿਹਾ? ਮੋਹਨ ਸਿੰਘ ਕਲੋਨੀਆਂ ਬਣੇ ਹੋਏ ਸੰਸਾਰ ਨੂੰ ਕਹਿ ਰਿਹਾ ਕਿ ਉਹ ਸੰਸਾਰ ਜਿਹੜਾ ਬਸਤੀਵਾਦ ਦੀਆਂ ਕਲੋਨੀਆਂ ਬਣ ਚੁੱਕਾ ਹੈ ਉਹ ਸਾਡੇ ਰਹਿਣ ਦਾ ਕਾਬਲ ਨਹੀਂ, ਉਹ ਸਾਡੇ ਸੁਪਨਿਆਂ ਦਾ ਦੇਸ਼ ਨਹੀਂ ਹੈ। ਮੋਹਨ ਸਿੰਘ ਦਾ ਦੇਸ਼ ਉਹ ਦੇਸ਼ ਜਿਹੜਾ ਗੁਲਾਮ ਹੋ ਗਿਆ ਹੋਵੇ, ਮੋਹਨ ਸਿੰਘ ਦੇ ਸੁਪਨਿਆਂ ਦਾ ਦੇਸ਼ ਉਹ ਹੋ ਹੀ ਨਹੀਂ ਸੀ ਸਕਦਾ। ਇਸੇ ਤਰ੍ਹਾਂ ਮੈਂ ਦੇਖਦਾ ਜਿਹਨੂੰ ਇਹ ਕਹਿ ਰਿਹਾ ਸੀ ਕਿ ਜਦੋਂ ਦੁਨੀਆਂ ਇੱਕ ਨਵੀਂ ਅੰਗੜਾਈ ਲੈ ਰਹੀ ਹੋਵੇ, ਜਦੋਂ ਦੁਨੀਆਂ ਭਰ ਦਾ ਮਜ਼ਦੂਰ, ਦੁਨੀਆਂ ਭਰ ਦਾ ਕਿਸਾਨ, ਜਾਂ ਦੁਨੀਆਂ ਭਰ ਦੇ ਦਵੇ ਲੋਕ ਜਾਗ ਰਹੇ ਹੋਣ, ਜਾਂ ਇਹ ਕਹਿ ਦਈਏ ਕਿ ਜਦੋਂ ਸੰਸਾਰ ਇੱਕ ਨਵੇਂ ਮੁਹਾਣੇ ਦੇ ਉੱਤੇ ਖੜਾ ਹੋਵੇ ਔਰ ਬਸਤੀਵਾਦ ਨੂੰ ਚੁਣੌਤੀਆਂ ਦੇ ਰਿਹਾ ਹੋਵੇ, ਮੋਹਨ ਸਿੰਘ ਨੇ ਬਹੁਤ ਸਾਰੀ ਐਸੀ ਨਜ਼ਮਾਂ ਲਿਖੀਆਂ ਉਹਦੀਆਂ, ਜਦੋਂ ਆਓ ਹਿੰਦੂ ਨਾਂ ਦੀ ਨਜ਼ਮ ਲਿਖ ਰਿਹਾ। ਤਾਂ ਜਦੋਂ ਮੈਂ ਦੇਖ ਰਿਹਾ ਕਿ ਮੋਹਨ ਸਿੰਘ ਜਦੋਂ ਅੰਬੀ ਦਾ ਬੂਟਾ ਲਿਖ ਰਿਹਾ, ਬਹੁਤ ਖੂਬਸੂਰਤ ਜ਼ਿਕਰ ਕੀਤਾ ਨਵੀਲਾ ਜੀ ਨੇ ਦੋ ਜੰਗਾਂ ਦੇ ਹਵਾਲੇ ਨਾਲ, ਮੋਹਨ ਸਿੰਘ ਦੀ ਲਾਇਕਾ ਇਹ ਕਹਿ ਰਹੀ ਹੈ ਕਿ ਕੱਲ ਤੱਕ ਮੇਰਾ ਪ੍ਰੇਮੀ ਮੇਰੇ ਕੋਲ ਸੀ ਤੇ ਇਸ ਅੰਬੀ ਦੇ ਬੂਟੇ ਥੱਲੇ ਅਸੀਂ ਅਠਖੇਲੀਆਂ ਕਰਦੇ ਸੀ, ਪਰ ਅੱਜ ਲਾਮ ਲੱਗ ਗਈ ਆ ਤੇ ਮੇਰੇ ਪਤੀ ਨੂੰ ਲਾਮ ਤੇ ਜਾਣਾ ਪੈਣਾ। ਤੇ ਉਹ ਨਾਲ ਇਹ ਕਹਿ ਰਹੀ ਆ ਕਿ ਉਹ ਲਾਮ ਕਦੋਂ ਮੁੱਕੇਗੀ ਜਦੋਂ ਜਿਹਦੇ ਚ ਪੰਜਾਬੀ ਔਰਤਾਂ ਦਾ ਸੁਹਾਗ ਲੁੱਟਿਆ ਜਾ ਰਿਹਾ। ਸੋ ਇਸੇ ਤਰ੍ਹਾਂ ਮੈਂ ਦੇਖਦਾ ਕਿ ਮੋਹਨ ਸਿੰਘ ਨੂੰ ਅਸੀਂ ਕਈ ਵਾਰ ਇਸ ਕਰਕੇ ਵੀ ਨਹੀਂ ਸਮਝਿਆ ਕਿ ਮੋਹਨ ਸਿੰਘ ਦੀ ਪੋਇਟਰੀ ਚ ਜਾਨ ਉੱਥੇ ਪੈਂਦੀ ਆ ਜਦੋਂ ਮੋਹਨ ਸਿੰਘ ਕਿਸੇ ਸਿਆਸੀ ਮਜਬੂਰੀ ਤੇ ਸਿਆਸੀ ਲਹਿਰਾਂ ਨੂੰ ਰਿਸਪੌਂਸ ਕਰਕੇ ਕਵਿਤਾ ਲਿਖਦਾ ਤਾਂ ਘਾੜਤ ਹੁੰਦੀ। ਮੈਂ ਉਹਨੂੰ ਪੱਕੇ ਨਹੀਂ ਮੰਨ ਰਿਹਾ ਮੋਹਨ ਸਿੰਘ ਦੀ, ਉਹ ਮੇਰੀ ਘਾੜਤ ਆ। ਮੋਹਨ ਸਿੰਘ ਦੀ ਕਵਿਤਾ ਚ ਜਾਨ ਹੀ ਉੱਥੇ ਪੈਂਦੀ ਆ ਜਿੱਥੇ ਉਹ ਹਿੰਦੁਸਤਾਨੀ ਜਾਂ ਦੁਨੀਆਂ ਭਰ ਦੇ ਜਿਹੜੇ ਹਾਸ਼ਗੇ ਤੇ ਸੁੱਤੇ ਜਾਂ ਦਮਨ ਸਾਰੇ ਲੋਕ ਸੀ, ਜਦੋਂ ਮੋਹਨ ਸਿੰਘ ਉਹਨਾਂ ਦੇ ਆਕਰੋਸ਼ ਨੂੰ, ਉਹਨਾਂ ਦੇ ਗੁੱਸੇ ਨੂੰ ਬਹੁਤ ਹੀ ਖੂਬਸੂਰਤ ਸਿੰਬਲਾਂ ਚ ਕਹਿ ਰਿਹਾ। ਮਸਲਨ ਮੋਹਨ ਸਿੰਘ ਦੀ ਇਹ ਨਜ਼ਮ ਜਿਹੜੀ ਹੈਗੀ ਆ ਉਹਦਾ ਇੱਕ ਮੋਹਨ ਸਿੰਘ ਦੀ ਇੱਕ ਸਤਰ ਦੇਖੋ ਕਿ ਸੱਕ ਮਲਦੀਆਂ ਰਾਵੀ ਦੇ ਪੱਤਰਾਂ ਨੂੰ ਅੱਗ ਲਾਉਣ ਲਾਹੌਰ ਨਾਲ ਚੱਲੇ ਜਾਂਦੇ, ਇਹ ਦੇਖਣ ਨੂੰ ਲੱਗਾ ਕਿ ਰੋਮਾਂਸ ਦੀ ਨਜ਼ਮਾਂ। ਅਸਲ ਚ ਮੋਹਨ ਸਿੰਘ ਪੰਜਾਬੀਆਂ ਦੇ ਗੁੱਸੇ ਨੂੰ ਉਜਾਰ ਕਰ ਰਿਹਾ ਇਹਦੇ ਚ। ਤਾਂ ਜਦੋਂ ਮੋਹਨ ਸਿੰਘ ਇਸ ਕਿਸਮ ਦੀਆਂ ਪਠੋਹਾਰੀ ਚ ਮੋਹਨ ਸਿੰਘ ਜਦੋਂ ਗੀਤ ਲਿਖਦਾ ਕਿ ਤੋੜੇ ਵੇ ਕੋਈ ਤੋੜੇ, ਮੇਰੀ ਬੀਣੀ ਨੂੰ ਵਿਚਕੋੜੇ, ਮੈਂ ਭਰੀ ਸ਼ਰਾਬ ਸਲਾਹੀਆਂ, ਫੁੱਟ ਫੁੱਟ ਵਗਣ ਤੇ ਆਈਆਂ, ਇਹ ਬੁੱਲੀਆਂ ਤੇ ਆਈਆਂ, ਕੋਈ ਨਾਲ ਇਹਨਾਂ ਦੇ ਜੋੜੇ ਦੇ। ਇਹ ਸਾਡੀ ਔਰਤ ਦੀ, ਸਾਡੀ ਇੱਕ ਜ਼ਬਾਨ ਔਰਤ ਦੀ ਆਪਣੇ ਜੋਬਨ ਨੂੰ ਮਾਣੇ ਜਾਣ ਦੀ ਖਾਹਿਸ਼ ਨਹੀਂ ਹੈ ਇਕੱਲੀ, ਇਹ ਦੁਨੀਆਂ ਦੇ ਹਰ ਬਸ਼ਰ ਦੀ ਆਪਣੀ ਦੇਹ ਤੋਂ ਲੈ ਕੇ ਆਪਣੀ ਧਰਤੀ ਤੱਕ ਆਜ਼ਾਦ ਹੋ ਕੇ ਵਿਚਰਨ ਦੀ ਖਾਹਿਸ਼ ਸੀ। ਇਹ ਵੱਖਰੀ ਗੱਲ ਆ ਕਿ ਮੋਹਨ ਸਿੰਘ ਇੰਨਾ ਸਿੰਬੋਲਿਕ ਹੋ ਜਾਂਦਾ, ਮੋਹਨ ਸਿੰਘ ਦੀ ਜਾਨ ਹੀ ਉਸ, ਮੈਂ ਸਮਝਦਾ
कि मोहन सिंह शायर ही उत्थे आ जिथे मोहन सिंह दुनिया के हाशके ते सुटे हुए अमन सिंह हुए बंदे दे आक्रोश नू मोहन सिंह बहुत खूबसूरत मुहब्बत दे इन्ना राही पेश करदा। मोहन सिंह दी बहुत सारी ऐसी पोएट्री आ जिहदे करके जिहड़े साडे साडे साथी थैंक यू मैं ना हूं करके साडे जिहड़े कवि सीगे जां साडे आलोचक सी मोहन सिंह नू इस करके कहंदे सी कि मोहन सिंह दी कविता च वाचनावादी अंश बड़े ने। असल च जदों कोई समाज का हिस्सा जो सनातनता चुनौती दे रहा हो सत्ता चुनौती दे रहा हो फिर वह साढ़े स्थापित मुलों स्थापित म्यारां तोड़ ही रहा हों पाश भावें मोहन सिंह से सौ इल्जाम लावे पर मोहन सिंह मैं समझ जे पाश कदे भी ना पाश हों तो मोहन सिंह ना होंगे तो जो पंजाबी पोएट्री च मोहन सिंह ना होंगे ना फिर पाश भी नहीं होना साढ़े पाश न सिरसा साहब थैंक यू। मैं तुहानू एक तुहाडे आर्टिकल दे बारे गल करनी है जे पहला मैं इस तो पहला मैं मोहन सिंह उन्हां दे डॉटर जिंदा नू लैके आना चाहुंदा फिर मैं तुहानू तुहाडा जिहड़ा आर्टिकल तुसीं लिखा सर मोहन सिंह रब दा शरीक उहदे एक दो लफ्ज़ तुहानू मैं गल करांगा। मैनूं प्लीज टाइम दिओ जिंदा जी तुसीं सानूं सुन सकदे हो तुसीं अपने आप नूं अनम्यूट करो जरा जिंदा जी। हां जी हां ठीक हां तुसीं सुन सकदे हो नहीं सर अनम्यूट करो तो अपने भुपिंदर कैन यू अनम्यूट हर हाँ तो आवाज आ रही है तुसी गल कर सकते हो नहीं तुहाडी आवाज नहीं आ रही भुपिंदर कैन यू हेल्प मी प्लीज सर तुसी नहीं तुहाडी आवाज नहीं आ रही भुपिंदर आर यू देयर ना उन्होंने अनम्यूट माइक्रोफोन पे क्लिक कर लो ते आवाज आ जाएगी। देखो किस तरह ਤੁਸੀਂ ਦੇਖੋ ਜਿੰਦਨ ਜੀ ਸਕਰੀਨ ਤੇ ਮਾਈਕ੍ਰੋਫੋਨ ਦੇ ਕੋਈ ਫੋਟੋ ਬਣੀ ਹੋਏਗੀ ਉੱਥੇ ਕਲਿੱਕ ਕਰ ਲਓ ਕਾਂਟ ਹੀਅਰ ਹਰ ਨਾਓ ਕੁਛ ਉਹਨਾਂ ਨੇ ਤੁਸੀਂ ਐਕਚੁਅਲੀ ਭੈਣ ਜੀ ਨੂੰ ਇਹ ਕਹੋ ਕਿ ਉਹ ਮਿਊਟ ਕਰਨ ਅਨਮਿਊਟ ਨਾ ਕਰਨ ਅਨਮਿਊਟ ਤਾਂ ਬੈਠੇ ਨੇ ਉਹ ਉਹਨਾਂ ਕੋ ਮਿਊਟ ਕਰਨ ਨਹੀਂ ਮਿਊਟ ਕਰਨ ਦੀ ਲੋੜ ਨਹੀਂ ਇਹਨਾਂ ਨੇ ਬੋਲਣਾ ਓਕੇ ਜਿੰਦਾ ਜੀ ਤੁਸੀਂ ਸੁਣ ਸਕਦੇ ਹੋ ਮੈਨੂੰ ओके वेल जिंदा जी तुसी ना ठीक है हां हूं ठीक है म्यूट हो गई हां हूं ठीक है हूं ठीक है हां हूं सुन सकते हैं। अच्छा जिंदा जी सॉरी तुसी पहला तन्नू पहला इंटरव्यू करना सी फिर तोड़ा सिस्टम काम नहीं कर रहा सी कोई गल नहीं मैंने बड़ा अच्छा बहुत एंजॉय किया जी सारे नु थैंक यू तुसी बहुत साडी हेल्प कीती है मैं तन्नू तीन चार बारी टेलीफोन कीता इस पीरियड मेनू ते बड़ा मान है कि तुसी ਇੰਨਾ ਕੁਛ ਕੀਤਾ ਦਰਜੀ ਲਈ ਨਹੀਂ ਉਹ ਤੇ ਅਸੀਂ ਪੰਜਾਬੀ ਪੋਠਵਾਰ ਵਿੱਚ ਅਸੀਂ ਉਹਨਾਂ ਨੂੰ ਪਾਪਾ ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਹਾਂ ਤੇ ਦਰਜੀ ਉਹ ਤੁਹਾਡੇ ਲਈ ਠੀਕ ਹੈ ਤੇ ਲੈਟਸ ਸਟਾਰਟ ਕਿ ਅਸੀਂ ਕਹਿੰਦੇ ਹਾਂ ਕਿ ਬਈ ਤੁਸੀਂ ਉਹਨਾਂ ਨੇ ਦੋ ਸ਼ਾਦੀਆਂ ਹੋਈਆਂ ਇੱਕ ਤਾਂ ਪਹਿਲੀ ਬਸੰਤ ਦੇ ਨਾਲ ਤੇ ਫਿਰ ਜਦੋਂ ਬਸੰਤ ਉਹਨਾਂ ਦੀ ਡੈਥ ਹੋ ਗਈ ਤਿੰਨ ਸਾਲਾਂ ਬਾਅਦ ਤੁਸੀਂ ਮੈਨੂੰ ਦੱਸਿਆ ਸੀ ਟਾਈਫਾਈਡ ਦੇ ਨਾਲ ਤੇ ਉਹਨਾਂ ਨੇ ਉਹਨਾਂ ਦੀ ਤਾਏ ਦੀ ਧੀ ਸੁਰਜੀਤ ਨਾਲ ਸ਼ਾਦੀ ਕੀਤੀ ਜਿਸ ਨੂੰ ਉਹ ਜੀਤ ਵੀ ਕਹਿੰਦੇ ਸਨ ਤੇ ਡਿਪੈਂਡਿੰਗ ਔਨ ਦਾ ਮੂਡ ਜੀਤੋ ਵੀ ਕਹਿੰਦੇ ਸਨ ਤੁਸੀਂ ਉਹਨਾਂ ਦੇ ਬਾਰੇ ਸਾਨੂੰ ਦੱਸੋ ਉਹਨਾਂ ਉਹ ਕਿਸ ਤਰ੍ਹਾਂ ਉਹ ਐਜ਼ ਏ ਜੀਜਾ ਉਹਨੂੰ ਦੇਖਿਆ ਉਹਨਾਂ ਨੂੰ ਪ੍ਰੋਫੈਸਰ ਸਾਹਿਬ ਨੂੰ ਉਹਨਾਂ ਐਜ਼ ਏ ਹਸਬੈਂਡ ਦੇਖਿਆ ਪਲੀਜ਼ ਦੱਸੋ ਤਾਂ ਕਿ ਅਸੀਂ ਸਾਡੇ ਇਹ ਕਈ ਜਿਹੜੀਆਂ ਚੀਜ਼ਾਂ ਹੈਗੀਆਂ ਪਬਲਿਕ ਡੋਮੇਨ ਵਿੱਚ ਨਹੀਂ ਹਨ ਤੁਸੀਂ ਸਾਨੂੰ ਪਲੀਜ਼ ਉਹਨਾਂ ਦੇ ਬਾਰੇ ਦੱਸੋ ਸਭ ਤੋਂ ਪਹਿਲੇ ਤਾਂ ਮੈਂ ਪਠਾਰ ਵਰਚੁਅਲ ਬੈਠਕ ਵੱਲੋਂ ਦਾਰ ਜੀ ਦੇ 115 ਸਾਲ ਜਦ ਉਹਨਾਂ ਦੀ ਬੇਟੀ ਜਿੰਦਾਪੁਰੀ ਆਪਦਾ ਧੰਨਵਾਦ ਕਰਦੀ ਹਾਂ ਤੇ ਜਿਹੜੇ ਵੀ ਸੱਜਣ ਇਹਦੇ ਵਿੱਚ ਰਾਈਟਰ ਜਿਹੜੇ ਬੋਲ ਰਹੇ ਨੇ ਉਹਨਾਂ ਦਾ ਮੈਂ ਬਹੁਤ ਸ਼ੁਕਰੀਆ ਕਰਦੀ ਹਾਂ ਬੜੀ ਖੁਸ਼ੀ ਹੋਈ ਹੈ ਤੁਹਾਡੇ ਸਭ ਦੇ ਸੁਣ ਕੇ ਬਹੁਤ ਅੱਛਾ ਲੱਗਾ ਦਾਰ ਜੀ ਦਾ ਪਹਿਲੇ ਬਸੰਤ ਮਾਤਾ ਜੀ ਜਿਹੜੇ ਸਨ ਉਹ ਮੇਰੇ ਮਾਮਾ ਦੇ ਤਾਇਆ ਜੀ ਦੀ ਲੜਕੀ ਸਨ ਤੇ ਉਹਨਾਂ ਦੀ ਪਹਿਲੀ ਮੈਰਿਜ ਜਿਹੜੀ ਸੀ 1929 ਚ ਹੋਈ ਸੀ ਪਰ 3 ਸਾਲ ਬਾਅਦ ਉਹਨਾਂ ਦੀ ਡੈਥ ਹੋ ਗਈ ਮਾਮਾ ਦਾਰ ਜੀ ਦਾ ਨਾਂ ਆਪਣੇ ਪੇਕੇ ਘਰ ਚ ਨਕੜਾਲੀ ਦੇ ਰਹਿਣ ਵਾਲੇ ਸੀ ਸੰਤੀ ਉਹਨਾਂ ਮਾਮਾ ਦਾ ਆਪਣਾ ਨਾਮ ਜਿਹੜਾ ਸੀ ਉਹ ਸੀ ਪ੍ਰਭਜੋਤ ਕੌਰ
ਔਰ ਬਸੰਤੀ ਮੇਰੇ ਮਾਮਾ ਦੀ ਤਾਇਆ ਜੀ ਦੀ ਕੁੜੀ ਸੀਗੀ ਔਰ ਤੁਸੀਂ ਇਹ ਦੇਖੋ ਕਿ ਉਹ ਆਪਣੇ ਆਧਾਰ ਜੀ ਨੂੰ ਪਹਿਲਾ ਨਾਮ ਪ੍ਰਭਜੋਤ ਕੌਰ ਸੀ ਪਰ ਜਦੋਂ ਸ਼ਾਦੀ ਹੋ ਗਈ ਸਰਜੀਤ ਕੌਰ ਹੋ ਗਏ ਪਰ ਆਧਾਰ ਜੀ ਮਾਮਾ ਨੂੰ ਜੀਤਾਂ ਜੀਤ ਬੁਲਾਉਂਦੇ ਸੀ ਜਦੋਂ ਆਵਾਜ਼ ਦੇਣੀ ਮਾਮਾ ਨਹੀਂ ਸੁਣਦੇ ਸੀ ਵੇਖਿਆ ਸੀ ਸੁਰਜੀਤ ਉੱਚੀ ਸਾਰੀ ਕਹਿਣਾ ਔਰ ਵਿਆਹ ਤੋਂ ਪਹਿਲੇ ਜੀਜਾ ਜੀ ਕਹਿੰਦੇ ਸੀ 11 ਸਾਲ ਦੀ ਉਮਰ ਸੀ ਜਦੋਂ ਬਸੰਤੀ ਦੇ ਨਾਲ ਇਹ ਘੁੰਮਣ ਫਿਰਨ ਜਾਂਦੇ ਸੀ ਉਹਨਾਂ ਦੇ ਘਰ ਜਾਂਦੇ ਸੀ 14 ਸਾਲ ਦੀ ਉਮਰ 'ਚ ਮਾਮਾ ਦੀ ਬਸੰਤ ਜੀ ਦੀ ਮਾਤਾ ਬਸੰਤ ਜੀ ਦੇ ਚਲਾਣਾ ਕਰਨ ਤੋਂ ਬਾਅਦ 14 ਸਾਲ ਦੀ ਉਮਰ 'ਚ ਇਹਨਾਂ ਦੀ ਸ਼ਾਦੀ ਕਰ ਦਿੱਤੀ ਗਈ ਵਿਆਹ ਤੋਂ ਪਹਿਲੇ ਉਧਾਰ ਜੀ ਨੂੰ ਜੀਜਾ ਜੀ ਕਹਿੰਦੇ ਸਨ ਬਾਅਦ ਵਿੱਚ ਸਰਦਾਰ ਜੀ ਕਹਿੰਦੇ ਸਨ ਔਰ ਜਿਹੜੇ ਬਸੰਤ ਜੀ ਸੀ ਉਹ ਨਕੜਾਲੀ ਦੇ ਰਹਿਣ ਵਾਲੇ ਸੀ ਨਕੜਾਲੀ ਧਮਿਆਲ ਤੋਂ 15 ਮੀਲ ਦੂਰੀ 'ਤੇ ਸੀ ਧਮਿਆਲ ਦਾ ਮਤਲਬ ਸੀ ਪਹਾੜਾਂ ਦਾ ਘਰ 15 ਮੀਲ ਉੱਚੇ ਉਚਾਈ 'ਤੇ ਪਹਾੜ 'ਤੇ ਉਹ ਨਕੜਾਲੀ ਵਸਿਆ ਹੋਇਆ ਸੀ ਮਾਮਾ ਕਹਿੰਦੇ ਕਿ ਬਸੰਤ ਆਪਣੇ ਇਲਾਕੇ ਦੀ ਸਭ ਤੋਂ ਖੂਬਸੂਰਤ ਲੜਕੀ ਸੀ ਹਸਮੁੱਖ ਸੀ ਨੱਚਦੀ ਸੀ ਗਾਉਂਦੀ ਸੀ ਟਹਿਲਦੀ ਸੀ ਤੈਰਾਕੀ ਸੀ ਘੁੰਮਦੀ ਫਿਰਦੀ ਸੀ ਟੱਪੇ ਗਾਉਂਦੀ ਸੀ ਔਰ ਇੱਕ ਦਾਰ ਜੀ ਦਾ ਉਹ ਕਹਿੰਦੇ ਮੇਰੇ ਪੇਕੇ ਘਰ ਮਾਮਾ ਦੇ ਪੇਕੇ ਘਰ 'ਚ ਬਹੁਤ ਵੱਡਾ ਉਹਨਾਂ ਦੀ ਹਵੇਲੀ ਸੀ ਜਿਹਦੇ 'ਚ ਸਾਰੇ ਭੈਣ ਭਰਾ ਰਹਿੰਦੇ ਸੀ ਜਵਾਈ ਆਉਂਦੇ ਸੀ ਪਰ ਦਾਰ ਜੀ ਖਾਸ ਕਰਕੇ ਬੜੇ ਹਸਮੁੱਖ ਸੀ ਮਿਲਵਰਤਨ ਵਾਲੇ ਸਨ ਜਦੋਂ ਉਹਨਾਂ ਨੇ ਜਾਣਾ ਤਾਂ ਕੁੜੀਆਂ ਚਿੜੀਆਂ ਜਿਹੜਾ ਇਕੱਠਾ ਹੋਣਾ ਚਾਚੀਆਂ ਤਾਈਆਂ ਨੇ ਬੈਠ ਜਾਣਾ ਔਰ ਦਾਰ ਜੀ ਨੂੰ ਕਹਿਣਾ ਆਓ ਜੀ ਉਹਨਾਂ ਨੂੰ ਵਿੱਚ ਬੈਠ ਕੇ ਢੋਲਕੀ ਪਕੜਾ ਦੇਣੀ ਗਾਓ ਢੋਲਕੀ ਆਪ ਵਜਾਉਂਦੇ ਸੀ ਬਸੰਤ ਢੋਲਕੀ ਆਪ ਵਜਾਉਂਦੇ ਸੀ ਹਾਂਜੀ ਖੁਦ ਵਜਾਉਂਦੇ ਸੀ ਢੋਲਕੀ ਤੇ ਬਸੰਤੀ ਜਿਹੜੀ ਸੀ ਉਹ ਟੱਪਿਆਂ ਦੀ ਵਾਰੀ ਨਾਲ ਆਉਣ ਦਿੰਦੀ ਸੀ ਹਰ ਚੀਜ਼ 'ਚ ਉਹਨਾਂ ਨਾਲ ਰਾਜ ਨਾਲ ਦਾਰ ਜੀ ਦੇ ਜਦੋਂ ਟੱਪੇ ਮੁੱਕ ਜਾਣੇ ਉਹਨਾਂ ਨੇ ਆਪਣੇ ਆਪ ਹੀ ਘੜ ਲੈਣੇ ਔਰ ਇਸ ਤੋਂ ਹੀ ਸ਼ਾਇਦ ਮਾਮਾ ਕਹਿੰਦੇ ਕਿ ਦਾਰ ਜੀ ਦੀ ਕਵਿਤਾ ਦਾ ਜਿਹੜਾ ਸ਼ੁਰੂਆਤ ਇਹਨਾਂ ਟੱਪਿਆਂ ਤੋਂ ਹੀ ਹੋਇਆ ਉਸ ਤੋਂ ਬਾਅਦ ਤੁਸੀਂ ਦੇਖੋ ਉਸ ਉਹਨਾਂ ਕੋਲ ਦਰਿਆ ਸੀ ਨਕੜਾਲੀ ਦੇ ਕੋਲ ਤੇ ਤੈਰਾਕ ਬਹੁਤ ਵਧੀਆ ਸੀਗੀ ਬਸੰਤੀ ਤੇ ਉੱਥੇ ਜਾ ਕੇ ਇਹਨਾਂ ਨੇ ਇਤਵਾਰ ਨੂੰ ਜਾਣਾ ਸਿਰ ਦੇ ਉੱਤੇ ਇੱਕ ਕੜਾਹੀ ਜੀ ਚੁੱਕ ਲੈਣੀ ਲੋਹੇ ਦੀ ਕੱਪੜਿਆਂ ਦੀ ਪੰਡ ਦਾਰ ਜੀ ਦੇ ਮੋਢੇ 'ਤੇ ਚੁਕਾ ਦੇਣੀ ਮਾਮਾ ਦੀ ਉਸ ਸਮੇਂ ਸ਼ਾਦੀ ਨਹੀਂ ਹੋਈ ਸੀ ਤੇ 11 ਸਾਲ ਦੀ ਮਾਮਾ ਦੀ ਉਮਰ ਸੀ ਉਹਨਾਂ ਥਾਪੀ ਲੈ ਕੇ ਚੱਲ ਪੈਣਾ ਦਰਿਆ ਦੇ ਕੰਢੇ ਜਾ ਕੇ ਬਸੰਤੀ ਨੇ ਧੋਈ ਜਾਣਾ ਔਰ ਫਿਰ ਕੱਪੜੇ ਪਾਣੀ 'ਚੋਂ ਕੱਢਣੇ ਤੇ ਫਿਰ ਦਾਰ ਜੀ ਨੇ ਉਹਨੂੰ ਨੀਲ 'ਚੋਂ ਕੱਢਣੇ ਤੇ ਮਾਮਾ ਮੇਰੇ ਨੇ ਉਹਨਾਂ ਨੂੰ ਸੁੱਕਣੇ ਪਾ ਦੇਣਾ ਔਰ ਉੱਠਦੀ ਹੈ ਸਿੱਧੀ ਹਾਂ ਬਹੁਤ ਅੱਛੀ ਤੈਰਾਕ ਸੀ ਪਰ ਦਾਰ ਜੀ ਕਿਉਂਕਿ ਧਮਿਆਲ ਦੇ ਰਹਿਣ ਵਾਲੇ ਸੀ ਉਹ ਬਿਲਕੁਲ ਕੰਢੇ ਤੇ ਆਪਣਾ ਥੋੜਾ ਜਿਹਾ ਡੁਬਕੀ ਲਗਾਉਂਦੇ ਸੀ ਤੇ ਬਾਹਰ ਆ ਜਾਂਦੇ ਸੀ ਤੇ ਬਸੰਤੀ ਨੇ ਤੇ ਉਸ ਤੋਂ ਮੰਮਾ ਕਹਿੰਦੇ ਮੈਂ ਇੱਕ ਦਾਦਾ ਜੀ ਬਹੁਤ ਸੋਹਣੀ ਸੀ ਇਲਾਕੇ 'ਚ ਇੱਕ ਬਸੰਤੀ ਤੋਂ ਉੱਤੇ ਖੂਬਸੂਰਤ ਕਹਿੰਦੇ ਮੈਂ ਔਰਤ ਨਹੀਂ ਅੱਜ ਤੱਕ ਦੇਖੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਇਹ ਦਾਰ ਜੀ ਦੀ ਜਦੋਂ ਮੈਰਿਜ ਮਾਮਾ ਦੀ ਹੋ ਗਈ ਤੇ ਉੱਥੇ ਉਹਨਾਂ ਦੇ ਘਰ ਆ ਗਏ ਤੇ ਉਹਨਾਂ ਦੀ ਜੀ ਇੱਕ ਬੇ ਵੱਡੀ ਸੀ ਉਹ ਟੁੱਕਦੀ ਬਹੁਤ ਸੀਗੀ ਕਿ ਕਿਸੇ ਆਪਣੇ ਆਦਮੀ ਨਾਲ ਬੈਠਣਾ ਨਹੀਂ ਤੂੰ ਕੁਰਸੀ 'ਤੇ ਨਹੀਂ ਬੈਠਣਾ ਇਹਨਾਂ ਦੇ ਨਾਲ ਖਾਣਾ ਨਹੀਂ ਅਤੇ ਮੇਰੀ ਦਾਦੀ ਨੂੰ ਬੇ ਜੀ ਨੂੰ ਸ਼ਿਕਾਇਤ ਕਰਨੀ ਅਤੇ ਉਹਨਾਂ ਨੇ ਕਹਿਣਾ ਵੀ ਨਹੀਂ ਇਹ ਹਾਲੇ ਨਿਆਣੀ ਹੈ ਅਤੇ ਕਹਿੰਦੇ ਨਹੀਂ ਆਦਮੀ ਦਾ ਜੂਠਾ ਔਰਤ ਦਾ ਜੂਠਾ ਖਾ ਕੇ ਤਰੀ ਜਾਏਗੀ ਵੱਡੀ ਨਾਨੀ ਜੀ ਨੇ ਕਹਿਣਾ ਅਤੇ ਮਾਮਾ ਕਹਿੰਦੇ ਤੁਸੀਂ ਇੱਦਾਂ ਕਿਉਂ ਕਹਿੰਦੇ ਮੈਂ ਤਾਂ ਜੇ ਦੁਪਹਿਰ ਦੇ ਟਾਈਮ 'ਤੇ ਆਰਾਮ ਕਰਨਾ ਦਾਰਜੀ ਨੂੰ ਕਹਿਣਾ ਜੀਤਾ ਅੰਦਰ ਆ ਜਾ ਅਤੇ ਉਹਨਾਂ ਨੂੰ ਗੁੱਸਾ ਚੜ ਜਾਣਾ ਇੱਕ ਦਿਨ ਕਹਿੰਦੇ ਹਸਪਤਾਲ ਜਾਣਾ ਹਸਪਤਾਲ ਜਦੋਂ ਗਏ ਸੈਰ ਕਰਨ ਲਈ ਤੇ ਬੇਦਿਨ ਉਹਨਾਂ ਨੂੰ ਬਹੁਤ ਗੁੱਸਾ ਚੜਿਆ ਨਾਨੀ ਜੀ ਨੂੰ ਆਉਂਦੇ ਮੇਰੇ ਦਾਦਾ ਜੀ ਨੂੰ ਸ਼ਿਕਾਇਤ ਕਰਨੀ ਤੇ ਸਿਰ 'ਤੇ ਚੜਾ ਦਿੱਤਾ ਹੈ ਬਹੁਤ ਸਿਰ 'ਤੇ ਚੜੀਆਂ ਹੋਈਆਂ ਤੁਹਾਨੂੰ ਭੁਗਤਣਾ ਪਏਗਾ ਉਹ ਫਲਾਣੇ ਦੀ ਨੂੰਹ ਨੂੰ ਤੱਕੋ ਉਹਦੇ 4 ਬੱਚੇ ਹੋ ਗਏ ਕਦੀ ਗੱਲ ਕਰਦੇ ਨਹੀਂ ਤੱਕਿਆ ਮੇਰੇ ਮਾਮਾ ਕਹਿੰਦੇ ਵੀ ਮੈਂ ਤੇ ਆਪਣਾ ਮੇਰੇ ਆਦਮੀ 'ਤੇ ਮੱਤ ਮਾਰੇਗੀ ਜੇ ਤੁਸੀਂ ਇਹਨਾਂ ਦਾ ਮੇਰੇ ਨਾਲ ਵਿਆਹ ਕਰਤਾ ਮੈਂ ਤਾਂ ਘੁੰਮਣਾ ਤੇ ਮੇਰੇ ਦਾਦਾ ਜੀ ਨੇ ਕਹਿਣਾ ਬਸੰਤੀ ਤੇ ਵਿਚਾਰੀ ਸ਼ਰਮ ਦੇ ਮਾਰੇ ਉੱਠੀ ਬੈਠੀ ਨਹੀਂ ਇਹ ਛੋਟੀ ਹੈ ਨਿਆਣੀ ਹੈ ਇਹਨੂੰ ਖੇਡਣ ਦੀ ਉਮਰ ਹੈ ਇਹਨੂੰ ਖਾ ਪੀ ਲੈਂਦੇ ਨਾਲ ਹੁਣ ਜ਼ਮਾਨਾ ਬਦਲ ਗਿਆ ਤੇ ਇਸ ਤਰੀਕੇ ਨਾਲ ਦੇਖੋ ਉਹਨਾਂ ਦੀ ਜ਼ਿੰਦਗੀ ਜਿਹੜੀ ਬੜੀ ਖੂਬਸੂਰਤ ਤਰੀਕੇ ਨਾਲ ਬੀਤਦੀ ਗਈ ਸ਼ੌਕੀਨ ਬੜੇ ਸੀ ਇੰਨੇ ਸ਼ੌਕੀਨ ਸੀ ਬਾਹਰ ਜਿਹੜੇ ਬਟੇਰ ਪਕੜਨੇ ਔਰ ਸਿਹੇ ਦਾ ਸ਼ਿਕਾਰ ਕਰਨਾ ਔਰ ਫਿਰ ਕੌਡੀਆਂ ਚੌਪਟ ਖੇਲਣੀ ਚੌਪੜ ਜਦੋਂ ਖੇਡਦੇ ਸੀ ਤੇ ਉਸ ਤੋਂ ਬਾਅਦ ਕੌਡੀਆਂ ਨੂੰ ਆਪਣੇ ਬੋਝੇ 'ਚ ਪਾ ਲੈਣਾ ਜਿੱਥੇ ਕੋਈ ਖੇਡਦਾ ਸੀ ਉੱਥੇ ਬੈਠ ਜਾਣਾ ਉਸ ਤੋਂ ਬਾਅਦ ਸ਼ਤਰੰਜ ਦਾ ਸ਼ੌਕ ਇਹੋ ਜਿਹਾ ਚੜਿਆ
कि शतरंज वर्गा उन्हां नूं अज तक जिथे बैठदे सी उन्हां नूं घर बार दोस्त मित्र सब कुछ भुल जांदा सी। शतरंज विच जदों उन्होंने जितना तो फिर उन्होंने कहना गाना जोर दी गाना कि जे हारदे सी तो कहिंदे जालमा सूई वे ते जे जितन सी शावा चरखा चंदन दा उची उची गाना। ते लिखारी सन होए हैं साथी लुधियानवी ते ओ अक्सर जिक्र करते सन कि भी मैं जो पोएम लिखनी शुरू की मैनू मैं उन्होंने पोएम भेजी जो पंज दरिया मैगजीन अपनी कढ़दे हुंदे सी ते कहिंदा उन्होंने मैनू बुलाया ते जदों मैनू बुलाया ते वह शतरंज खेड रहे सी कहिंदा काफ़ी देर तक वह शतरंज खेलदे ते मेरे तक मेरे वल देखिया ही नहीं ते कहिंदा मैं बड़ा हैरान होया कि भई की इन्होंने बुलाया ते मेरे नाल गल नहीं कर रहे ते कहिंदा जदों फिर उन्होंने शतरंज खत्म की ते मैं कहा हाँ काका तू आ ते उन्होंने मेरी नज़म पढ़ी ते बड़ी खुश होए ते उन्होंने पहले पेज ते उहदी नज़म लगाई ते मैं तुहानू दसना चाहुंदा सी कि वह थोड़ा जा सानू उदे ते हैगा प्लीज तुसी अगे कंटिन्यू करो अगो अगो दसो तुसी ते फिर ओ तुसी देखो शतरंज जी इस तरह कि मेरी भैन दा वड्डी दा ब्याह सी अगले दिन ब्याह सी जंज घाट के चाचा जी बुलान के पापा जी घर चलो पापा जी घर चलो पापा जी कित्थों सुंदे मैं आना पिया एक बार मामा नूं कहंदे चल पिक्चर तैनू दिखा चला रिक्शे च बैठे रात शतरंज खेल रहे थे उत्थे बैठ गए मामा रिक्शे वाले नूं भेजण आणी ना आई नहीं मामा वापस बेचारे आ गए। जिस समय पंजाबी सूबा बनिया असीं जलंधर रहिंदे सी साडा मकान बड़ा वड्डा सी हेठों सब दरवाजे बंद करते लड़ाई झगड़ा चरखा लिया होया सी ते एक शतरंज खेडदे कहिंदे कहिंदे ओह मार दिता मार दिता मार दिता लोक इन्नी उच्ची बोले लोग इकट्ठे हो गए दरवाजा खड़खड़काया मामा उपरों दी कहिंदे कुछ नहीं होया शतरंज खेलदे पए ने बस शतरंज दे ते बेहद शौकीन सी तब्दीलियां बहुत करदे सी हर जगह च उन्हां च जोश सी मामा कहिंदे पानी दे वेव कर ए बड़े सुचे सच्चे सिर अतवादी नहीं सी हर गल च बुरा अगर कहिंदे सी गुस्सा करदे सी पानी वकन बह जांदा सी पर तुसीं ये देखो तब्दीली वाले सी खालसा कॉलेज दी नौकरी छड्डी स्कूल दी छड्डी लाहौर चले गए नैशनल कॉलेज तो निकाल दिते गए क्योंकि ये अपने विचार खुल के कहना चाहते सी जो कि वह नहीं सुनना चाहते सी इन्होंने कुछ कह दिता तो उतों उन्होंने कढ़े गए फिर इन्होंने इतने हिंद पब्लिशर शुरू की पंज दरिया शुरू किया कपूर सिंह सी होर बंदे सी उन्होंने दोस्ती मंडली की आर्थिक स्थिति सुधर गई उस तो बाद वंड तो बाद फिर अमृतसर आ गए गऊं मझा रखियां होटल खोले सब फेल हो गया 1954 च फिर जलंधर आ गए किताबों का गढ़ सी छापन का वेचन का फायदा होया फिर उत्थे कुड़ियां दे व्याह किते फिर उन्होंने उत्थे दर्ज नूं हार्ट अटैक गया पक्का बाग च मकान बनाया सी वेच दिता ते तीन कुड़ियां दे व्याह किते फिर लाहौर उत्थे लायलपुर विच इन्हां नूं नौकरी दा सद्दा मिलिया नौकरी दा सद्दा जदों मिलिया ते उस तों बाद पटियाला यूनिवर्सिटी च संत सिंह सीखो जी ईवनिंग खालसा कॉलेज दे प्रिंसिपल हुंदे सी ते डॉक्टर नारंग हुंदे सी वाइस चांसलर उन्हां दे सद्दे खालसा कॉलेज इन्होंने की ननकाइन लिखी उथो भी आए पीएयू विच प्रोफेसर फॉर मेरिटस एम एस रंधावा ने लगाता नेड़े ही महाराज नगर च अपना घर बनाया इन्ने तब्दील सी शहर बदलते सी जगह बदलते सी नौकरियां बदलते सी पर अपने दोस्त नहीं उन्होंने जिंदगी च कभी बदले जिन्हों एक बार दोस्त बनाया जिंदगी भर नभाया साथ संत सिंह सेखों नाल दैन दुग्गल साहब दे नाल दैन बलवंत गारगी नाल तेजा सिंह प्रिंसीपल जी नाल ते फिर धनी राम छात्रक नाल लाहौर च कपूर सिंह जी नाल मतलब इन्हों की दोस्ती इन्होंने सदा अपनी रज के नभाई और उस तो बाद देखो इन्होंने उत्थे जाके नगर च जो गए इन्हों की तब्दीली इन्नी सी कि घर विच पंज कमरे का घर से हर कमरे विच वारी वारी
इन्होंने अपना कमरा बदलिया, कमरे के पर्दे बदले हो, फर्नीचर बदलिया हो, ऐसे तरीके ना खान पीन सवेरे हो दोपहरे हो महीने में जो रहता तो बिल्कुल फर्क, खाण पीन के शौकीन से खिलान के भी शौकीन से, जो आ जाना इन्होंने दोस्तों ने फिर निंदा पीरियड लग जाता सी, दोस्तों बड़े खुश होंगे सी, इन्हों की मंडली जी सी कभी किसी ना होती सी कभी किसी ना कभी किसी ना, फिर जो बुढ़े हो गए कहते हूँ तो सारे जो दोस्तों के अपने अपने राह पै गए सब, बड़ा अच्छा उन्होंने अपना टाइम निकल, तब्दीली बहुत सी पर उन्होंने अपने शौक जड़े से उन्होंने अपनी जिंदगी कायम रखे, फर्जदार सी वफादार बहुत सी, बीमार हुए सब ने चिट्ठियां पा दित्तियां अपना अपना मेरे नाल समान ले जो मेरा कुछ पता नहीं जिंदा जी हुण एक बड़ी ईमानदारी से। हाँ एक मिनट साढ़े नाल ही रलिया जे मैं डॉक्टर विनीता नूं लैणा उन्होंने उन्होंने कोल डॉक्टर विनीता तुसी हो साढ़े नाल कि नहीं जरूर हाँ जी विनीता जी डॉक्टर विनीता जिस तरह कहने की बहुत मतलब बड़ी मॉडर्न आउटलुक सी मतलब आई मतलब उस टाइम भी अगर 1920s 30s की गल करते हैं तो घर कपड़े धो तो रहे हैं उन्होंने नाल वाइफ के नाल ते रोटी भी खा रहे हैं जो तो नानी कह रही है नहीं भी तू रोटी ना खा इत्थे कि तेरी मत मारी जाएगी उन्होंने नहीं कह रही ते वो पोइट्री विच इदी की रिफ्लेक्शन आती है इन्हां दे देखो चौधरी साहब इस तरह है कि प्रोफेसर पूरन सिंह सॉरी प्रोफेसर मोहन सिंह की जो आप गल करते हैं तो असी सावे पत्र तो लैके ननकंड तक मैं सारे स्पीकर थोड़ा थोड़ा सुन सकी क्योंकि मैं तुम दसिया ना कि मैं दूसरे नाल भी लिंक कर रही थी लेकिन पर जो असी उन्होंने शायरी पढ़ते हाँ तो तुसी उन्होंने जिहड़ी सिम्योटिक्स है उहदे तो तुसी फील कर सकते हो ये गल्लां तुहानू बहुत सारिया रमजा जिहड़ियां वह उन्होंने कविता दे विचों ही मिल जांदियां जिस तरह हुने पूरी साहब मैम ने जिहड़ियां गल्लां दसियां उन्हां बारे अगर जदों सुनने आ ना तो फिर असी होर ध्यान नाल उन्हां गल्लां नूं पढ़दे आ ते क्योंकि जदों भी कोई रीडर पढ़ता है किसी भी शायर नूं ते वह जिहड़ी रमज नाल कवि ने लिखी हुंदी है गल जरूरी नहीं है कि तुसी उहनूं उसे तरह रिसीव करो या उस तरह बयान करो ते इस तरह हुन भी जिन्ने साडे स्पीकर्स बोले ने वो अपने अपने जाविए तो उन्होंने प्रोफेसर मोहन सिंह नूं पेश कीता जिवें कि मैं उन्होंने पंजाब की चेतना नाल जुड़ के ते समझन की कोशिश की तो जदों कोई कवि पंजाब दी जिस तरह मैं तुहानूं चाटी वाली कविता या चंद लाइना सुनाईयां सी चाहे वह औरत दा वो बिंब पेश कर रहे हैं पर वह मक्खन आने पेड़े आने ते वह शाही खाने आने ये उन्हां दे पिछोकड़ दे विच इक जिहड़ा रज पिया होया सी शायद इस करके भी आया होए इस तरह मैं हुण सोचदी हां जदों तुसीं इह मैनूं सवाल पाया ते ओके थैंक यू जी डॉक्टर सिरसा तुसीं इक आर्टिकल लिखिया सी मोहन प्रोफेसर मोहन सिंह रब दा शरीक जी तुसी है हाँ तुसी ओ आर्टिकल लिखे ट्रिब्यून वास्ते ते उदे च तुसी लिखिया सी एक उना दी स्ट्रगल सी कि भाई पार्टीशन तो पहले बात आंदे ही उन्होंने टांगा चलाना शुरू करता वो टांगा घोड़ी कोई चुके लै गया फिर उन्होंने गावां रखियां वो भी चोरी हो गई रेस्टोरेंट खोलिया उधर भी ते तुसी तो उन्होंने काफ़ी नज़दीक देखिया है तुसी उन्होंने इस चीज़ का अफसोस करदियां देखिया है कि रिग्रैट के की होया मेरे नाल इस तरह क्यों होया है कोई रंजिश कोई इस तरह उहदे बारे मोहन सिंह प्रोफेसर मोहन सिंह मैं देखा नहीं मैं उन्होंने मिलिया भी नहीं अच्छा मेरा उम्र का बहुत गैप सी पर उन्हां बारे बहुत सारिया कथा कथान कहानियां सुनिया बड़े जिंदा दिल सी जदों कोई उन्होंने मिलने जाता सी तां ओ जदों कि बैठ गए तो कहने का भाव होता मैं फैला नौजवान मुंडिया के नौजवान शहरों के बहुत मिलते सी और खास तौर पर
ਨਵੇਂ ਮੁੰਡਿਆਂ ਦੀ ਜਦੋਂ ਕੋਈ ਕਿਤਾਬ ਛਾਪਦੇ ਸੀ ਤਾਂ ਉਹਨਾਂ ਨੂੰ ਉਹ ਪਾਈ ਪਾਈ ਦਾ ਹਿਸਾਬ ਦਿੰਦੇ ਸੀ, ਉਹਨਾਂ ਦੀ ਕਿਤਾਬ ਦੀ ਰੋਇਲਟੀ ਤੱਕ ਦਿੰਦੇ ਸੀ। ਔਰ ਜੇ ਕੋਈ ਨਵਾਂ ਬੱਚਾ ਉਹਨਾਂ ਨੂੰ ਆਪਣੀ ਕਿਤਾਬ ਭੇਟ ਕਰਦਾ ਸੀ ਤਾਂ ਉਹ ਉਹਨਾਂ ਦੀ ਕਿਤਾਬ ਦੀ ਕੀਮਤ ਉਹਨੂੰ ਜ਼ਰੂਰ ਦਿੰਦੇ ਸੀ। ਇੱਕ ਗੱਲ ਤੁਸੀਂ ਮੇਰੇ ਨਾਲ ਫੋਨ ਤੇ ਵੀ ਕੀਤੀ ਸੀ ਕਿ ਰੱਬ ਬਾਰੇ ਮੋਹਨ ਸਿੰਘ ਦਾ ਨਜ਼ਰੀਆ ਕੀ ਸੀ। ਇੱਕ ਬੜਾ ਦਿਲਚਸਪ ਵਾਕਿਆ ਬਲਵੰਤ ਗਾਗੀ ਹੋਰਾਂ ਨੇ ਲਿਖਿਆ, ਮੋਹਨ ਸਿੰਘ ਹੋਰਾਂ ਦਾ ਸਕੈਚ ਲਿਖਿਆ ਤੇ ਉਹ ਕਹਿੰਦੇ ਵੀ ਮੈਂ ਮੋਹਨ ਸਿੰਘ ਹੋਰਾਂ ਨੂੰ ਮਿਲਣ ਗਿਆ ਤੇ ਮੋਹਨ ਸਿੰਘ ਹੋਰਾਂ ਦਾ ਬੂਹਾ ਢੋਇਆ ਹੋਇਆ ਸੀ ਤੇ ਉਹ ਉੱਚੀ ਉੱਚੀ ਇਹ ਅਰਦਾਸਾਂ ਕਰ ਰਹੇ ਸੀ ਕਿ ਹੇ ਰੱਬਾ ਇਸ ਵਾਰ ਬਚਾਲਾ, ਹੇ ਰੱਬਾ ਇਸ ਵਾਰ ਬਚਾਲਾ। ਉਹ ਕਹਿੰਦੇ ਮੈਂ ਬੜਾ ਹੈਰਾਨ ਹੋਇਆ ਕਿ ਮੋਹਨ ਸਿੰਘ ਤਾਂ ਨਾਸਤਕ ਹੈ, ਤਾਂ ਰੱਬ ਨੂੰ ਮੰਨਦਾ ਨਹੀਂ, ਇਹਨੇ ਤਾਂ ਰੱਬ ਦੇ ਖਿਲਾਫ਼ ਲਾਜ਼ਮਾਂ ਲਿਖੀਆਂ, ਅੱਜ ਕੀ ਹੋ ਗਿਆ। ਉਹ ਕਹਿੰਦੇ ਵੀ ਜਦੋਂ ਆਵਾਜ਼ਾਂ ਆਉਂਦੀਆਂ ਰਹੀਆਂ ਦਰਵਾਜ਼ਾ ਨਾ ਖੋਲਿਆ, ਮੈਂ ਦਰਵਾਜ਼ਾ ਖੋਲਿਆ ਤਾਂ ਮੋਹਨ ਸਿੰਘ ਦੇ ਵਜ਼ੀਰ ਨੂੰ ਸ਼ਹਿ ਹੋਈ ਵੀ ਸੀ, ਕਿਸੇ ਨਾਲ ਸ਼ਤਰੰਜ ਖੇਡ ਰਹੇ ਸੀ, ਉਹ ਰੱਬ ਕੋਲੇ ਅਰਜੋਈਆਂ ਕਰ ਰਹੇ ਸੀ ਕਿ ਮੇਰੀ ਗੇਮ ਵਿਚਾਲਾ। ਜਿੱਥੇ ਤੱਕ ਮੋਹਨ ਸਿੰਘ ਦਾ ਰੱਬ ਬਾਰੇ ਯਕੀਨ ਦੀ ਗੱਲ ਆ, ਮੋਹਨ ਸਿੰਘ ਸਾਵੇ ਪੱਤਰ ਚ ਉਹ ਲਾਜ਼ਮੀ ਲਿਖਦੇ ਨੇ ਜਿਹਦਾ ਜ਼ਿਕਰ ਨਬੀਲਾ ਜੀ ਨੇ ਕੀਤਾ ਆ। ਪਰ ਮੋਹਨ ਸਿੰਘ ਦਾ ਵਿਰੋਧ ਮੈਂ ਸਮਝਦਾ ਕਿ ਧਰਮ ਜਾਂ ਰੱਬ ਨਾਲ ਨਹੀਂ, ਮੋਹਨ ਸਿੰਘ ਦਾ ਵਿਰੋਧ ਧਰਮ ਕੇਂਦਰਿਤ ਚੇਤਨਾ ਨਾਲ ਆ, ਉਹ ਧਰਮ ਕੇਂਦਰਿਤ ਚੇਤਨਾ ਜਿਹੜੀ ਇਤਿਹਾਸ ਵਿੱਚ ਮਨੁੱਖ ਦਾ ਰੋਲ ਨਹੀਂ ਮੰਨਦੀ। ਜਦੋਂ ਮੋਹਨ ਸਿੰਘ ਕਹਿ ਰਿਹਾ ਕਿ ਮੈਂ ਨੀ ਧਰਮ ਤੋਂ ਹਟਾਉਂਦਾ, ਤੈਨੂੰ ਧਰਮ ਚ ਸਿਖਾਉਂਦਾ, ਕਰਤਵ ਦਸਵੇਂ ਗੁਰਾਂ ਦਾ। ਮੋਹਨ ਸਿੰਘ ਗੁਰੂ ਨਾਨਕ ਬਾਰੇ ਕਵਿਤਾ ਲਿਖਦੇ ਨੇ, ਮੋਹਨ ਸਿੰਘ ਬਾਬਾ ਤੇਗ ਬਹਾਦਰ ਜੀ ਬਾਰੇ ਕਵਿਤਾ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਬਾਰੇ ਕਵਿਤਾ ਲਿਖਦੇ ਨੇ, ਹੋਰ ਜਿਹੜੀ ਸਿੱਖ ਇਤਿਹਾਸ ਦੇ ਨਾਇਕਾਂ ਬਾਰੇ ਮੋਹਨ ਸਿੰਘ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ। ਮੋਹਨ ਸਿੰਘ ਦਾ ਵਿਰੋਧ, ਮੋਹਨ ਸਿੰਘ ਦੇ ਸਮਕਾਲੀਆਂ ਦਾ ਵਿਰੋਧ ਸਿੱਖ ਧਰਮ ਦੇ ਉਸ ਅਸਾਰੂ ਤੇ ਮਾਨਵਵਾਦੀ ਵਿਰਸੇ ਨਾਲ ਨਹੀਂ, ਸਗੋਂ ਤੁਸੀਂ ਇਹ ਗੱਲ ਤੇ ਮਾਨਵਵਾਦੀ ਵਿਰਸੇ ਨੂੰ ਤਾਂ ਉਹ ਬਹੁਤ ਐਪਰੀਸ਼ੀਏਟ ਕਰਦੇ ਨੇ। ਜਿਹੜਾ ਮੋਹਨ ਸਿੰਘ ਦਾ ਵਿਰੋਧ ਆ ਉਹ ਧਰਮ ਦੇ ਉਸ ਸਨਾਤਨੀ ਤੇ ਉਸ ਕੁੱਟਣ ਭਰੇ ਰੋਲ ਬਾਰੇ ਆ ਜਿਹੜਾ ਧਰਮ ਮਨੁੱਖ ਦੀ ਆਸਥਾ ਦੇ ਵਿੱਚ ਜਾਂ ਮਨੁੱਖ ਦੀ ਅਸਮਤਾ ਦੇ ਵਿੱਚ ਸਾਡਾ ਯਕੀਨ ਨਹੀਂ ਬਣਾਉਂਦਾ। ਔਰ ਦੂਸਰੀ ਗੱਲ ਦੂਜੇ ਪੜਾਅ ਤੇ ਜਾ ਕੇ ਮੋਹਨ ਸਿੰਘ ਬਹੁਤ ਸੁਚੇਤ ਹੋ ਜਾਂਦੇ ਆ, ਮੋਹਨ ਸਿੰਘ ਵੀ ਤੇ ਬਾਬਾ ਬਲਵੰਤ ਵੀ। ਬਾਬਾ ਬਲਵੰਤ ਤੇ ਮੋਹਨ ਸਿੰਘ ਸਾਡੇ ਦੋ ਐਸੇ ਪੋਇਟ ਨੇ ਕਿ ਜਿਹੜੇ ਸਿੱਖ ਜਾਂ ਹਿੰਦੂ ਧਰਮ ਦੇ ਜਿਹੜੇ ਅਸਾਰੂ ਪੱਖ ਨੇ ਉਹਨਾਂ ਨੂੰ ਆਪਣਾ ਪ੍ਰੇਰਨਾ ਸਰੋਤ ਬਣਾਉਂਦੇ ਆ, ਪਰ ਉਹ ਜਿਹੜੇ ਸਾਡੇ ਧਰਮਾਂ ਦੇ ਵਿੱਚ ਜਦੋਂ ਕੋਈ ਧਰਮ ਰਿਚੁਅਲ ਬਣ ਜਾਂਦਾ, ਵਿਰੋਧ ਰਿਚੁਅਲ ਬਣ ਜਾਂਦਾ, ਜਦੋਂ ਮੋਹਨ ਸਿੰਘ ਕਹਿੰਦਾ ਵੀ ਮੋਹਨ ਸਿੰਘ ਦਾ ਵਿਰੋਧ ਧਰਮ ਨਾਲ ਇਸ ਕਰਕੇ ਉਹਨਾਂ ਦੀ ਬਹੁਤ ਖੂਬਸੂਰਤ ਨਜ਼ਮ ਨਿਕਲਾ ਰੱਬ। ਉਹ ਕਹਿੰਦੇ ਵੀ ਜਦੋਂ ਦੁਨੀਆਂ ਦੇ ਉੱਤੇ ਦਮਨ ਹੁੰਦਾ ਰੱਬ ਆ ਕੇ ਲੋਕਾਂ ਨੂੰ ਬਚਾਉਂਦਾ ਨੀ, ਫਿਰ ਇੱਕ ਨਿੱਕਾ ਰੱਬ ਘੜਨਾ ਪੈਂਦਾ। ਇਹ ਨਿੱਕਾ ਰੱਬ, ਇਹ ਨਿੱਕਾ ਰੱਬ ਮੋਹਨ ਸਿੰਘ ਦੇ ਦੌਰ ਵਿੱਚ ਪੈਦਾ ਹੋਈ ਨਵੀਂ ਚੇਤਨਾ ਸੀ ਜਿਹੜੀ ਮਨੁੱਖ ਦੀ ਮਨੁੱਖਤਾ ਵਿੱਚ ਵਿਸ਼ਵਾਸ ਕਰਦੀ ਸੀ। ਉਹ ਨਜ਼ਮਾਂ ਦੀ 17 ਪੜ੍ਹਦਾ ਫਿਰ ਰਹਾ। ਥੈਂਕ ਯੂ ਸਿਰਸਾ ਸਾਹਿਬ, ਥੈਂਕ ਯੂ ਵੈਰੀ ਮਚ। ਮੈਂ ਉਹ 217 ਪੜ੍ਹ ਲੈਂਦੇ ਹੋ ਇੱਕ ਮਿੰਟ, ਤੁਹਾਨੂੰ ਅਸੀਂ ਨਾ ਐਕਚੁਅਲੀ ਬਹੁਤ ਓਵਰ ਰਨ ਕਰਤਾ ਆਪਣਾ ਪ੍ਰੋਗਰਾਮ, ਅਸੀਂ ਕਿਵੇਂ ਨਹੀਂ ਕਰਨਾ। ਮੇਰਾ ਇੱਕ ਲਾਸਟ ਕੁਐਸਚਨ ਹੈ ਸਾਰਿਆਂ ਵਾਸਤੇ ਜਿੰਨੇ ਵੀ ਸਾਡੇ ਪੈਨਲ ਵਿੱਚ ਹੈ ਸਨ, ਅਗਰ ਇੱਕ ਚੀਜ਼ ਅਸੀਂ ਮੋਹਨ ਸਿੰਘ ਹੋਰਾਂ ਦੀ ਟਰਾਂਸਲੇਸ਼ਨ ਕਰਨੀ ਹੋਵੇ ਇੰਗਲਿਸ਼ ਵਿੱਚ, ਜੀ ਵਿਦ ਦੇ ਇੰਟੈਂਸ਼ਨ ਕਿ ਅਸੀਂ ਕੋਸ਼ਿਸ਼ ਕਰੀਏ ਕਿ ਬਰਤਾਨੀਆ ਦੇ ਸਕੂਲਾਂ ਵਿੱਚ ਉਹ ਪੜ੍ਹਾਈ ਜਾਏ ਜਿਸ ਤਰ੍ਹਾਂ ਅਸੀਂ ਇੰਗਲਿਸ਼ ਪੋਇਮਸ ਪੜ੍ਹੀਆਂ ਹੈਗੀਆਂ, ਤੇ ਤੁਸੀਂ ਈਚ ਆਫ ਯੂ ਪਲੀਜ਼ ਸਾਨੂੰ ਮੈਨੂੰ ਦੱਸੋ ਕਿ ਤੁਸੀਂ ਕੀ ਰੈਕਮੈਂਡ ਕਰੋਗੇ, ਸਟਾਰਟਿੰਗ ਵਿਦ ਦ ਡਾਕਟਰ ਵਨੀਤਾ ਪਲੀਜ਼। ਅਸੀਂ ਨਾ ਤੁਹਾਨੂੰ ਇੱਕ ਲਿਸਟ ਬਣਾ ਕੇ ਦਿਆਂਗੇ ਇੱਕ ਪੈਨਲ ਦੀ, ਜਿਹੜੇ ਕਿ ਬਈ ਈਜ਼ੀ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕਰ ਸਕਣ, ਈਜ਼ੀ ਟੂ ਕਮਿਊਨੀਕੇਟ ਹੋਏ ਜਿਹੜੀ, ਤਾਂ ਅਸੀਂ ਤੁਹਾਨੂੰ ਉਹਦੀ ਇੱਕ ਲਿਸਟ ਦੇ ਦਿਆਂਗੇ ਸਾਰੇ ਜਿੰਨੇ ਵੀ ਹੁਣ ਸਪੀਕਰ ਸੀਗੇ ਨਾ, ਅਸੀਂ ਇਸ ਤਰ੍ਹਾਂ ਸੋਚਦੇ ਹਾਂ ਕਿ ਬੈਟਰ ਰਹੇਗਾ। ਤੇ ਜਿਹੜੀ ਰੱਬ ਵਾਲੀ ਗੱਲ ਸੀ ਨਾ, ਮੈਂ ਉਹਦੇ ਨਾਲ ਇੱਕ ਲਾਈਨ ਜੋੜਾਂਗੀ ਕਿ ਰੱਬ ਤੇ ਉਹਨਾਂ ਦੇ ਅਨਕੌਂਸ਼ੀਅਸ ਵਿੱਚ ਸੀਗਾ, ਉਹ ਸਿਰਫ ਜਿਹੜੇ ਅਧਰਮੀ ਗੱਲ ਸੀ ਨਾ ਉਹਨਾਂ ਤੇ ਕਰਦੇ ਸੀ। ਜਦੋਂ ਉਹ ਕਹਿੰਦੇ ਆ ਬਾਬਾ ਤੇਰਾ ਵਤਨ ਵੀਰਾਨ ਹੋ ਗਿਆ, ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ, ਤਾਂ ਉਹ ਰੱਬ ਨੂੰ ਤਾਂ ਮੰਨਦੇ ਹੈ, ਲੇਕਿਨ ਉਹ ਜਿਹੜੇ ਅਧਰਮੀ ਲੋਕ ਨੇ ਜਿਹੜੇ ਠੇਕੇਦਾਰ ਬਣ ਗਏ ਨੇ ਉਹਨਾਂ ਨਾਲ ਵਿਰੋਧ ਕਰਦੇ ਆ। ਓਕੇ, ਮੈਂ ਡਾਕਟਰ ਵਨੀਤਾ ਨਾਲ ਮੈਂ ਬਿਲਕੁਲ ਸਹਿਮਤ ਹਾਂ। ਮੈਂ ਸ਼ੁਰੂ 'ਚ ਵੀ ਇਹ ਗੱਲ ਕਹੀ ਸੀ ਤੇ ਕਿ ਉਹ ਨਾਸਤਕ ਮੈਨੂੰ ਕਿਤੇ ਨਜ਼ਰ ਨਹੀਂ ਨਜ਼ਰ ਆ ਰਹੇ, ਉਹ ਨਾਸਤਕ ਕਿਤੇ ਵੀ ਨਹੀਂ, ਤੇ ਸਿਰਫ ਨਵੀਂ ਚੇਤਨਾ ਨੇ ਜਿਵੇਂ ਅਸੀਂ ਕਹਿੰਦੇ ਹਾਂ ਸਕੈਪਟੀਕਲ ਬਣਾ ਦਿੱਤਾ ਉਹਨਾਂ ਨੂੰ। ਉਹ ਸਕੈਪਟੀਕਲ ਐਟੀਚਿਊਡ ਜਿਹੜਾ ਸਾਨੂੰ ਰਿਫਲੈਕਟ ਹੋਇਆ ਨਜ਼ਰ ਆਉਂਦਾ ਕਵਿਤਾਵਾਂ ਦੇ ਵਿੱਚ,
ਪਰ ਨਾਸਤਕਤਾ ਕਿਤੇ ਨਜ਼ਰ ਨਹੀਂ ਆਉਂਦੀ ਸੁਪਰੀਮ ਇੰਟੈਲੀਜੈਂਸ ਤੋਂ ਕਿਤੇ ਨਹੀਂ ਮੁਕਰਦੇ ਉਹ ਯੈਸ ਯੈਸ ਓਕੇ ਥੈਂਕ ਯੂ ਆਈ ਥਿੰਕ ਵੀ ਵਿਲ ਮੂਵ ਔਨ ਟੂ ਦ ਕਿਊ ਐਂਡ ਏ ਕਿ ਜਿਸਨੇ ਭਾਈ ਅਗਰ ਆਡੀਅੰਸ ਵਿੱਚ ਕਿਸੇ ਨੇ ਯੈਸ ਅਹਿਮਦ ਅਲੀ ਪਲੀਜ਼ ਅਹਿਮਦ ਅਲੀ ਪਲੀਜ਼ I'm thankful to Mr. Chanchal Singh Chaudhary and Executive Committee and all members of Potohar Association for such an... Please, ask my question, please. Karo. Question, puchho, taki mera question hai ke, I saw, main photo, main thoda patwari chahi sata. Okay. Can you understand patwari? Taki tusan baad hi translate kari diyo. Chuke maara taluk Mohan Singh ne ilaake nala. Okay. Tusi gal karo par patwari, bolo tus, koi gal nahi. अच्छा माड़ा तालुक जेड़ा पटवार ने इलाके तू आ ते माड़ा क्वेश्चन है के मैं एक फोटो मेरी नजर तू गुजरिया उसने च प्रोफेसर मोहन सिंह ते बलराज सानी बैठे वैसे कठे ते चूंकि दोए जड़े आर्टिस्ट ने बहुत बड़े ना है साड़े आर्ट एक लिटरेचर ना बड़ा ना या दुआ इंडियन सिनेमा ना ते चूंकि दोए पिंडी सु ताल्लुक रखने से चल भाई ले आओ खान अमित नहीं खा रहा अच्छा इन्होंने दोस्ती कैसी सी डॉक्टर मोहन सिंह ते बलराज सानी दी एक ते दोए पिंडी तुसे दोए कंटेंपरेरी इस ते डॉक्टर सिसरा सिरसा या को डॉक्टर बरार अगर कोई थोड़ा इनरीच डॉक्टर सिरसा मतलब वो आर्टिकल इना लिखिया सा जेड़ा ट्रिब्यून पर छपिया सा डॉक्टर सिरसा तुसी ओ तोड़े आर्टिकल च वो फोटो हैगी सी बलराज सानी दी ते अपना प्रोफेसर मोहन सिंह दी जुड़े रहे तंजीम सी प्रोग्रेसिव राइटर्स एसोसिएशन उन्हें ही मेंबर सी और प्रोग्रेसिव एसोसिएशन का एक जो अलग हिस्सा सी वो साड़ी एपटा लहर सी इंडियन पीपल थिएटर बलराज सानी इंडियन पीपल थिएटर नाल भी जुड़े रहे सो इस करके इंडियन पीपल थिएटर के समागम भी ते प्रोग्रेसिव राइटर्स एसोसिएशन के समागम भी प्रोफेसर मोहन सिंह ते बलराज सानी मिलते गलते रहे दूसरा बलराज सानी पंजाब के पिंडा च आते सी बहुत बहुत ज्यादा खास तौर पर बलराज सानी ने अपने बहुत सारिया लिखत ढुड्डी के पिंड में बैठ के टाइप कीतिया जसवंत सिंह कंवर होना को आते छुट्टिया च बच्चों नाल लैके आते मैं बलराज सानी होना बलवंत ढुड्डी के पिंड जसवंत सिंह कमल के घर ही देखता रहा बचपन अपने बचपन च उत्ते बैठ के टाइप करते होंगे टाइप राइटर तो पंजाबी लिखनी नहीं चाहती टाइप करनी आती असं बच्चे उन्होंने टिक टिक सुन जाते होंगे और मैंने याद है कि मेरी एक कजन सिस्टर के मैरिज में भी बलराज सानी हुई जसवंत सिंह कमल होना के नाल आए थे इस तरह सानी साहब का गुरशरद सिंह होना बहुत नेड़ला तालुक से सो जो पंजाबी के राइटर से और एक ਇਹਨਾਂ ਦਾ ਧਮਿਆਲ ਦੇ ਹੋਣ ਕਰਕੇ ਰਾਵਲ ਪਿੰਡੀ ਦੇ ਹੋਣ ਕਰਕੇ ਇਹਨਾਂ ਦਾ ਆਪਸ ਵਿੱਚ ਬਹੁਤ ਨੇੜਤਾ ਵੀ ਸੀ ਇੱਕ ਗੱਲ ਮੈਂ ਹੋਰ ਜਿਹੜੀ ਸਾਂਝੀ ਕਰਨੀ ਚਾਹੁੰਦਾ ਮੋਹਨ ਸਿੰਘ ਦੇ ਬਾਰੇ 'ਚ ਮੋਹਨ ਸਿੰਘ ਜਿੰਦਾ ਦਿਲ ਬਹੁਤ ਸੀ ਮਹਿਮਾਨ ਨਵਾਜ਼ ਵੀ ਬੜੇ ਕਮਾਲ ਦੇ ਸੀ ਉਹ ਜਿੰਦਾ ਦਿਲੀ ਦੀ ਇੱਕ ਜਿਹੜੀ ਘਟਨਾ ਹੈਗੀ ਆ ਉਹ ਮਨਮੋਹਨ ਸਿੰਘ ਹੋਣਾ ਦੀ ਮਿਸਜ ਨੇ ਹੀ ਲਿਖਵਾਈ ਆ ਕਿਸੇ ਦੋਸਤ ਤੋਂ ਕਿ ਮੋਹਨ ਸਿੰਘ ਹੋਣਾ ਦੇ ਪੜੋਸ ਵਿੱਚ ਸੁਰਜੀਤ ਪਾਤਰ ਹੋਣਾ ਨੇ ਜਦੋਂ ਪੰਜਾਬ ਸੀ ਪੰਜਾਬੀ ਸੀ ਪਟਾਲਾ 'ਚ ਨੌਕਰੀ ਪੰਜਾਬੀ PAU ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਦੋਂ ਡਾਕਟਰ ਸੁਰਜੀਤ ਪਾਤਰ ਨੂੰ ਨੌਕਰੀ ਮਿਲੀ ਮੋਹਨ ਸਿੰਘ ਹੋਣਾ ਦੇ ਕਹਿਣ ਤੇ ਸੁਰਜੀਤ ਪਾਤਰ ਨੇ ਮੋਹਨ ਸਿੰਘ ਹੋਣਾ ਦੇ ਘਰ ਲਾਗੇ ਹੀ ਲੈ ਲਿਆ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ ਔਰ ਉਹ ਜਿਹੜਾ ਮਕਾਨ ਸੀ ਕਿਰਾਏ ਤੇ ਪਾਤਰ ਸਾਹਿਬ ਉਹਨਾਂ ਨੂੰ ਦਵਾਇਆ ਉਹ ਪ੍ਰੋਫੈਸਰ ਮੋਹਨ ਸਿੰਘ ਹੋਣਾ ਨੇ ਆਪਣੀ ਜ਼ਿੰਮੇਵਾਰੀ 'ਚ ਦਵਾਇਆ ਕਿ ਬੜਾ ਸ਼ਰੀਫ ਹੁੰਦਾ ਹੈ ਕੁਝ ਦਿਨਾਂ ਬਾਅਦ ਪ੍ਰੋਫੈਸਰ ਮੋਹਨ ਸਿੰਘ ਨੇ ਆਪਣੇ ਦੋਸਤਾਂ ਨੂੰ ਘਰ ਬੁਲਾਉਣ ਦੀ ਬਜਾਏ ਪਾਤਰ ਸਾਹਿਬ ਕੋਲ ਸੱਦਣਾ ਸ਼ੁਰੂ ਕਰ ਲਿਆ ਉੱਥੇ ਮਹਿਫਲਾਂ ਲੱਗਣ ਲੱਗੀਆਂ ਤਾਂ ਮਹਿਫਲਾਂ 'ਚ ਬੜਾ ਸ਼ੋਰ ਸ਼ਰਾਬਾ ਹੁੰਦਾ ਸੀ ਜਦੋਂ ਪ੍ਰੋਫੈਸਰ ਮੋਹਨ ਸਿੰਘ ਹੁਣੀ ਦੋ ਤਿੰਨ ਪੈਗ ਪੀ ਲੈਂਦੇ ਸੀ ਫਿਰ ਉਹ ਆਪਣੇ ਗੋਡੇ ਦੇ ਉੱਤੇ ਹੀ ਢੋਲਕੀ ਵਜਾ ਕੇ ਗਾਉਣਾ ਸ਼ੁਰੂ ਕਰ ਦਿੰਦੇ ਸੀ ਕੰਡਾ ਦੇ ਕੰਨੇ ਕੰਦਲ ਕਰਨਾ ਇਸ ਕਿਸਮ ਦੇ ਜਿਹੜੇ ਪੋਠੋਹਾਰੀ ਗੀਤ ਸੀ ਉਹ ਗਾਉਂਦੇ ਸੀ ਤਾਂ ਇੱਕ ਦਿਨ ਉਹਦੀ ਮਾਲਕ ਮਕਾਨ ਸੀ ਉਹ ਮਿਸਿਜ ਮੋਹਨ ਸਿੰਘ ਕੋਲ ਆਈ ਕਿ ਦੇਖੋ ਭੈਣ ਜੀ ਜਿਨ੍ਹਾਂ ਮੁੰਡਿਆਂ ਨੂੰ ਪ੍ਰੋਫੈਸਰ ਸਾਹਿਬ ਨੇ ਮਕਾਨ ਦਵਾਇਆ ਸੀ ਇਹ ਕਹਿ ਕੇ ਬੜੇ ਸ਼ਰੀਫ ਆ ਇਹ ਅੱਧੀ ਅੱਧੀ ਰਾਤ ਤੱਕ ਮਹਿਫਲਾ ਲਾਉਂਦੇ ਆ ਸਾਨੂੰ ਸੌਣ ਨਹੀਂ ਦਿੰਦੇ ਆਹ ਦੇਖੋ ਉੱਚੀ ਉੱਚੀ ਗਾਉਣ ਦੀ ਆਵਾਜ਼ ਆ ਰਹੀ ਆ ਤਾਂ ਜਦੋਂ ਮਿਸ ਸੁਰਜੀਤ ਮੋਹਨ ਸਿੰਘ ਨੇ ਸੁਣਿਆ ਉਹ ਕਹਿਣ ਲੱਗੀ ਵੀ ਭੈਣ ਜੀ ਇਹ ਆਵਾਜ਼ ਉਹਨਾਂ ਮੁੰਡਿਆਂ ਦੀ ਨਹੀਂ ਇਹ ਮਕਾਨ ਦਵਾਉਣ ਵਾਲੇ ਪ੍ਰੋਫੈਸਰ ਮੋਹਨ ਸਿੰਘ ਦੀ ਆਵਾਜ਼ ਆਉਂਦੀ ਉਹੀ ਮਹਿਫਲ ਲਾਈ ਬੈਠੇ ਉਹ ਬੜੇ ਜਿੰਦਾ ਦਿਲ ਇਨਸਾਨ ਸੀ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ
ਕੋਈ ਉਹਨਾਂ ਕੋਲ ਜਾਂਦਾ ਸੀ ਤੇ ਉਹ ਪਹਿਲਾਂ ਸਵਾਲ ਕਰਦਾ ਹੁੰਦਾ ਸੀ ਚਲੋ ਬੈਠ ਗਏ ਤੇ ਬੈਠ ਗਏ ਦੀ ਰਮਜ ਉਹਨਾਂ ਨੂੰ ਮਿਲਣ ਵਾਲੇ ਜਾਣਦੇ ਸੀ ਜਾਂ ਜਦੋਂ ਕੋਈ ਦਿੱਲੀ ਤੋਂ ਆਉਂਦਾ ਸੀ ਤਾਂ ਪ੍ਰੋਫੈਸਰ ਮੋਹਨ ਸਿੰਘ ਉਹਨਾਂ ਨੂੰ ਪੁੱਛਦੇ ਹੁੰਦੇ ਸੀ ਦਿੱਲੀ ਸਰਕਾਰ ਦਾ ਕੀ ਹਾਲ ਆ ਉਹ ਉਹਨਾਂ ਦਾ ਇੱਕ ਇਸ਼ਾਰਾ ਹੁੰਦਾ ਸੀਗਾ ਕਿ ਅੰਮ੍ਰਿਤਾ ਪ੍ਰੀਤਮ ਦਾ ਕੀ ਹਾਲ ਆ ਕਿਉਂਕਿ ਅੰਮ੍ਰਿਤਾ ਪ੍ਰੀਤਮ ਨਾਲ ਉਹਨਾਂ ਦਾ ਬਹੁਤ ਸੁਨੇਹ ਸੀ ਵੈਰੀ ਗੁੱਡ ਪ੍ਰੋਫੈਸਰ ਮੋਹਨ ਸਿੰਘ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਬੈੱਡ ਦੇ ਸਾਹਮਣੇ ਇੱਕ ਰੱਖਣਾ ਸੀ ਜਿਹਦੇ ਚ ਤਿੰਨ ਬੰਦਿਆਂ ਦੀ ਫੋਟੋ ਹੁੰਦੀ ਸੀ ਲੈਨਨ ਦੀ ਫੋਟੋ ਗੁਰੂ ਨਾਨਕ ਦੇਵ ਦੀ ਫੋਟੋ ਤੀਜੀ ਬੀਬੀ ਅੰਮ੍ਰਿਤਾ ਦੀ ਫੋਟੋ ਸੋ ਬੜੇ ਮੈਂ ਸਮਝਦਾ ਕਿ ਇੱਕ ਬੜੇ ਜ਼ਿੰਦਾ ਦਿਲ ਬੜੇ ਜ਼ਵਾਨ ਦਿਲ ਵਾਲੇ ਔਰ ਬੜੀ ਰਵਾਨੀ ਵਾਲੇ ਇਨਸਾਨ ਸੀ ਜਿਹਨਾਂ ਦੀ ਕਵਿਤਾ ਦੇ ਵਿੱਚੋਂ ਵੀ ਸਾਨੂੰ ਉਹ ਉਸ ਕਿਸਮ ਦੀ ਰਵਾਨੀਅਤ ਨਜ਼ਰ ਆਉਂਦੀ ਆ ਜਿਹਦੇ ਚੋਂ ਜਿਹੜੀ ਪੋਠੋਹਾਰੀ ਕੁੜੀ ਜਿਹੜੀ ਕਹਿ ਰਹੀ ਆ ਕੋਈ ਤੋੜੇ ਵੇ ਕੋਈ ਤੋੜੇ ਤੇਰੀ ਬੀਣੀ ਨੂੰ ਵਿਛਕੋੜੇ ਤੇ ਭਰੀ ਸ਼ਰਾਬ ਸਰਾਈਆਂ ਫੁੱਟੇ ਵਗਨ ਪਜਾਈਆਂ ਬੁੱਲੀਆਂ ਕਰਹਾਈਆਂ ਤਾਂ ਨਾਲ ਇਹਨਾਂ ਦੇ ਜੋੜੇ ਵੇ ਸੋ ਇਸ ਕਿਸਮ ਦੇ ਰਵਾਨੀ ਖੂਬਸੂਰਤ ਗੀਤ ਉਹ ਪ੍ਰੋਫੈਸਰ ਮੋਹਨ ਸਿੰਘ ਦਾ ਜਿਹੜਾ ਸ਼ਿੰਦਾਪਣ ਸੀ ਜਿਹੜਾ ਉਹਨਾਂ ਦਾ ਜਿੰਦਾ ਦਿਲੀ ਸੀ ਉਹਦੇ ਚੋਂ ਆਏ ਨੇ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਕਿ ਤੁਸੀਂ ਇੱਕ ਸਬੱਬ ਬਣਾਇਆ ਇੱਕ ਸਾਂਝ ਪੈਦਾ ਹੋਈ ਜਿਹੜੇ ਖਾਸ ਤੌਰ ਤੇ ਮੈਂ ਜਿਹੜੇ ਸਾਥੀ ਲਾਹੌਰ ਵਾਲੇ ਸਾਥੀ ਨੇ ਉਹਨਾਂ ਨੂੰ ਅੱਜ ਇੱਕ ਉਹਨਾਂ ਨੂੰ ਕੋਰੋਨਾ ਤੋਂ ਬਾਅਦ ਦੇਖਣ ਦਾ ਮੌਕਾ ਮਿਲਿਆ ਤੁਹਾਡੇ ਨਾਲ ਇੱਕ ਨਵੀਂ ਸਾਂਝ ਦੋਸਤੀ ਬਣੀ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਥੈਂਕ ਯੂ ਤਿੰਨ ਖਾਨੇ ਵਾਲੀ ਤਸਵੀਰ ਲੱਗੀ ਹੋਈ ਹੁੰਦੀ ਸੀ ਲੈਨਨ ਦੀ ਲੈਨਨ ਬਾਬਾ ਗੁਰੂ ਨਾਨਕ ਜੀ ਦੀ ਲੈਨਨ ਦੀ ਔਰ ਅਮਰਤਾ ਜੀ ਦੀ ਇਹਦੇ ਨਾਲ ਨਾ ਉਹਨਾਂ ਦੀ ਪੂਰੀ ਸੋਚ ਜਿਹੜੀ ਹੈ ਨਾ ਉਹ ਸਮਝ ਆ ਜਾਂਦੀ ਹੈ ਹੁਣ ਜੇ ਕੋਈ ਉਹਨੂੰ ਉਹਨੂੰ ਕੰਪਾਈਲ ਕਰਨਾ ਚਾਹੇ ਤੇ ਠੀਕ ਹੈ ਜਿਵੇਂ ਇਹਨਾਂ ਨੇ ਅਨੁਮਾਨ ਦਿੱਤਾ ਹੈ ਸਾਰੀ ਬਹਿਸ ਨੂੰ ਨਾ ਸਰਸਾ ਜੀ ਨੇ ਅਨੁਮਾਨ ਦੇ ਦਿੱਤਾ ਮੈਂ ਬੜੇ ਸਾਨੂੰ ਬੜਾ ਮਾਣ ਹੈ ਕਿ ਤੁਸੀਂ ਤਾਂ ਜਾਣਦੇ ਹੋ ਨਜ਼ਮ ਸੈਯਦ ਸਾਹਿਬ ਉਹਨਾਂ ਦੀ ਇੱਕ ਕਿਤਾਬ ਅਸੀਂ ਉਹਨਾਂ ਦੇ ਹੈਲਪ ਕਰ ਰਹੇ ਹਾਂ ਇਹ ਪੰਜਾਬੀ ਗੁਰਮੁਖੀ 'ਚ ਟਰਾਂਸਲੇਟ ਹੋਣ ਦੀ ਹੈ ਅਤੇ ਜਦੋਂ ਹੋਏਗੀ ਤਾਂ ਅਸੀਂ ਸ਼ੇਅਰ ਕਰਾਂਗੇ ਇਹ ਨਾਟ ਫੋਰ ਪ੍ਰੋਫਿਟ ਉਹਨਾਂ ਦਾ ਨਜ਼ਮ ਸਾਹਿਬ ਦਾ ਖੁਦ ਹੀ ਹੈਗਾ ਕਿ ਉਹਨਾਂ ਨੇ ਫਰੀ ਬਣਨਾ ਚਾਹੁੰਦੇ ਹੈ ਅਤੇ ਤੁਸੀਂ ਨਬੀਲਾ ਜੀ ਕੁਛ ਜਿਨ੍ਹਾਂ ਨੂੰ ਨਹੀਂ ਪਤਾ ਨਜ਼ਮ ਸਾਹਿਬ ਦੇ ਬਾਰੇ ਕੁਛ ਦੱਸ ਸਕਦੇ ਹੋ ਤੁਸੀਂ ਨਜ਼ਮ ਸਾਹਿਬ ਜੀ ਉਹਨਾਂ ਦੀ ਜਿਹੜੀ ਕਿਤਾਬ ਹੈ ਬਾਈ ਦ ਵੇ ਗੁਰੂ ਨਾਨਕ ਦੇਵ ਜੀ ਤੇ ਹੈ ਬਾਕੀ ਨਜ਼ਮ ਸਾਹਿਬ ਨੂੰ ਕੌਣ ਨਹੀਂ ਜਾਣਦਾ ਜੀ ਨਜ਼ਮ ਸਾਹਿਬ ਤੇ ਪੰਜਾਬੀ ਦੇ ਥੰਮ ਨੇ ਪੰਜਾਬੀ ਨਵੀਂ ਸ਼ਾਇਰੀ ਦੇ ਪੰਜਾਬੀ ਦੀ ਨੂੰ ਫੈਲਾਉਣ ਵਾਲੇ ਪੰਜਾਬੀ ਨੂੰ ਮਤਲਬ ਤੁਸੀਂ ਬਤੌਰ ਸ਼ਾਇਰ ਦੇਖ ਲਓ ਬਤੌਰ ਤਨਕੀਦ ਨਿਗਾਰ ਦੇਖ ਲਓ ਬਤੌਰ ਡਰਾਮਾ ਨਿਗਾਰ ਦੇਖ ਲਓ ਮਤਲਬ ਉਹਨਾਂ ਦੇ ਹਜ਼ਾਰ ਹਵਾਲੇ ਨੇ ਕੋਈ ਉਹਨਾਂ ਦੀਆਂ ਕਿਤਾਬਾਂ ਨਬੀਲਾ ਜੀ ਅਰਸੇ ਤੋਂ ਜੀ ਨਬੀਲਾ ਜੀ ਉਹਨਾਂ ਦੀ ਨਜ਼ਮ ਹੁਸੈਨ ਸੈਯਦ ਜੀ ਦੀ ਉਹ ਜਿਹੜੀ ਹੈ ਨਾ ਕਿਤਾਬ ਫਰੀਦੋ ਨਾਨਕ ਨਾਨਕੋ ਫਰੀਦ ਉਹ ਸਾਡੇ ਇੱਧਰ ਬਹੁਤ ਚੱਲੀ ਹੈ ਬਹੁਤ ਲੋਕਾਂ ਨੇ ਸਲਾਈ ਹੈ ਉਹ ਵਾਲੀ ਕਿਤਾਬ ਜੀ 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 ਚੰਦ ਘੜੀਆਂ ਦੇ ਵਿੱਚ ਤਾਰੁਫ ਕਰਨਾ ਮੁਮਕਿਨ ਨਹੀਂ ਹੈ ਜੀ ਜੀ ਓਕੇ ਇੱਕ ਲਾਸਟ ਕੁਐਸਚਨ ਹੈਗਾ ਜੀ ਇੱਥੇ ਰਾਜਾ ਆਮਿਰ ਸਾਹਿਬ ਹੈ ਸ਼ਾਇਦ ਪਾਕਿਸਤਾਨ ਤੋਂ ਕੁਛ ਗੱਲ ਪੁੱਛਣ ਚਾਹੁੰਦੇ ਨੇ ਜਿਤਨੇ ਵੀ ਆਨਰੇਬਲ ਇੱਥੇ ਮੈਂਬਰਸ ਨੂੰ ਔਰ ਸਕਾਲਰਸ ਨੂੰ ਜਿਨ੍ਹਾਂ ਇਸ ਪਾਰਟਿਸਿਪੇਟ ਕੀਤਾ ਔਰ ਇਤਨੀ ਖੂਬਸੂਰਤ ਮਹਿਸੂਸ ਕੀਤਾ ਵੈ ਚੂੰਕਿ ਮੈਂ ਤੁਸਾਂ ਨਾ ਕਿੱਦਾਂ ਵੈ
ਪ੍ਰੋਫੈਸਰ ਮੋਹਨ ਸਿੰਘ ਸਾਹਿਬ ਨਾਲ ਔਰ ਇਹਨਾਂ ਦੀ ਪੋਇਟਰੀ ਔਰ ਇਹਨਾਂ ਦੀ ਦੀਗਰ ਲਿਟਰੇਰੀ ਵਰਕ ਨੇ ਬਾਰੇ ਗੱਲ ਪੇ ਕਰ ਰਹੇ ਹੋ ਮੈਂ ਬੜੇ ਅਫਸੋਸ ਨਾਲ ਔਰ ਬੜੇ ਹੈਵੀ ਹਾਰਟ ਨਾਲ ਇਹ ਗੱਲ ਆਖਸਾਂ ਕਿ ਪੋਠੋਹਾਰ ਨੇ ਵਿੱਚ ਇਸ ਸ਼ਖਸੀਅਤ ਨੇ ਬਾਰੇ 'ਚ ਕੋਈ ਅੱਜ ਤੱਕ ਇਸ ਕਿਸਮ ਦਾ ਕੋਈ ਬੜਾ ਪ੍ਰੋਗਰਾਮ ਕਮ ਅਜ਼ ਕਮ ਪਾਕਿਸਤਾਨੀ ਪੋਠੋਹਾਰ ਜਾਂ ਇਸ ਵਕਤ ਮੌਜੂਦ ਹੈ ਜਿਹੜਾ ਇਸ ਦੇ ਵਿੱਚ ਕੋਈ ਗੱਲ ਨਹੀਂ ਹੈ ਔਰ ਇਹ ਮੈਂ ਯਕੀਨ ਜਾਣੋ ਕਿ ਬੜਾ ਅਫਸੋਸ ਨਾਲ ਮਹਿਸੂਸ ਕਰਨਾ ਵਾ ਇਹ ਗੱਲ ਜ਼ਰੂਰਤ ਮਹਿਸੂਸ ਕਰਨਾ ਵਾ ਕਿ ਇਸ ਕਿਸਮ ਦੇ ਪ੍ਰੋਗਰਾਮ ਦੀ ਆਊਟਰੀਚ ਬੜਨੀ ਚਾਹੀਦੀ ਹੈ ਔਰ ਇਸ ਕਿਸਮ ਨੇ ਜਿੰਨੇ ਵੀ ਸ਼ਾਨਦਾਰ ਕਿਸਮ ਨੇ ਅਸਾਂ ਨੇ ਸਕਾਲਰਸ ਨੂੰ ਅਸਾਂ ਨੇ ਲਿਟਰੇਰੀ ਪਰਸਨੈਲਿਟੀਜ਼ ਨੂੰ ਪੋਠਵਾਰ ਲੀਆਂ ਜਿਹੜੇ ਲੋਕ ਮੈਂ ਸਮਝਦਾ ਕਿ ਜਿੰਨਾ ਕਿ ਇਸ ਵਕਤ ਜ਼ਰੂਰਤ ਹੈ ਕਿ ਅਸਾਂ ਜਨਾਬ ਐਟ ਦਿਸ ਟਾਈਮ ਜਿਸ ਵਕਤ ਡਿਸਕੋਰਸ ਜਿਹੜਾ ਵੈ ਉਹ ਖਾਸਾ ਸੁਸਾਇਟੀ ਨੇ ਲੈਵਲ ਉੱਪਰ ਰੈਡੀਕਲਾਈਜ਼ ਹੋ ਰਿਹਾ ਵੈ ਇਸ ਕਿਸਮ ਦੀ ਸ਼ਖਸੀਅਤ ਨੇ ਕੰਮਾਂ ਦੀ ਵਜ੍ਹਾ ਨਾਲ ਅਸਾਂ ਸ਼ਾਇਦ ਇੱਕ ਬਹੁਤ ਬੜੀ ਸਰਵਿਸ ਅਦਾ ਕਰੀ ਸਕਣੇ ਹਾਂ ਜਿਸ ਦੀ ਵਜ੍ਹਾ ਨਾਲ ਇਹ ਹੋ ਸਕਣਾ ਵੈ ਕਿ ਸੁਸਾਇਟੀ ਨੇ ਵਿੱਚ ਇਸ ਕਿਸਮ ਦੀ ਆਈਕੋਨਿਕ ਫਿਗਰ ਨਾਲ ਜਿਹੜਾ ਕੰਮ ਹੈ ਅਗਰ ਉਸ ਕੰਮੇ ਕੀ ਮੁਨਾਸਿਬ ਤਰੀਕੇ ਨਾਲ ਇੱਥੇ ਐਸੇ ਰਿਵਾਈਵ ਕਰਨੇ ਨਹੀਂ ਕੋਈ ਫੋਰਮ ਨੇ ਲੈਵਲ ਉੱਪਰ ਜਾਂ ਦੀਗਰ ਕਿਸੇ ਲੈਵਲ ਉੱਪਰ ਕੰਮ ਕੋਸ਼ਿਸ਼ ਕੀਤੀ ਜਾਏ ਤਾਂ ਮੈਂ ਆਪਣੀ ਤਮਾਮ ਤਰ੍ਹਾਂ ਦੀ ਸਰਵਿਸਿਜ਼ ਪੇਸ਼ ਕਰਨਾ ਵਾਂ ਔਰ ਮੈਂ ਖਾਹਿਸ਼ ਰੱਖਣਾ ਵਾਂ ਕਿ ਅਸਾਂ ਇਸ ਦੀ ਕਲੈਕਟਿਵ ਕਿਸੇ ਤਰੀਕੇ ਨਾਲ ਰਿਵਾਈਵ ਕਰੀਏ ਔਰ ਇਸ ਕਿਸਮ ਦੀ ਪਰਸਨੈਲਿਟੀਜ਼ ਜਿਸ ਤਰ੍ਹਾਂ ਕਾਨਾ ਆਪਣਾ ਹੈ ਸਾਡੀ ਕਾਨਾ ਸਿੰਘ ਨੇ ਵਾਲੇ ਦਾ ਨਾਮ ਵੀ ਸ਼ਾਨਦਾਰ ਕੈਸੀ ਜ਼ਬਰਦਸਤ ਕਿਸਮ ਦੀ ਉਹ ਪਰਸਨੈਲਿਟੀ ਤਾਂ ਮੈਂ ਚਾਹਣਾ ਹਾਂ ਕਿ ਅਸਾਂ ਕੀ ਕਿਸੇ ਤਰੀਕੇ ਨਾਲ ਇਸ ਕਿਸੇ ਕੀ ਫਾਰਮਲਾਈਜ਼ ਕਰਨਾ ਚਾਹੀਦਾ ਕਿ ਅਸਾਂ ਕਿਸੇ ਤਰੀਕੇ ਨਾਲ ਇਸਕੀ ਵਾਈਡਰ ਲੈਵਲ ਉੱਪਰ ਇੱਕ ਡਿਬੇਟ ਡਾਇਲੋਗ ਨਾਲ ਹਿੱਸਾ ਬਣਾਈਆ ਔਰ ਇੱਥੇ ਇਸ ਕਿਸਮ ਦੇ ਕੰਮ ਹੈ ਕਿ ਦੁਬਾਰਾ ਰੁਸ਼ਨਾਸ ਕਰਾਉਣ ਦੀ ਕੋਸ਼ਿਸ਼ ਕਰੀਏ ਔਰ ਅਸਾਂ ਤੁਸਾਂ ਨਾਲ ਬਿਲਕੁਲ ਸਾਥ ਹਾਂ ਕਿਉਂਕਿ ਹੁਣ ਟੈਕਨੋਲੋਜੀ ਅਸਾਂ ਕੀ ਅਲਾਓ ਕਰਨੀ ਕਿ ਅਸਾਂ ਕੋਈ ਵੀ ਪ੍ਰੋਗਰਾਮ ਹੈ ਨਾ ਐਟ ਏ ਡ੍ਰੌਪ ਆਫ ਹੈਟ ਅਸਾਂ ਕਰੀ ਸਕਦੇ ਹਾਂ ਤੋ ਤੁਸੀਂ ਕਦੀ ਵੀ ਕਰੋ ਅਸਾਂ ਦੀ ਸਰਵਿਸਿਜ਼ ਤੁਸਾਂ ਕੋਲ ਹੈ ਕੋਈ ਤੁਸੀਂ ਆਖੋ ਅਸਾਂ ਹਾਜ਼ਰ ਹਾਂ ਸਿਮੀਲਰ ਪ੍ਰੋਗਰਾਮ ਕਰ ਕਿਉਂਕਿ ਨਾ ਇਸ ਵਿੱਚ ਇਸ ਜਦੋਂ ਵਰਚੁਅਲ ਪ੍ਰੋਗਰਾਮ ਕਰਨੇ ਨਾ ਵੀਜ਼ੇ ਚਾਹੀਦੀਆਂ ਨਾ ਟਿਕਟਾਂ ਚਾਹੀਦੀਆਂ ਸਮਝੇ ਨਹੀਂ ਤੇ ਇਹ ਕੰਮ ਅਸਾਂ ਨੇ ਦੇਖੋ ਅਸਾਂ ਪ੍ਰੋਗਰਾਮ ਪਹਿਲਾਂ ਅਸਾਂ ਸਾਲਾਨਾ ਪ੍ਰੋਗਰਾਮ ਹੋਣਾ ਸਾ ਅਸਾਂ ਨਾ ਅਸੀਂ ਕਲਰ ਨੇ ਥੇ ਬੀ ਐਮ ਥੇ ਨੀ ਬੀ ਐਮ ਸਿੰਘ ਹੋਰੀ ਕਲਰ ਨੇ ਸੇ ਕਲਰ ਸੈਦੀਆਂ ਨੇ ਉਹ ਬੜੇ ਵੱਡੇ ਇੱਥੇ ਬਿਜ਼ਨਸਮੈਨ ਹੈ ਤੇ ਉਹਨਾਂ ਦਾ ਹੋਟਲ ਹੈ ਐਡਵਰਟੀਅਨ ਗਰੁੱਪ ਹੋਟਲ ਤੇ ਅਸਾਂ ਬਾਹਰੋਂ ਇੰਕਲੂਡਿੰਗ ਅਸਾਂ ਪਾਕਿਸਤਾਨ ਤੋਂ ਲਾਹੌਰ ਤੋਂ ਫਕੀਰ ਅਜ਼ਾਇਜ਼ੁਦੀਨ ਕੀ ਬੁਲਾਇਆ ਸਾ ਮਹਾਰਾਜਾ ਰਣਜੀਤ ਸਿੰਘ ਨੇ ਬਾਰੇ ਗੱਲ ਕਰਨ ਵਾਸਤੇ ਅਲਾ ਜ਼ਿੰਦਗੀ ਦੇਗਾ ਤਾਂ ਅਸਾਂ ਕੀ ਵੀ ਗੱਲਬਾਤ ਕਰਨੇ ਜਾਰੀ ਰਹਾਂਗੇ ਤੇ ਮੈਂ ਇਹ ਕਹਿਣਾ ਕਿ ਅਸਾਂ ਨਿਊ ਆਈਡੀਆਜ਼ ਵਿੱਚ ਅਸਾਂ ਕਾਫੀ ਯੂਨੋ ਰਿਸੈਪਟਿਵ ਹਾਂ ਤੁਸੀਂ ਕੁਛ ਆਖੋ ਤਾਂ ਅਸਾਂ ਅੱਗੇ ਗੱਲਬਾਤ ਕਰ ਸਕਦੇ ਹਾਂ ਪੋਠਵਾਰ ਅਸਾਂ ਦੀ ਜਾਨ ਹੀ ਅਸਾਂ ਦੀ ਸ਼ਾਨ ਹੀ ਰੁਸ਼ਨਾਸ ਕਰਾਣੇ ਨਾਲ ਅਸਾਂ ਪੋਠਵਾਰ ਨਾਲ ਕੇਸ ਬੇਸਿਕਲੀ ਪ੍ਰਮੋਟ ਕਰੀ ਸਕਦੇ ਹਾਂ ਇਹ ਲੈਂਗੁਏਜ ਅਨਫੋਰਚੁਨੇਟਲੀ ਇੱਥੇ ਸੈਕੰਡਰੀ ਜਾਂ ਆਖੋ ਜੀ ਕਿ ਇਹ ਮਾਈਨਰ ਕਲਚਰ ਬਣਨਾ ਜਾਣਾ ਵੈ ਮੈਂ ਇਸ ਚੀਜ਼ ਹੈ ਕਿ ਬਹੁਤ ਬੜੇ ਲੈਵਲ ਉੱਪਰ ਰਿਅਲਾਈਜ਼ ਕਰਨਾ ਵਾ ਕਿ ਅਸਾਂ ਇੱਥੇ ਪੋਠਵਾਰ ਨੇ ਵਿੱਚ ਲੋਕਾਂ ਨੇ ਵਿੱਚ ਇੱਕ ਖਾਸ ਕਿਸਮ ਦਾ ਇੱਕ ਇਨਫੀਰੀਅਰਟੀ ਨਾ ਇੱਕ ਫੈਕਟਰ ਤੱਕਣੇ ਆ ਪੋਠਵਾਰੀ ਲੈਂਗੁਏਜ ਕਿਉਂਕਿ ਜਿਸ ਵੇਲੇ ਲੈਂਗੁਏਜ ਡਾਇਆ ਕਰਨੀ ਹੈ ਜਾਂ ਲੈਂਗੁਏਜ ਜਿਸ ਵੇਲੇ ਇਨਫੀਰੀਅਰਟੀ ਨੇ ਵਿੱਚ ਜਾਣੀ ਹੈ ਤਾਂ ਲੈਂਗੁਏਜ ਦੇ ਨਾਲ ਮੌਜੂਦ ਜਿੰਨੇ ਵੀ ਉਸਨੇ ਜਨਾਬ ਐਸਪੈਕਟਸ ਨੂੰ ਉਸਦੇ ਜਿੰਨੇ ਵੀ ਜਨਾਬ ਹੈ ਕਿ ਉਸਨੇ ਲਿੰਕੇਜਿਸ ਨੂੰ ਜਾਂ ਉਸਨੇ ਜਿੰਨੇ ਵੀ ਕਨੈਕਸ਼ਨਸ ਨੂੰ ਟ੍ਰੈਡੀਸ਼ਨ ਨਾਲ ਹਿਸਟਰੀ ਨਾਲ ਉਸਨੇ ਰਿਚ ਜਿੰਨਾ ਵੀ ਬੈਕਗਰਾਊਂਡ ਹੈ ਉਹ ਸਾਰੇ ਨਾਲ ਸਾਰਾ ਜਿਹੜਾ ਹੈ ਕਿਸੇ ਨਾ ਕਿਸੇ ਚਲਾ ਜਾਣਾ ਵਾ ਬੈਕਗਰਾਊਂਡ 'ਚ ਮਾੜਾ ਹੀ ਖਾਹਿਸ਼ ਇਹ ਹੈ ਕਿ ਅਸਾਂ ਇਸ ਕੀ ਅਗਰ ਰੁਸ਼ਨਾਸ ਕਰਾਸਾਂ ਤਾਂ ਸ਼ਾਇਦ ਬਹੁਤ ਬੜੀ ਸਰਵਿਸ ਹੈ ਟੂਵਰਡਸ ਪੋਠਵਾਰੀ ਕਲਚਰ ਟੂਵਰਡਸ ਪੋਠਵਾਰੀ ਲੈਂਗੁਏਜ ਔਰ ਸ਼ਾਇਦ ਮੋਰ ਓਵਰ ਇਹ ਉਹ ਲੋਕ ਨੂੰ ਜਿਹਨਾਂ ਲੋਕਾਂ ਨਾਲ ਇੱਕ ਬਹੁਤ ਇੱਕ ਆਊਟਰੀਚਿੰਗ ਕਿਸਮ ਨਾਲ ਇੱਕ ਮੈਸੇਜ ਹੈ ਜਿਹੜਾ ਮੈਂ ਸੁਣ ਰਿਹਾ ਮੈਂ ਚੂੰਕਿ ਮੋਹਨ ਸਿੰਘ ਨਾਲ ਇਸ ਤਰ੍ਹਾਂ ਨਹੀਂ ਹਾਲਾਂ ਤੱਕ ਮੈਂ ਸੱਚੀ ਗੱਲ ਆਖਸਾਂ ਕਿ ਮੈਂ ਉਸ ਤਰੀਕੇ ਨਾਲ ਉਹਨਾਂ ਨਾਲ ਰੁਸ਼ਨਾਸ ਨਹੀਂ ਹਾਂ ਲੇਕਿਨ ਆਈ ਐਮ ਸ਼ੋਰ ਕਿ ਵਿਦ ਨੈਕਸਟ ਫਿਊ ਵੀਕਸ ਮੈਂ ਇਹਨਾਂ ਨਾਲ ਕੰਮ ਜ਼ਰੂਰ ਤੱਕਸਾਂ ਔਰ ਮੈਂ ਕੋਸ਼ਿਸ਼ ਕਰਸਾਂ ਕਿ ਮੈਂ ਪਰਸਨਲੀ ਉਸ ਕੀ ਪੜ੍ਹਾਂ ਤਾਂ ਇਹ ਮੈਂ ਸਮਝਣਾ ਕਿ ਅਸਾਂ ਕੀ ਇਸ ਚੀਜ਼ ਹੈ ਕਿ ਤੱਕਣੇ ਤੋਂ ਬਾਅਦ ਅਸਾਂ ਕੀ ਇਸ ਮੌਜੂਦਾ ਜਨਾਬ ਜਿਹੜਾ ਮੌਜੂਦਾ ਇੱਕ ਬਹਰਾਨ ਹੈ ਡਿਸਕੋਰਸ ਲੈਵਲ ਉੱਪਰ ਅਸਾਂ ਉਸ ਕੀ ਕਿਸੇ ਤਰੀਕੇ ਨਾਲ ਐਡਰੈਸ ਕਰਨੇ ਦੇ ਕਾਬਿਲ ਹੋਈ ਹੈ ਬਹੁਤ ਖੂਬ ਥੈਂਕ ਯੂ ਜੀ ਆਈ ਥਿੰਕ ਥੈਂਕ ਯੂ ਤੁਸੀਂ ਓਕੇ ਸੋਰੀ ਲਾਸਟ ਦਿਸ ਇਜ਼ ਲਾਸਟ ਹਾਂ ਲਾਸਟ ਕਰੋ ਹਾਂਜੀ ਮੈਂ ਰਵਿੰਦਰ ਸਿੰਘ ਕੁੰਦਰਾ ਬੋਲਦਾ ਮੈਨੂੰ ਬੜੀ ਖੁਸ਼ੀ ਹੋਈ ਕਿ ਇਸ ਸੈਮੀਨਾਰ 'ਚ ਸ਼ਾਮਿਲ ਹੋ ਕੇ ਔਰ ਬਹੁਤ ਸਾਰੀਆਂ ਗੱਲਾਂ ਮਤਲਬ ਕਿ ਸੁਣਨ ਨੂੰ ਮਿਲੀਆਂ ਪ੍ਰੋਫੈਸਰ ਸਾਹਿਬ ਬਾਰੇ ਅਤੇ ਖਾਸ ਕਰਕੇ ਮੈਨੂੰ ਹੈਰਾਨੀ ਇਸ ਗੱਲ ਦੀ ਹੋਈ ਇਹ ਮੈਂ ਮਖੌਲੀਆ ਤੌਰ 'ਤੇ ਕਹਿ ਰਿਹਾ ਇਹਨੂੰ ਸੀਰੀਅਸ ਨਾ ਲਿਓ ਕਿ ਜਿਸ ਤਰ੍ਹਾਂ ਜਿੰਨੇ ਵੀ ਸੱਜਣਾਂ ਨੇ ਉਹਨਾਂ ਦੇ ਬਾਰੇ ਵਿਚਾਰ ਪੇਸ਼ ਕੀਤੇ ਆ ਉਹ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਉਹ ਉਹਨਾਂ ਦੇ ਹਾਣੀ ਰਹੇ ਆ
ਹੈ ਜੀ ਤੇ ਹਾਣੀ ਤੋਂ ਮਤਲਬ ਇਹ ਆ ਵੀ ਉਹ ਵੀ 19 ਉਮਰ ਦੇ ਸੀ ਜਿਹਨੇ ਪ੍ਰੋਫੈਸਰ ਮੋਹਨ ਸਿੰਘ ਸੀ ਇਹ ਬੜੀ ਖੁਸ਼ੀ ਦੀ ਗੱਲ ਹੈ ਚਲੋ ਠੀਕ ਹੈ ਦੱਸ ਮਾਈ ਕਮੈਂਟ ਹੋਰ ਮੈਂ ਵੱਧ ਨਹੀਂ ਕਹਿੰਦਾ ਕੁਝ ਵੀ ਕੋਈ ਵੈਸੇ ਬਹੁਤ ਚੰਗਾ ਗੱਲ ਕਰੋਗੇ ਇਹਦੇ ਬਾਰੇ ਕਿ ਨਹੀਂ ਹਾਂਜੀ ਗੋਟ ਟੂ ਰਿਸਪੌਂਡ ਹਾਂ ਦੇਖ ਲਓ ਕੁਝ ਕਹਿਣਾ ਚਾਹੁੰਦੇ ਤਾਂ ਕਹਿ ਦੇਣਾ ਧਰਤੀ ਦੀ ਵਿੱਥ ਤੋਂ ਪਾਰ ਹੋਵੇ ਅੱਜ ਜਦੋਂ ਅਸੀਂ ਮੋਹਨ ਸਿੰਘ ਨੂੰ ਯਾਦ ਕਰ ਰਹੇ ਹਾਂ ਸਾਡੇ ਪੋਠੋਹਾਰੀ ਸੱਜਣ ਵੀ ਉਹਨੇ ਮੂੰਹ ਨਾਲ ਯਾਦ ਕਰ ਰਹੇ ਨੇ ਸਾਡੇ ਵਰਗੇ ਲੋਕ ਜਿਨ੍ਹਾਂ ਨੇ ਪੋਠੋਹਾਰ ਬਾਰੇ ਸੁਣਿਆ ਹੀ ਆ ਦੇਖਿਆ ਵੀ ਨਹੀਂ ਉਹ ਵੀ ਉਹਨਾਂ ਨੂੰ ਉਸੇ ਤਰ੍ਹਾਂ ਯਾਦ ਕਰ ਰਹੇ ਨੇ ਤੇ ਸਮੇਂ ਨੂੰ ਲੰਘ ਜਾਣਾ ਤੇ ਸਥਾਨ ਨੂੰ ਲੰਘ ਜਾਣਾ ਇਹੀ ਕਿਸੇ ਸ਼ਾਇਰ ਦਾ ਕਮਾਲ ਹੁੰਦਾ ਆ ਇਹੀ ਉਹਦੀ ਮਹੱਤਵ ਉਹਦੀ ਮੁਹੱਬਤ ਹੁੰਦੀ ਆ ਜਿਹੜੀ ਬਿਲਕੁਲ ਜਾਂਦੀ ਹੈ ਮੈਂ ਸਹਿਮਤ ਹਾਂ ਤੁਹਾਡਾ ਥੈਂਕ ਯੂ ਜੀ ਮੈਂ ਕਿਹਾ ਅਸੀਂ ਨਾ ਰੀਅਲੀ ਅਸੀਂ ਵੀ ਓਵਰ ਰਨ ਆਵਰ ਟਾਈਮ ਸਾਡਾ ਟਾਰਗੇਟ ਸੀ ਐਨ ਆਰ ਐਂਡ ਹਾਫ ਪਰ ਨੀਅਰਲੀ 2 ਘੰਟੇ ਹੋ ਗਏ ਆ ਤੇ ਮੈਂ ਤੁਹਾਡਾ ਸਭ ਦਾ ਹੁਣ ਬੈਠਕ ਬੰਦ ਕਰਨ ਲੱਗੇ ਹਾਂ ਅਸੀਂ ਤੁਹਾਡਾ ਸਭ ਦਾ ਬਹੁਤ ਸ਼ੁਕਰੀਆ ਬੜੀ ਮਿਹਰਬਾਨੀ ਸਿਰਫ ਇੱਕ ਲਾਸਟ ਕਮੈਂਟ ਕਰਨਾ ਚਾਹ ਰਹੇ ਸੀ ਜੀ ਬਰਾੜ ਸਾਹਿਬ ਸਿਰਸਾ ਸਾਹਿਬ ਯੂ ਨੋ ਨਬੀਲਾ ਜੀ ਵਨੀਤਾ ਜੀ ਉਪਲ ਸਾਹਿਬ ਸਾਡੇ ਤੇ ਉਪਲ ਸਾਹਿਬ ਤੇ ਅਸਾਂ ਲੱਗਦਾ ਕਿ ਸਾਡੇ ਅਨਪੇਡ ਕੰਸਲਟੈਂਟ ਹੈਗੇ ਆ ਇਹ ਹਰ ਕੰਮ ਵਿੱਚ ਸਾਡੇ ਸਾਥ ਦਿੰਦੇ ਆ ਤੇ ਇਹਨਾਂ ਦੀ ਪਹਿਲਾਂ ਵੀ ਹਾਂ ਬੜਾ ਜ਼ਬਰਦਸਤ ਸੈਸ਼ਨ ਹੋਇਆ ਜੀ ਥੈਂਕ ਯੂ ਤੁਸੀਂ ਅਸਾ ਹੋ ਗਿਆ 6 ਸਾਲ ਪਟਵਾਰ ਐਸੋਸੀਏਸ਼ਨ ਨਾਲ ਮੈਂ ਤੱਕਿਆ ਕਿ ਜਿਤਨੇ 70s ਵਿੱਚ 60s ਵਿੱਚ ਉਤਨੇ ਜਵਾਨ ਹੈ ਬਲਕਿ ਪਤਾ ਚੱਲਣਾ ਕਿ 20s ਵਿੱਚ ਬੰਦਾ ਇਤਨਾ ਐਕਟਿਵ ਹੋਣਾ ਤੇ ਆਈ ਐਮ ਥੈਂਕਫੁਲ ਟੂ ਚੰਚਾ ਸਿੰਘ ਚੌਧਰੀ ਉਹਨਾਂ ਦੀ ਬੜੀ ਡੈਡੀਕੇਸ਼ਨ ਹੈ ਚੰਚਾ ਸਿੰਘ ਹਰ ਵਕਤ ਮੈਸੇਜ ਕਰਕੇ ਬੜੇ ਇੰਗੇਜ ਰਹਿਣੇ ਤੇ ਨਾਲੇ ਇਹਨਾਂ ਕੀ ਫਨ ਵੀ ਹੈ ਕਿਸੇ ਕੀ ਇੰਗੇਜ ਕਰਨਾ ਤੇ ਬੜਾ ਫਰੂਟਫੁਲ ਹੋਇਆ ਸੈਸ਼ਨ ਬੜਾ ਕੀ ਸਿੱਖਣ ਦਾ ਮੌਕਾ ਮਿਲਿਆ ਤੇ ਆਇੰਦਾ ਵੀ ਤੱਕਣੇ ਹੋਈਏ ਸੈਸ਼ਨ ਤੇ ਮੀ ਕੇ ਮੈਂ ਇੰਟਰੋਡਿਊਸ ਹੋਇਆ ਹਾਂ ਬਰਾੜ ਸਾਹਿਬ ਨਾਲ ਉਪਲ ਸਾਹਿਬ ਨਾਲ ਡਾਕਟਰ ਸਿਰਸਾ ਸਾਹਿਬ ਨਾਲ ਇਹਨਾਂ ਨਾਲ ਮੈਂ ਈਮੇਲ ਨਾਲ ਰਾਬਤਾ ਰੱਖਸੋ ਮਾੜਾ ਕੰਮ ਹੈ ਪਾਰਟੀਸ਼ਨ ਉੱਤੇ ਬਰਲਾਜ ਸਾਨੀ ਹੈ ਪਰ ਮਾੜਾ ਬੂੰ ਕੰਮ ਆ ਤੇ ਮੈਂ ਈਮੇਲ ਉੱਪਰ ਰਾਬਤਾ ਰੱਖਸੋ ਤੇ ਇਨਸ਼ਾਲਾ ਮੌਕਾ ਮਿਲਿਆ ਤੇ ਤੁਸਾਂ ਨੇ ਲੁਧਿਆਣਾ ਜਲੰਧਰ ਈ ਚੜ੍ਹਦੇ ਪੰਜਾਬ ਵੀ ਤੱਕਣਾ ਤੇ ਬੜਾ ਜ਼ਬਰਦਸਤ ਸੈਸ਼ਨ ਆ ਆਓ ਆਓ ਅਸੀਂ ਅਸੀਂ ਤੁਹਾਨੂੰ ਤੁਹਾਡੇ ਰਸਤੇ ਚ ਅਸੀਂ ਆਪਣੀਆਂ ਅੱਖਾਂ ਵਿਛਾਵਾਂਗੇ ਤੁਸੀਂ ਆਓ ਸਹੀ ਥੈਂਕ ਯੂ ਜੀ ਆਲ ਆਲ ਦਾ ਬੈਸਟ ਜੀ ਔਰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਐਡਵਾਂਸ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਤੇ ਫਿਰ ਜਲਦੀ ਮਿਲਾਂਗੇ ਥੈਂਕ ਯੂ ਬਹੁਤ ਮਿਹਰਬਾਨੀ ਸਤਿ ਸ਼੍ਰੀ ਅਕਾਲ ਥੈਂਕ ਯੂ ਐਵਰੀਬਾਡੀ ਥੈਂਕ ਯੂ